ਪਤਾ ਨਹੀਂ ਕਦੋਂ ਉੱਪਰੋਂ ਕਾਲ ਆ ਜਾਣੀ ਹੈ। ਇਹ ਉਹ ਸੀਨੀਅਰ PC24 ਦੇ ਸੋਸ਼ਲ ਟਾਕ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਅਸੀਂ ਇਹ ਸੈਗਮੈਂਟ ਰੀਸੈਂਟਲੀ ਇੰਟਰੋਡਿਊਸ ਕੀਤਾ। ਸਾਡੇ ਲਾਈਵ ਪ੍ਰੋਗਰਾਮ ਜਿਹੜੇ ਕਿ ਹਰ ਰੋਜ਼ ਮੰਡੇ, ਟਿਊਜ਼ਡੇ, ਵੈਨਸਡੇ 10:30 ਤੋਂ 11:30, ਥਰਸਡੇ ਨੂੰ 8 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ, ਫਰਾਈਡੇ ਸੈਟਰਡੇ ਨੂੰ ਫਿਰ 10:30 ਤੋਂ 11:30 ਨਸ਼ਰ ਕੀਤਾ ਜਾਂਦਾ। ਇਹ ਉਸ ਤੋਂ ਤੁਰੰਤ ਬਾਅਦ ਇਹ ਸਾਡਾ ਪ੍ਰੋਗਰਾਮ ਵਾਟਸਐਪ ਕੀਤਾ ਹੈ। ਇਸ ਸੋਸ਼ਲ ਟਾਕ ਪ੍ਰੋਗਰਾਮ ਦੇ ਵਿੱਚ ਅਸੀਂ ਕਈ ਦਿਗਜ ਹਸਤੀਆਂ ਨੂੰ ਲੈ ਕੇ ਆਏ। ਮੇਰੇ ਨਾਲ ਕੱਲ ਮਿਸਟਰ ਮਦਨ ਚੌਹਾਨ ਆਏ ਸੀ, ਬੜੇ ਸੀਨੀਅਰ ਹੈ ਜੀ, 83 ਇਅਰਸ ਦੇ, ਫਿਰ ਵੀ ਐਕਟਿਵ ਨੇ। ਉਹਨਾਂ ਨੇ ਸਾਡੇ ਨਾਲ ਕੁਝ ਹੈਲਥ ਸੰਬੰਧੀ ਗੱਲਾਂ ਕੀਤੀਆਂ ਕਿ ਮਾਈਂਡ ਨੂੰ ਤੇ ਬੋਡੀ ਨੂੰ ਕਿੰਨਾ ਹੈਲਥੀ ਰੱਖਿਆ ਜਾ ਸਕਦਾ ਰਿਗਾਰਡਲੈਸ ਆਫ ਯੂਰ ਏਜ। ਏਜ ਕਿਹਾ ਜੀ ਇੱਕ ਇਹ ਸਿੰਪਲ। ਅੱਜ ਮੇਰੇ ਨਾਲ ਇਕੁਅਲੀ ਫੇਮਸ ਬੰਦੇ ਜੀ, ਜਿਨ੍ਹਾਂ ਦਾ ਨਾਮ ਡਾਕਟਰ ਜਮਸ਼ੇਦ ਗੁਲ ਹੈ, ਹੋਮਿਓਪੈਥਿਕ ਪ੍ਰੈਕਟੀਸ਼ਨਰ, ਸੀਨੀਅਰ ਨੇ। ਪਰ ਇਹ ਉਹਨਾਂ ਸੀਨੀਅਰ ਵਾਂਗ ਨਹੀਂ ਜਿਹੜੇ ਘਰ ਬਹਿ ਜਾਂਦੇ, ਜਿਹੜੇ ਸੋਚਦੇ ਕਿ ਭਾਈ ਹੁਣ ਤੇ ਸਿਰਫ ਅਸਮਾਨ ਵੱਲ ਦੇਖਣ ਦਾ ਵਕਤ ਆ ਗਿਆ, ਪਤਾ ਨਹੀਂ ਕਦੋਂ ਉੱਪਰੋਂ ਕਾਲ ਆ ਜਾਣੀ ਹੈ। ਇਹ ਉਹ ਸੀਨੀਅਰ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਮੀਨਿੰਗਫੁਲ ਰੱਖਿਆ। ਉਹਨਾਂ ਦਾ ਹਰ ਮੂਮੈਂਟ ਜਿਹੜਾ ਬਿਜ਼ੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕਮਿਊਨਿਟੀ ਦੀ, ਲੋਕਾਂ ਦੀ ਸੇਵਾ 'ਚ ਲੱਗੇ ਹੈ। ਅੱਜ ਅਸੀਂ ਤੁਹਾਨੂੰ ਉਹਨਾਂ ਦੀ ਸ਼ਖਸੀਅਤ ਨਾਲ ਰੂਬਰੂ ਕਰਾਉਣ ਲੱਗੇ ਹਾਂ। ਆਓ ਵੈਲਕਮ ਕਰੀਏ ਡਾਕਟਰ ਜਮਸ਼ੇਦ ਨੂੰ। ਗੁਲ ਸਾਹਿਬ ਸਤਿ ਸ੍ਰੀ ਅਕਾਲ। थैंक यू वेरी मच पॉल जी, और PC24 ਦਾ ਵੀ ਮੈਂ ਥੈਂਕ ਯੂ ਕਹਿਣਾ ਜੀ, ਬੜੀ ਮਿਹਰਬਾਨੀ, ਸ਼ੁਕਰੀਆ ਤੇ ਤੁਹਾਨੂੰ ਮੈਨੂੰ ਤੇ ਇਨਵਾਈਟ ਕਰਨ ਦਾ ਤੇ ਅਗਲੇ ਨਾਲ ਉਹ ਕਰਨ ਦਾ ਕਿ ਤਾਂ ਕਿ ਅਸੀਂ ਜਿਹੜੇ ਕਾਮਨ ਇਸ਼ੂਜ਼ ਨੇ ਹੈਲਥ ਦੇ ਬਾਰੇ ਉਹਨਾਂ ਬਾਰੇ ਡਿਸਕਸ ਕਰ ਸਕੀਏ। ਜੀ ਮੈਂ ਉਹੀ ਗੱਲ ਕੀਤੀ ਹੈ, ਮੇਰਾ ਓਪਨਿੰਗ ਡਾਇਲੌਗ ਸੁਣਿਆ ਹੋਣਾ ਕਿ ਸੀਨੀਅਰ ਜਿਹੜੇ ਹੈ ਕਈ ਵਾਰੀ ਉਹ ਬਹਿ ਜਾਂਦੇ ਠੰਡੇ ਹੋ, ਬਸ ਯਾਰ ਬਹੁਤ ਕਰ ਲਿਆ, ਹੁਣ ਕੰਮ ਕੱਢ ਜੀਏ, ਹੁਣ ਨੂੰਹਾਂ ਧੀਆਂ ਪੁੱਤ ਵੀ ਸਾਂਭਣ ਸਾਨੂੰ, ਹੈ ਨਾ? ਸਹੀ ਹੈ। ਮੈਂ ਵੇਖਣਾ ਕਿ ਤੁਸੀਂ ਆਪਣੇ ਨੂੰ ਬੜਾ ਤੰਦਰੁਸਤ ਰੱਖਿਆ, ਤੁਸੀਂ ਕਮਿਊਨਿਟੀ ਵੀ ਬੜੇ ਐਕਟਿਵ ਹੋ, ਉਹਦੇ ਬਾਰੇ ਵੀ ਕੋਈ ਟਾਈਮ ਲੱਗਿਆ ਗੱਲ ਜ਼ਰੂਰ ਕਰਾਂਗੇ। ਤੇ ਨਾਲ ਤੁਸੀਂ ਹੋਮਿਓਪੈਥਿਕ ਪ੍ਰੈਕਟੀਸ਼ਨਰ ਨੂੰ। ਬਿਲਕੁਲ ਤੁਸੀਂ ਸਹੀ ਫਰਮਾਇਆ ਜੀ। ਇਹ ਆਪਣੀ ਇੱਕ ਵਿਲ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਪੈਸ਼ਨ। ਤੇ ਪੈਸ਼ਨ ਜਿਹੜਾ ਨਾ ਉਹ ਇਹੀ ਹੈ ਕਿ ਕੁਛ ਕਰਕੇ ਜਾਓ ਬੰਦੇ ਤੋਂ। ਬਹੁਤ ਵਧੀਆ ਗੱਲ ਹੈ। ਜੇ ਰੱਬ ਨੇ ਸਾਨੂੰ ਇਸ ਦੁਨੀਆ 'ਚ ਭੇਜਿਆ ਤੇ ਉਹਦਾ ਕੋਈ ਪਰਪਸ ਹੈ। और मैं तो कई ऐसे हेल्थ एपिसोड्स को गुजर चुके हैं जी। जब मैं वापस आया तो then I strongly believe that there is still something left which God wants me to do, and basically मुझे ये समझ लगी कि मैं कम्युनिटी को सर्व करना जी, और मैं सर्व करने की कोशिश कर रहा हूँ थ्रू माई स्पेशलिटी होम्योपैथी और whatever it is। ते वो मैं कर रहा हूँ। मेरी कोशिश है कि जिन्होंने लोगों को ज्यादा ज्यादा फायदा हो ਉਹ ਮੈਂ ਕਰਾਂ ਤੇ ਇਸ ਵਾਸਤੇ ਮੈਂ ਉਹ ਕਰਾਂ। ਹਾਂਜੀ, ਉਹੀ ਗੱਲ ਮੈਂ ਕਰਦਾ ਕਿ ਕਈ ਵਾਰੀ ਜਿਹੜੇ ਦੁਨੀਆ ਦੇ ਵਿੱਚ ਬੰਦੇ ਆ, ਉਹ ਕਈ ਵਾਰੀ ਸਾਰਾ ਕੁਝ ਛੱਡ ਛਡਾ ਕੇ ਵਿਹਲੇ ਹੋ ਕੇ ਬਹਿ ਜਾਂਦੇ ਆ। ਉਹਨੂੰ ਸਮਝ ਨਹੀਂ ਆਉਂਦੀ ਕਿ ਯਾਰ ਹੁਣ ਕਰਨਾ ਕੀ ਆ, ਬਹੁਤ ਕਰ ਲਿਆ, ਜ਼ਿੰਦਗੀ ਬੜੀ ਲੰਘਾ ਲਈ, ਤੇ ਹੁਣ ਆਰਾਮ ਨਾਲ ਬਹਿ ਕੇ ਰੋਟੀਆਂ ਖਾਈਏ ਜਾਂ ਤਾਸ਼ਾ ਖੇਡ ਲਈਏ ਜਾਂ ਮਾਲ 'ਚ ਜਾ ਕੇ ਫਜ਼ੂਲ ਦੀਆਂ ਗੱਪਾਂ ਮਾਰ ਲਈਏ। ਤੁਸੀਂ ਮੈਂ ਦੇਖਿਆ ਤੁਸੀਂ ਇਹੋ ਜਿਹਾ ਕੰਮ ਨਹੀਂ ਜੀ। ਮੇਰਾ ਦੋਸਤਾਂ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੈ ਜੀ। ਟੈਲੀਫੋਨ ਤੇ ਮੈਂ ਗੱਲਾਂ ਕਰਦਾ ਬੜੀਆਂ, ਮੈਂ ਦੋਸਤਾਂ ਨਾਲ ਮੀਟਿੰਗਾਂ ਹੀ ਕਰਦਾ, ਲੇਕਿਨ ਉਹਦੇ ਚ ਪਰਪਸ ਬਿਹਾਈਂਡ ਦੈਟ ਇਜ਼ ਓਨਲੀ ਵਨ, ਹਾਊ ਟੂ ਗਿਵ ਬੈਨੀਫਿਟ ਟੂ ਅਦਰਸ, ਕਿ ਦੂਸਰਿਆਂ ਨੂੰ ਕਿਸ ਤਰ੍ਹਾਂ ਫਾਇਦਾ ਦਿੱਤਾ ਜਾ। ਤੇ ਅੱਲਾ ਨੇ, ਰੱਬ ਨੇ ਮੈਨੂੰ ਇੱਕ ਸਲਾਹਿयत ਦਿੱਤੀ ਹੈ ਜੀ ਕਿ ਮੈਂ ਮੈਡੀਕਲ ਪ੍ਰੋਫੈਸ਼ਨ ਨਾਲ ਅਟੈਚ ਹਾਂ ਜੀ। ਮੈਡੀਕਲ ਕਾਲਜ ਮੈਂ ਪੜ੍ਹਾਉਂਦਾ ਵੀ ਰਿਹਾ ਬੈਕ ਹੋਮ ਮਿਡਲ ਈਸਟ। अच्छा, मैं PhD भी थी। तो मिडिल ईस्ट तो बिलोंग करते हैं? मैं बेसिकली पाकिस्तान तो बिलोंग करना। अच्छा, लेकिन मेरी मोर देन 20 ईयर लाइफ मिडिल ईस्ट बहरीन जिवें जवानी अपनी मिडिल ईस्ट ਨੂੰ ਦੇ ਆਏ ਜਾ। ਬਿਲਕੁਲ ਮਿਡਲ ਈਸਟ ਨੂੰ ਦੇ ਆਏ ਤੇ ਇੱਥੇ ਜਦੋਂ ਅਸੀਂ ਪਹੁੰਚੇ ਤੇ ਉਦੋਂ ਬੁਢਾਪੇ ਦੇ ਨੇੜੇ ਸੀ। ਅੱਛਾ, ਲੇਕਿਨ ਮੈਂ ਆਪਣੇ ਨੂੰ ਬੁੱਢਾ ਨਹੀਂ ਸਮਝਦਾ। ਨਾ ਜੀ ਨਾ, ਬੁੱਢਾ ਤੁਹਾਡੀ ਦਾੜੀ ਮੇਰੇ ਨਾਲੋਂ ਜ਼ਿਆਦਾ ਕਾਲੀ ਹੈ। ਇਹ ਨੇਚਰ ਹੈ, ਮੈਂ ਕੋਈ ਕਲਰ ਨਹੀਂ ਲਾਇਆ। ਅੱਛਾ, ਮੈਂ ਤੇ ਰੰਗ ਲਾਇਆ। ਤੇ ਮੈਨੂੰ ਅਕਸਰ ਲੋਕ ਕਹਿੰਦੇ ਜੀ ਤੁਹਾਡੇ ਵਾਲਾਂ ਦੇ ਕਾਲੇ ਹੋਣਾ ਰਾਤ ਕੀ,
ਰਾਜ ਕੀ ਹੈ, ਕਹਿੰਦੇ ਨੇ ਖੁਸ਼ ਰਹੋ, ਲੋਕਾਂ ਦੀ ਖਿਦਮਤ ਕਰੋ ਜੀ। ਤੇ ਬਸ ਇਸ ਤਰ੍ਹਾਂ ਲੰਘ ਰਹੀ। ਤੇ ਅੱਜ ਕੱਲ ਮੈਂ ਚूंकि ਹੋਮਿਓਪੈਥਿਕ ਲਾਇਸੈਂਸ ਤੋਂ ਲਿਆ ਕੈਨੇਡਾ ਤੋਂ ਜੀ। ਤੇ ਇੱਥੇ 1 ਸਾਲ ਦੀ ਪੜ੍ਹਾਈ ਵੀ ਕੀਤੀ ਮੈਂ ਕੈਨੇਡੀਅਨ ਕਾਲਜ ਆਫ ਹੋਮਿਓਪੈਥੀ ਤੋਂ। ਅੱਛਾ ਤੇ ਮੈਡੀਕਲ ਦਾ ਮੇਰਾ ਵੈਸੇ ਬੜਾ ਨੌਲੇਜ ਜੀ, ਕਿਉਂਕਿ ਮੈਂ 5 ਸਾਲ ਮੈਡੀਕਲ ਕਾਲਜ ਪੜ੍ਹਾਉਣਾ ਰਿਹਾ। ਬਾਇਓਕੈਮਿਸਟਰੀ ਪੜ੍ਹਾਈ ਹੈ, ਮਾਈਕਰੋਬਾਇਓਲੋਜੀ ਪੜ੍ਹਾਈ ਹੈ। ਕਿਆ ਬਾਤ ਹੈ। ਮਾਈਕਰੋਬਾਇਓਲੋਜੀ ਮੇਰਾ ਆਪਣਾ ਫੀਲਡ ਹੈ ਜਿਹਦੇ ਚ ਮੈਂ PhD ਕੀਤੀ। ਵਾਹ ਜੀ ਵਾਹ। ਤੇ ਇਸ ਵਾਸਤੇ ਉਸ ਨੌਲੇਜ ਦਾ ਕੀ ਫਾਇਦਾ ਜਿਹੜਾ ਬੰਦਾ ਹਾਸਲ ਕਰੇ ਤੇ ਅੱਗੇ ਇੰਪਾਰਟ ਨਾ ਕਰੇ ਜੀ। ਤੇ ਇਸੇ ਚੀਜ਼ ਨੂੰ ਸਾਹਮਣੇ ਰੱਖਦੇ ਮੈਂ ਜਦੋਂ ਇੱਥੇ ਆਇਆ ਤੇ ਲੋਕਾਂ ਨੇ ਕਿਹਾ ਜੀ ਸੈਕਿੰਡ ਕੈਰੀਅਰ। ਮੈਂ ਕਿਹਾ ਜੀ ਮੇਰੇ ਕੋਲ ਆਲਰੇਡੀ ਸੈਕਿੰਡ ਕੈਰੀਅਰ ਹੈ ਜੀ। ਤੇ ਮੈਂ ਫਿਰ ਜਿਹੜਾ ਨਾ ਇੱਥੇ ਫਿਰ ਪੜ੍ਹਾਈ ਕੀਤੀ ਜੀ। ਤੇ ਫਿਰ ਮੈਂ ਲਾਇਸੈਂਸ ਲਿਆ। ਇਹਨਾਂ ਕੋਲੋਂ ਕੈਨੇਡੀਅਨ ਕਾਉਂਸਲ ਆਫ ਉਹਨਾਂ ਦਾ ਮੈਂਬਰ ਵੀ ਹਾਂ। ਅੱਛਾ ਜੀ। ਹਾਂਜੀ। ਤੇ ਬੇਸਿਕ ਪ੍ਰੋਫੈਸ਼ਨ ਮੇਰਾ ਟੀਚਿੰਗ ਰਿਹਾ। ਅੱਛਾ ਜੀ। ਤੇ ਟੀਚਿੰਗ ਦੇ ਨਾਲ ਜਦੋਂ ਤੁਸੀਂ ਹੈਲਥ ਦੇ ਪ੍ਰੋਫੈਸ਼ਨ ਆ ਜਾਂਦੇ ਹੋ ਨਾ, ਹਾਂਜੀ। ਤੇ ਦੈਟ ਇਜ਼ ਆਲਸੋ ਟੀਚਿੰਗ। ਹੁਣ ਮੰਨੋ ਤੁਸੀਂ, ਮੈਂ ਤੁਹਾਨੂੰ ਸਿਰਫ ਇੱਕ ਬੜੀ ਕਾਮਨ ਡੇਲੀ ਰੂਟੀਨ ਲਾਈਫ ਦੀ ਜਿਹੜੀ ਪ੍ਰੋਬਲਮ ਦੱਸਦਾ ਜੀ ਕਿ ਜੀ ਅਕਸਰ ਤੁਸੀਂ ਸੁਣਿਆ ਨਾ ਬੱਚਿਆਂ ਕੋਲੋਂ ਵੀ, ਆਪਣੇ ਦੋਸਤਾਂ ਕੋਲੋਂ ਵੀ, ਆਪਣੀਆਂ ਬੀਵੀਆਂ ਕੋਲੋਂ ਵੀ, ਆਪਣੇ ਆਪ ਨਾਲ ਵੀ ਕਿ ਜੀ ਮੇਰੇ ਸਿਰ ਵਿੱਚ ਦਰਦ ਹੋ ਰਹੀ। ਹਾਂਜੀ। ਬੜੀ ਕਾਮਨ ਆਮ ਹੀ ਹੈ ਜੀ। ਆਮ ਹੈ ਨਾ ਜੀ। ਕਈ ਵਾਰੀ ਜਨਾਨੀ ਨੂੰ ਬੰਦੇ ਨੂੰ ਦੇਖ ਕੇ ਹੋ ਜਾਂਦੀ, ਬੰਦੇ ਨੂੰ ਜਨਾਨੀ ਨੂੰ ਦੇਖ ਕੇ ਆਏ। ਬਿਲਕੁਲ ਦੋਸਤ ਮਾਇਆ ਤੁਸੀਂ। ਤੇ ਉਹਦਾ ਹੱਲ ਕੀ ਹੈ? ਹਰ ਬੰਦਾ ਜਾਣਦਾ ਕਿ ਜੀ ਪੈਨਾਡੋਲ ਲੈ ਲਓ, ਟੈਲੀਨਾਲ ਲੈ ਲਓ, ਐਡਵਿਲ ਲੈ ਲਓ ਜੀ। ਲੇਕਿਨ ਹੋਮਿਓਪੈਥੀ ਜਿਹੜੀ ਹੈ ਨਾ ਉਹ ਕਹਿੰਦੀ ਹੈ ਕਿ ਉਹਦੀ ਰੂਟ ਕਾਜ਼ ਤੇ ਜਾਓ ਜੀ। ਕਿ ਉਹ ਸਿਰ ਦੀ ਦਰਦ ਜਿਹੜੀ ਹੈ ਕਿਸ ਵਜ੍ਹਾ ਨਾਲ ਹੈ। ਬਾਅਦ ਕਾਜ਼ ਭੁੱਖ ਨਾਲ ਨੂੰ, ਜੀ। ਬਾਅਦ ਕਾਜ਼ ਜਿਹੜੀ ਹੈ ਨਾ ਉਹ ਨੀਂਦ ਪੂਰੀ ਨਾ ਹੋਵੇ ਫਿਰ ਉਹਨੂੰ, ਜੀ। ਤੇ ਬਾਅਦ ਕਾਜ਼ ਕਿਸੇ ਫਿਕਰ ਦੇ ਨਾਲ ਸਟ੍ਰੈਸ ਹੈ ਤਾਂ ਜੀ। ਤੇ ਸਿਰ ਦਰਦ ਸ਼ੁਰੂ ਹੋ ਜਾਂਦਾ। ਤੇ ਜਦੋਂ ਤੱਕ ਤੁਸੀਂ ਉਹਦੀ ਟੈਲੀਨਾਲ ਉਹ ਨਹੀਂ ਕਰਦੇ, ਜੀ। ਟੈਲੀਨਾਲ ਕਰਦੇ ਜਾ ਕੇ ਨਰਵ ਨੂੰ ਜਿਹੜਾ ਨਾ ਉਹ ਸਪਰੈਸ ਕਰਦੇ, ਉਹਨੇ ਨੰਬ ਕਰ ਦੇਣਾ, ਨੰਬ ਕਰ ਦੇਣਾ। ਤੁਸੀਂ ਕਹਿੰਦਾ ਮੈਂ ਠੀਕ ਹੋ, ਮੈਂ ਠੀਕ ਹੋ ਗਿਆ। ਉਹ ਗੱਲ ਹੋ ਗਈ ਕਿ ਜਿਹੜੀ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ। ਬਸ ਬਸ ਇਹ ਤੁਸੀਂ ਬਹੁਤ ਵਧੀਆ ਮਿਸਾਲ ਦਿੱਤੀ ਹੈ। ਬਿੱਲੀ ਨੂੰ ਦੇਖ ਕੇ ਜੇ ਅੱਖਾਂ ਬੰਦ ਕਰ ਲਓ ਤੇ ਆਈ ਸੌਰੀ ਟੂ ਸੇ ਮੈਂ ਆਈ ਐਮ ਨਾਟ ਅਗੇਂਸਟ ਐਲੋਪੈਥੀ। ਜੀ। ਦਿਸ ਇਜ਼ ਐਲੋਪੈਥੀ ਜੀ। ਬਟ ਹੋਮਿਓਪੈਥੀ ਇਜ਼ ਕਿ ਉਹ ਸਿੰਪਟਮ ਜਿਹੜੀ ਸਿਰ ਦਰਦ ਹੈ ਸਾਡੀ ਬਾਡੀ ਤੁਹਾਨੂੰ ਦੱਸ ਰਹੀ ਹੈ ਕਿ ਮੇਰੀ ਬਾਡੀ ਦੇ ਇੱਕ ਪ੍ਰੋਬਲਮ ਹੈ। ਹਾਂਜੀ। ਉਸ ਪ੍ਰੋਬਲਮ ਨੂੰ ਖਤਮ ਕਰੋ। ਉਹ ਬਜ਼ਾਏ ਜਿਹੜੀ ਤੁਹਾਨੂੰ ਸਿੰਪਟਮ ਨਜ਼ਰ ਆ ਰਹੀ ਹੈ ਉਹਨੂੰ ਨਾ ਖਤਮ। ਤੇ ਡਾਕਟਰ ਸਾਹਿਬ ਜਿਹੜੀ ਐਲੋਪੈਥੀ ਹੈ, ਮੈਂ ਜੇ ਐਲੋਪੈਥੀ ਦੀ ਗੱਲ ਕਰਾਂ ਤਾਂ ਇਹਦਾ ਹਿਸਾਬ ਏਦਾਂ ਹੈ ਕਿ ਜਿਵੇਂ ਲੋਕਾਂ ਨੂੰ ਲੱਗਦਾ ਕਿ ਰੌਕਟ ਤੇ ਚੜ ਕੇ ਫਟਾਫਟ ਪਹੁੰਚ ਜੀ। ਬਿਲਕੁਲ ਠੀਕ ਹੈ। ਰੌਕਟ ਦਾ ਕੰਮ ਕਰ ਬਹੁਤ ਜਲਦੀ। ਲੋਕਾਂ ਦਾ ਕੀ ਹੈ ਕਿ ਰੱਬ ਨੇ ਸਾਨੂੰ ਸੈਂਸਿਸ ਸਾਰੀਆਂ ਦਿੱਤੀਆਂ, ਬਿਲਕੁਲ, ਪਰ ਅਸੀਂ ਉਹਨਾਂ ਨੂੰ ਵਰਤਦੇ ਕਦੇ ਵੀ। ਬਿਮਾਰੀ ਜਦੋਂ ਸੀਵੀਅਰ ਹੁੰਦੀ ਹੈ ਇਹ ਸਿੰਪਟਮ ਮਹੀਨਾ ਪਹਿਲਾਂ ਦੇਣੇ ਸ਼ੁਰੂ ਕਰ ਦਿੰਦੇ। ਬਿਲਕੁਲ ਜੀ, ਬਿਲਕੁਲ ਸਾਡੀ ਬਾਰੀ ਦੱਸਦੇ ਤੁਹਾਨੂੰ ਕਿ ਹੁਣ ਇਹ ਹੋ ਰਿਹਾ ਜਾਗ ਜਾ ਆ ਹੋਣ ਲੱਗਾ। ਅਸੀਂ ਕਹਿੰਦੇ ਨਹੀਂ ਯਾਰ ਏਦਾਂ ਹੀ ਆ, ਮਾੜੀ ਜੀ ਗੱਲ ਹੈ, ਕੋਈ ਨਹੀਂ ਠੀਕ ਹੋ ਜਾਣਾ। ਉਹ ਤੁਰਦੇ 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 ਜਦੋਂ ਸਿਰ ਦੇ ਉੱਤੇ ਪੂਰੀ ਕਿਰਪਾਨ ਹੈ ਗਲੇ ਤੱਕ ਆ ਜਾਂਦੀ ਫੇਰ ਬੰਦਾ ਕਹਿੰਦਾ ਯਾਰ ਮੈਨੂੰ ਤਾਂ 15 ਮਿੰਟ ਚ ਠੀਕ ਕਰ ਦਿਓ, ਬਸ ਮੇਰੇ ਕੋਲ ਟਾਈਮ ਨਹੀਂ ਗਾ ਕਿਉਂਕਿ ਮੈਂ ਉਸ ਤੋਂ ਬਾਅਦ ਜੌਬ ਤੇ ਜਾਣਾ, ਕੰਮ ਮੇਰਾ ਰੁਕਿਆ। ਬਿਲਕੁਲ ਆ ਹਾਲਾਤ ਹੈ ਲੋਕਾਂ। ਹੁਣ ਮੈਂ ਤੁਹਾਨੂੰ ਆਪਣੀ ਜ਼ਾਤੀ ਘਰ ਦੀ ਮਿਸਾਲ ਦੱਸਾਂ ਕਿ 2-3 ਦਿਨ ਪਹਿਲੇ ਮੇਰਾ ਬੇਟਾ ਜਿਹੜਾ ਉਹਦੀ ਤਬੀਅਤ ਹੋਈ। ਅੱਛਾ। ਤੇ ਉਹਨੇ ਰਾਤੀ ਜਾਣਾ ਸੀ 9 ਵਜੇ ਗਿਆ। ਮੈਂ ਉਹਨੂੰ ਕਿਹਾ ਬੇਟਾ ਨਾ ਤਬੀਅਤ ਜ਼ਿਆਦਾ ਖਰਾਬ ਹੋ ਜੀ। ਉਹਨੇ ਮੇਰੀ ਗੱਲ ਨਹੀਂ ਮੰਨੀ। ਦਵਾਈ ਲੈ ਲਓ, ਐਡਵਿਲ ਲੈ। ਮੈਂ ਐਡਵਿਲ ਲੈ ਲਈ, ਮੈਂ ਠੀਕ ਹੋਣਾ। ਮੈਂ ਕਿਹਾ ਭਾਵੇਂ ਐਡਵਿਲ ਲੈ ਲਈ ਹੈ ਲੇਕਿਨ ਤੁਸੀਂ ਤਬੀਅਤ ਪਰ ਜੜ ਲੱਗੀ ਹਲੇ ਬਿਮਾਰੀ ਦੇ ਉੱਤੇ। ਉਹ ਗਿਆ ਰਾਤੀ ਆਇਆ ਤੇ ਉਹਨੂੰ ਬੁਖਾਰ ਚੜ ਪਿਆ। ਸੁਬਾਹ ਛੁੱਟੀ ਕਰਨੀ ਪਈ ਉਹਨੂੰ। ਮੈਂ ਕਿਹਾ ਦੇਖਿਆ ਨਾ ਕਿਹਾ ਤੇ ਨਾ ਜਾ ਤੇ ਆਰਾਮ ਕਰ ਤੇ ਤੇਰੀ ਤਬੀਅਤ ਠੀਕ ਹੋ ਗਈ। ਉਹਨੂੰ ਫਿਰ ਮੈਨੂੰ ਦਵਾਈ ਦੇਣੀ ਪਈ। ਮੈਂ ਕਿਹਾ ਰਾਤ ਦੀ ਫਿਰ ਲੈ ਜੀ। ਇਹ ਗੱਲ ਜਿਹੜੀ ਹੈ ਬੜੀ ਸੁਣਨ ਵਾਲੀ ਆ ਕਿਉਂਕਿ ਸਾਰੇ ਜਿਹੜੇ ਆ ਨਾ ਜਿਹੜਾ ਇੱਕ ਇਹੋ ਜਿਹਾ ਲਿਊਰਮੈਂਟ ਆ ਕਿ ਹਰ ਇੱਕ ਬੰਦਾ ਉੱਥੇ ਡਿੱਗੀ ਜਾਂਦਾ, ਹਰ ਬੰਦਾ ਡਿੱਗੀ ਜਾਂਦਾ ਹੈ। ਔਰ ਫਿਰ ਉਹ ਅਸਲ ਵਿੱਚ ਅੱਜ ਦੀ ਜਨਰੇਸ਼ਨ ਦਾ ਇਹ ਪ੍ਰੋਬਲਮ ਹੈ ਕਿ ਉਹ ਅਸੀਂ ਅਗਰ ਕੋਈ ਗੱਲ ਕਰੀਏ ਨਾ ਜੀ, ਮੇਰੇ ਜਿਹੜੇ ਨਿਆਣੇ ਨੇ ਜਾਂ ਜਿਹੜੇ ਮੇਰੇ ਨੌਜਵਾਨ ਨੇ ਇਸ ਗੱਲ ਦਾ ਬੁਰਾ ਨਾ ਮਨਾਉਣ, ਤੁਸੀਂ ਵੀ ਠੀਕ ਹੋ। ਉਹ ਕਹਿੰਦੇ ਜੀ ਤੁਸੀਂ ਜਿਹੜੇ ਨਾ ਪੁਰਾਣੀ ਤੁਹਾਡੀ ਸੋਚ ਹੈ, ਸਾਨੂੰ ਸਾਰਾ ਕੁਝ ਪਤਾ ਹੈ। ਇਹ ਸਾਨੂੰ ਸਾਰਾ ਕੁਝ ਪਤਾ ਹੋਣ ਦਾ ਜਿਹੜਾ ਨਤੀਜਾ ਇਹ ਨਿਕਲਦਾ ਕਿ ਫਿਰ ਜ਼ਿਆਦਾ ਆਪਣੇ ਬੁੱਢਿਆਂ ਕੋਲ ਹੀ ਬੈਠ।
ਡਾਕਟਰ ਸਾਹਿਬ ਬੁਰਾ ਨਾ ਮਨਾਇਓ, ਜਦੋਂ ਅਸੀਂ ਜਵਾਨ ਸੀਗੇ ਅਸੀਂ ਵੇਖਦੇ ਸੋਚਦੇ ਕੋਈ ਨਾ ਜੋ ਚੀਜ਼ਾਂ ਉਪਲਬਧ ਸੀਗੀਆਂ ਉਹਦੇ ਹਿਸਾਬ ਨਾਲ ਥੋੜੇ ਜਿਹੇ ਐਡਵਾਂਸ ਸੀਗੇ ਆਪਣੇ ਪੇਰੈਂਟਸ ਨਾਲ, ਕਿਉਂਕਿ ਇੱਕ ਜਨਰੇਸ਼ਨ ਪਿਛਲੀ ਜਨਰੇਸ਼ਨ ਹਮੇਸ਼ਾ ਕਰਦੀ ਹੈ। ਇਹ ਡਿਸਕਨੈਕਟ ਜਿਹੜਾ ਜਨਰੇਸ਼ਨ ਦਾ ਰਹਿਣਾ ਹੀ ਰਹਿਣਾ। ਅਸੀਂ ਵੀ ਕਹਿੰਦੇ ਨਹੀਂ ਤੁਹਾਨੂੰ ਕੀ ਪਤਾ, ਸਾਨੂੰ ਸਾਰਾ ਕੁਝ ਪਤਾ। ਹੁਣ ਅਸੀਂ ਉਸੇ ਕਿਸ਼ਤੀ 'ਚ ਬੈਠ ਗਏ ਹਾਂ। ਬਿਲਕੁਲ ਬਿਲਕੁਲ। ਹੁਣ ਸਾਡੇ ਬੱਚੇ ਸਾਨੂੰ ਕਹਿੰਦੇ ਆ ਤੁਹਾਨੂੰ ਕੀ ਪਤਾ, ਜਾ ਇਹ ਇੰਨੀ ਦੇਰ ਜਲਦੀ ਅਸਰ ਨਹੀਂ ਕਰਦੀ ਜਿੰਨੀ ਜਲਦੀ ਐਡਵਿਲ ਅਸਰ ਕਰ ਜਾਣ। ਤੇ ਇਹ ਜਿਹੜੀ ਮਿਸਕਨਸੈਪਸ਼ਨ ਜੀ ਹੋਮਿਓਪੈਥਿਕ ਦੇ ਬਾਰੇ ਮੈਂ ਇਹ ਚੀਜ਼ ਵਾਜਾ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਆਪਣੇ ਸਾਰੇ ਵਿਊਜ਼ ਨੂੰ ਕਿ ਹੋਮਿਓਪੈਥੀ ਜਿਹੜੀ ਹੈ ਇਹ ਮੈਂ ਆਪਣੇ 30 ਈਅਰ ਐਕਸਪੀਰੀਅੰਸ ਦੇ ਨਾਲ ਦੱਸਣਾ ਤੁਹਾਨੂੰ ਜੀ ਕਿ ਮੈਂ ਵਿਦਿਨ 24 ਆਵਰ ਰਿਜ਼ਲਟ ਦੇਖੇ ਹੋਮਿਓਪੈਥੀ। ਅੱਛਾ, which is unbelievable। ਘੰਟੇ ਦਾ ਬਹੁਤ ਘੱਟ ਟਾਈਮ, which is unbelievable। ਇੰਨਾ ਕੋ ਟਾਈਮ ਤੇ ਦੂਜੀ ਮੈਡੀਸਿਨ ਵੀ ਲਗਾ ਦੇ। ਹਾਂਜੀ ਬਿਲਕੁਲ। ਯਾਨੀ ਕਈ ਐਸੇ ਪ੍ਰੋਬਲਮ ਹੈ ਜਿਹੜੇ ਕਿ ਇੰਨੀ ਕੁਇਕਲੀ ਰਿਸਪੌਂਸ ਕਰਦੀ ਹੈ ਨਾ ਬੋਡੀ ਜੀ। ਔਰ ਫਿਰ ਅਸੀਂ ਅੱਜ ਕੱਲ ਖਾ ਕੇ ਨਾ ਦਵਾਈਆਂ, ਮੈਂ ਇੱਕ ਲਫ਼ਜ਼ ਯੂਜ਼ ਕਰਨਾ ਅਕਸਰ ਆਪਣੇ ਮਰੀਜ਼ਾਂ ਨਾਲ ਕਿ ਬੋਡੀ ਦੇ ਅੰਦਰ ਡਰਗ ਇੰਟੌਕਸੀਕੇਸ਼ਨ ਹੋ ਚੁੱਕੀ। ਉਹਦੀ ਵਜ੍ਹਾ ਨਾਲ ਫਿਰ ਭਾਵੇਂ ਤੁਸੀਂ ਐਲੋਪੈਥੀ ਲਵੋ, ਭਾਵੇਂ ਤੁਸੀਂ ਹੋਮਿਓਪੈਥੀ ਲਵੋ, ਭਾਵੇਂ ਤੁਸੀਂ ਆਯੁਰਵੈਦਿਕ ਲਵੋ, ਕੋਈ ਵੀ ਦਵਾਈ ਲਵੋ ਜੀ, ਉਹਦਾ ਅਸਰ ਜਿਹੜਾ ਨਾ ਉਹ ਡਿਲੇ ਹੋ ਜਾਂਦਾ। ਬੋਡੀ ਇੱਕ ਹੋ ਗਈ ਕਿ ਜਿਹੜੇ ਮਾਈਕਰੋਬਸ ਹੈਗੇ ਆ, ਹੁਣ ਮਾਈਕਰੋਬਾਇਓਲੋਜੀ ਦੀ ਆਪਾਂ ਗੱਲ ਕਰਦੇ ਹਾਂ, ਮਾਈਕਰੋਬਸ ਵੀ ਜਿਹੜੇ ਆ ਉਹ ਵੀ ਡਰਗ ਰੈਜ਼ਿਸਟੈਂਟ ਹੋਈ ਜਾਂਦੇ। ਐਗਜ਼ੈਕਟਲੀ ਇਹ ਚੀਜ਼ ਹੈ। ਅਗਰ ਇਨਫੈਕਸ਼ਨ ਹੋ ਗਿਆ ਉਹ ਜ਼ਾਹਿਰ ਕਿਸੇ ਮਾਈਕਰੋਬ ਨੇ ਕਰਨਾ ਜੀ। ਉਹਨਾਂ ਚ ਜੈਨੇਟਿਕ ਚੇਂਜਸ ਬੜੀ ਤੇਜ਼ ਆ, ਉਹ ਚ ਉਹਨਾਂ ਦਾ ਡੀਐਨਏ ਇੰਨੀ ਜਲਦੀ ਚੇਂਜ ਹੁੰਦਾ ਕਿ ਸਾਨੂੰ ਸਬਰ ਨਹੀਂ ਕਰ ਸਕਦੇ। ਹਾਂਜੀ, ਤੇ ਅੱਜ ਤੁਸੀਂ ਦਵਾਈ ਲਈ ਤੇ ਕੱਲ ਉਹਨੇ ਅਸਰ ਨਹੀਂ ਕਰਨਾ, ਕਿਉਂਕਿ ਉਹ ਜਿਹੜਾ ਮਾਈਕਰੋਬ ਹੈ ਉਹ ਦਵਾਈ ਦੇ ਅਗੇਂਸਟ ਰੈਜ਼ਿਸਟੈਂਟ ਹੋ ਚੁੱਕੇ। ਤੇ ਇੰਨੀ ਤੇਜ਼ ਐਡਵਿਲ ਵਾਲੇ ਉਹਨੂੰ ਮੋਡੀਫਾਈ ਨਹੀਂ ਕਰਦੇ ਜਿੰਨੀ ਉਹਦੇ ਇੱਕ ਵਾਰੀ ਮੋਡੀਫਾਈ ਕਰਦੇ ਤੇ ਵਾਇਰਸ 1000 ਵਾਰੀ ਮਲਟੀਪਲਾਈ ਹੋ ਜਾਂਦੇ ਨੇ, ਚੇਂਜ ਕਰਵਾ। ਤੇ ਅਸੀਂ ਜਿਹੜਾ ਹੋਮਿਓਪੈਥੀ ਦੇ ਜਿਹੜਾ ਨਾ ਟੋਟੈਲਿਟੀ ਆਫ ਸਿੰਪਟਮ ਜੀ ਉਹਨੂੰ ਦੇਖਦੇ ਕਿ ਪੂਰੀ ਪਿਕਚਰ ਬਣਾ ਕੇ, ਯਾਨੀ ਮੇਰਾ ਜਿਹੜਾ ਫਸਟ ਸੈਸ਼ਨ ਹੁੰਦਾ ਨਾ ਮਰੀਜ਼ ਦੇ ਨਾਲ ਜੀ, ਉਹ ਕਮ ਅਗਨ 45 ਮਿੰਟਸ ਟੂ 1 ਆਵਰ। ਅੱਛਾ, ਉਹਦੇ ਵਿੱਚ ਮੈਂ ਸਾਰੀ ਉਹਦੀ ਹਿਸਟਰੀ, ਉਹਦੀ ਬੈਕਗ੍ਰਾਉਂਡ, ਉਹਦੀ ਜੈਨੇਟਿਕਸ, ਉਹਦੀ ਹਰ ਚੀਜ਼ ਜਿਹੜੀ ਮੈਂ ਫੈਮਿਲੀ ਹਿਸਟਰੀ ਵੀ। ਹਾਂਜੀ, ਫੈਮਿਲੀ ਹਿਸਟਰੀ। ਹੁਣ ਰੀਸੈਂਟਲੀ ਕੱਲ ਮੇਰੇ ਇੱਕ ਪੇਸ਼ੈਂਟ ਦਾ ਫੋਨ ਆਇਆ ਉਤੋਂ ਯੂਕੇ ਜੀ, ਉਹਨਾਂ ਨੇ ਕਿਹਾ ਜੀ ਮੈਨੂੰ ਥਾਇਰਾਇਡ ਦਾ ਪ੍ਰੋਬਲਮ। ਅੱਛਾ, ਉਹ ਹਾਲਾਂਕਿ ਦਵਾਈ ਵੀ ਲੈ ਰਹੇ ਨੇ। ਥਾਇਰਾਇਡ ਪ੍ਰੋਬਲਮ ਹੋ ਜਾਏ ਤਾਂ ਉਹਦੀ ਦੋ ਕੰਡੀਸ਼ਨ ਨੇ, ਹਾਈਪੋਥਾਇਰਾਇਡ ਜੀ ਜਿਹਦੇ ਕਿ ਥਾਇਰਾਇਡ ਦਾ ਹਾਰਮੋਨ ਪ੍ਰੋਡਿਊਸ ਨਹੀਂ ਹੁੰਦਾ, ਇਹ ਗਲੈਂਡ ਹੈ ਤੇ ਗਲੇ ਦੀ ਪੋਚਾ ਚ, ਤੇ ਉਹ ਤੁਹਾਡੀ ਗਰੋਥ ਨੂੰ, ਮੂਡ ਨੂੰ, ਸਟ੍ਰੈਸ ਨੂੰ ਡੀਲ ਕਰ। ਅੱਛਾ ਜੀ, ਅਗਰ ਉਹ ਨਾ ਪ੍ਰੋਡਿਊਸ ਹੋਵੇ ਤੇ ਉਹਦਾ ਆਰਟੀਫੀਸ਼ੀਅਲ ਮੈਥਡ ਹੈ ਕਿ ਉਹਦੀ ਗੋਲੀ ਦਿੱਤੀ ਥਾਇਰਾਇਡ। ਅੱਛਾ ਜੀ, ਤੇ ਉਹਨਾਂ ਨੇ ਕਿਹਾ ਜੀ ਸਾਨੂੰ ਦੱਸੋ। ਮੈਂ ਕਿਹਾ ਜੀ ਤੁਸੀਂ ਮੈਨੂੰ ਇਹ ਦੱਸੋ ਤੁਹਾਡੇ ਘਰ ਚ ਹੋਰ ਕਿੰਨੇ ਕਿੰਨੇ। ਅੱਛਾ, ਉਹ ਲੇਡੀ ਸੀ, ਉਹ ਤੇ ਫੁੱਲ ਕੱਟ ਗਈ, ਕਹਿੰਦੀ ਜੀ ਮੇਰੀ ਭੈਣਾਂ ਨੂੰ ਹੈ, ਮੇਰੇ ਭਰਾਵਾਂ ਨੂੰ, ਤੇਰੇ ਪੇਰੈਂਟਸ ਨੂੰ, ਕਹਿੰਦੀ ਮੇਰੇ ਗ੍ਰੈਂਡ ਪੇਰੈਂਟਸ ਨੂੰ। We have to think about that ਕਿ ਉਹ genetic factor ਹੈ, ਉਹਨੂੰ ਕਿਸ ਤਰ੍ਹਾਂ ਦੂਰ ਕਰਨਾ। So give me some time, I will study that, and then I will prescribe you the medicine. Use it regularly, you will get the benefit. जी, ਉਹਨੂੰ ਛੱਡਣਾ ਨਹੀਂ, ਠੀਕ ਹੋ ਜਾਏਗਾ ਤੁਹਾਡਾ ਥਾਇਰੋਕਸਿਨ ਪ੍ਰੋਡਿਊਸ ਹੋਣਾ ਸ਼ੁਰੂ ਹੋ ਜਾਏਗਾ, ਲੇਕਿਨ it will take some time. It will take some time. ਔਰ ਉਹਨੂੰ ਬਿਮਾਰੀ ਜਿਹੜੀ ਹੈ ਨਾ 10 ਸਾਲ ਤੋਂ। ਅੱਛਾ, ਤੇ ਮੈਂ ਕਹਿੰਦੀ ਤੂੰ ਵੇਟ ਕਰਾ ਕਰ ਦਿੱਤੀ, ਕਹਿੰਦੀ ਮੈਂ ਡਾਕਟਰ ਦੀ ਦਵਾਈ ਲੈ ਲਈ। ਅੱਛਾ, ਹੁਣ ਕਿਸੇ ਨੇ ਮੈਨੂੰ ਦੱਸਿਆ ਤੇ ਦਾ ਹੋਮਿਓਪੈਥਿਕ ਟ੍ਰੀਟਮੈਂਟ ਕਰਾਓ, ਤੇ ਮੈਂ ਕਿਹਾ ਉਹ ਬੜਾ ਚੰਗਾ ਬੰਦਾ ਸੀ ਜਿਹਨੇ ਤੁਹਾਨੂੰ ਦੱਸਿਆ ਕਿ ਹੋਮਿਓਪੈਥਿਕ ਟ੍ਰੀਟਮੈਂਟ ਕਰਾਓ, ਤੇ ਠੀਕ ਹੈ ਮੈਂ ਕੋਸ਼ਿਸ਼ ਕਰਾਂ ਜੀ। ਤੇ ਮੈਂ ਆਪਣੇ 200% ਬਿਲੀਫ ਨਾਲ ਇਹ ਕਹਿੰਦਾ ਜੀ ਕਿ ਆਈ ਟੀਚ ਐਂਡ ਗੋਡ ਕਿਉਰ। ਵੈਰੀ ਗੁੱਡ। ਮੈਂ ਨਹੀਂ ਕਿਉਰ ਕਰਦਾ, ਮੈਂ ਸਿਰਫ ਇੱਕ ਜ਼ਰੀਆ ਬਣਨਾ ਦਵਾਈ ਦੇਣ ਦਾ ਜੀ, ਟ੍ਰੀਟਮੈਂਟ ਦੇਣਾ। ਅੱਲਾਹ ਨੇ ਕਰਨੀ, ਅੱਲਾਹ ਨੇ ਕਰਨੀ ਹੈ, ਸਾਰੀ ਸ਼ਿਫਾ ਅੱਲਾਹ ਦੇ ਹੱਥ 'ਚ ਹੈ। ਮੈਂ ਮਰੀਜ਼ ਨੂੰ ਕਦੇ ਵੀ ਦਵਾਈ ਬਗੈਰ ਦੁਆ ਪੜੇ ਬਗੈਰ ਨਹੀਂ। ਨਾਲੇ ਵੀ ਡਿਪੈਂਡ ਕਰਦਾ ਹੈ ਤੁਸੀਂ ਪੇਸ਼ੈਂਟ ਨੂੰ ਡੀਲ ਕਿੱਦਾਂ ਕਰਦੇ। ਹਾਂ, ਹੁਣ ਕਈ ਡਾਕਟਰ ਜਿਹੜੇ ਆ ਉਹ ਬੋਲਦੇ ਨੈਗੇਟਿਵ ਆ ਕਿ ਉਹਨੇ ਠੀਕ ਹੀ ਹੋਣਾ, ਵਿਚਾਰਾ ਪਹਿਲਾਂ ਹੀ ਅੱਧਾ ਮਰ ਜਾਂਦਾ। ਇਹ ਤੁਸੀਂ ਮੇਰੇ ਮੂੰਹ ਚੋਂ ਗੱਲ ਖਿੱਚ ਲਈ। ਮੈਂ ਤੁਹਾਨੂੰ ਇਹੀ ਕਹਿਣ ਲੱਗਾ ਕਿ ਮੇਰੇ ਅਕਸਰ ਪੇਸ਼ੈਂਟ ਮੈਨੂੰ ਇਹ ਦੱਸਦੇ ਨੇ ਕਿ ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਕਰਦੇ ਮੇਰੀ ਅਤੀ ਬਿਮਾਰੀ ਠੀਕ ਹੋ ਗਿਆ, ਮੈਂ ਤਾਂ ਕਿਤੇ ਹੋ ਜਾਂਦੀ। ਇਹ ਫੈਕਟ ਹੈ, ਬਿਲਕੁਲ ਸਹੀ ਗੱਲ ਹੈ। ਮੈਨੂੰ ਤਜਰਬਾ ਹੋਮਿਓਪੈਥੀ। ਅੱਛਾ, ਮੇਰੇ ਨਾ ਬਚਪਨ ਚ ਉਹ ਤਾਂ ਦਰਜੀ ਹੋ ਜਾਏਗਾ। ਅੱਛਾ, ਹੈ ਨਾ,
ਤੇ ਦਵਾਈ ਲਾਈ ਜਾਣੀਆਂ, ਕੁਛ ਕਰੀ ਜਾਣਾ, ਪਰ ਉਹ ਹੁੰਦੀ ਸੀ, ਹਟਦੀ ਨਹੀਂ ਸੀ, ਉਹ ਖਰਾਬ ਹੁੰਦੀ ਰਹਿੰਦੀ, ਇੱਚ ਇੰਨੀ ਹੋਣੀ ਤੇ ਸਕਿਨ ਪੱਟੀ ਜਾਣੀ। ਤੇ ਕਿਸੇ ਨੇ ਦੱਸਿਆ ਕਿ ਜੀ ਇੱਥੇ ਨਾ 25 ਕਿਲੋਮੀਟਰ ਦੂਰ ਹੋਮਿਓਪੈਥਿਕ ਕਲੀਨਿਕ, ਉੱਥੇ ਚ। ਅੱਛਾ, ਅਸੀਂ ਉੱਥੇ ਗਏ ਤੇ ਉਹਨਾਂ ਨੇ ਸਾਨੂੰ ਇਲਾਜ ਕੇ ਦਿੱਤਾ। ਇਲਾਜ ਕਹਿੰਦੇ ਜੀ ਤੁਸੀਂ ਤਵਾ ਗਰਮ ਕਰ ਲਓ, ਉਹਦੇ ਉੱਤੇ ਨਾ ਤੁਸੀਂ ਕਣਕ ਦੇ ਦਾਣੇ ਕਿਸੇ ਚਮਟੇ ਨਾਲ ਫੇਕ ਦਿਓ, ਉਹਦਾ ਜਿਹੜਾ ਤੇਲ ਨਿਕਲੂਗਾ ਨਾ ਉਹਨੂੰ ਤੁਸੀਂ ਲੱਤ ਤੇ ਲਗਾ ਦਿਓ। ਅੱਛਾ, ਉਹੀ ਲਗਾਇਆ ਜੀ, ਉਹਦੇ ਨਾਲ ਮੇਰੀ ਦਰਦ ਜਿਹੜੀ ਹੈ ਬਿਲਕੁਲ ਖਤਮ। ਤੇ ਫਿਰ ਮੈਨੂੰ ਦੂਸਰੀ ਗੱਲ ਸੀ, ਮੇਰੀ ਚੈਸਟ ਨਾ ਵੀਜ਼ਿੰਗ ਬੜੀ ਆਉਂਦੀ। ਅੱਛਾ, ਜਦੋਂ ਵੀਟ ਦਾ ਸੀਜ਼ਨ ਆਉਂਦਾ ਸੀ ਨਾ ਜੀ, ਮੈਨੂੰ ਅਲਰਜੀ ਹੁੰਦੀ ਸੀ। ਆਪਾਂ ਅਲਰਜੀ ਤੁਹਾਡੇ ਨਾਲ ਗੱਲ ਕਰ, ਬਿਲਕੁਲ, ਮੈਨੂੰ ਵੀਟ ਤੋਂ ਅਲਰਜੀ ਹੋ ਜਾਂਦੀ ਸੀਗੀ ਤੇ ਮੈਂ ਸਾਰੀ ਰਾਤ ਸੋ ਨਹੀਂ ਸਕਦਾ। ਅੱਛਾ, ਮੇਰੇ ਐ ਚੱਲਣਾ ਜਿਵੇਂ ਕੋਈ ਨਾ ਮਤਲਬ ਫਸੀਆਂ ਮੈਟਲ ਦੇ ਨਾਲ ਮੈਟਲ ਰਗੜ ਖਾ ਕੇ ਚੱਲ ਰਹੀ ਹੈ ਨਾ। ਤੇ ਮੈਂ ਉਦੋਂ ਛੋਟਾ ਹੀ ਹੁੰਦਾ ਸੀ, ਕੋਈ ਦਵਾਈ ਅਸਰ ਨਹੀਂ ਕੀਤੀ। ਹਾਰ ਕੇ ਮੈਨੂੰ ਫਿਰ ਉੱਥੇ ਹੀ ਲੈ ਗਏ ਕਲੀਨਿਕ ਚ। ਅੱਛਾ, ਉਹਨਾਂ ਨੇ ਮੈਨੂੰ ਯਾਦ ਹੈ ਮੈਡੀਸਨ ਦਿੱਤੀ ਮੈਨੂੰ, ਕੋਈ ਵੀਟਾ ਅਤੁਲ ਵਾਈਟਾ ਕਰਕੇ ਕੋਈ ਸਿਰਪ ਜਿਹਾ ਹੁੰਦਾ ਸੀਗਾ। ਅੱਛਾ, ਅਤੁਲ ਵਾਈਟਾ ਕੁਛ ਏਦਾਂ ਕਰਕੇ। ਅੱਛਾ, ਉਹ ਮੈਂ 2 ਕੁ ਬੋਤਲਾਂ ਪੀਤੀਆਂ ਸਰ ਜੀ, ਉਹ ਦਿਨ ਗਿਆ ਤੇ ਆ ਦਿਨ ਗਿਆ। ਮੁੜ ਕੇ ਮੈਨੂੰ ਉਹ ਵੀਜ਼ਿੰਗ ਨਹੀਂ ਆਈ, ਮੈਨੂੰ ਅਲਰਜੀ ਨਹੀਂ ਹੋਈ। ਤੁਸੀਂ ਜੜ ਤੋਂ ਵੱਢਣ ਦੀ ਗੱਲ ਕਰਦੇ ਹੋ ਨਾ, ਤੇ ਮੇਰਾ ਖਿਆਲ ਉਹਨੇ ਜੜ ਤੋਂ ਵੱਢ ਦੇ। ਹੋਮਿਓਪੈਥਿਕ ਹੈ ਹੀ ਟ੍ਰੀਟਮੈਂਟ ਜਿਹੜਾ ਕਿ ਬਿਮਾਰੀ ਨੂੰ ਜੜ ਨੂੰ ਖਤਮ ਕਰ ਦੇ, ਵੱਢ ਦੇਵੇ। ਜੜ ਹੀ ਨਹੀਂ ਹੈ, ਦਰਦ ਕਿਹੜਾ ਹੋ ਗਿਆ। ਤੁਸੀਂ ਵੀੜ ਹੀ ਕੱਢ ਦਿੱਤੇ ਸਾਰੇ। ਹਾਂ, ਕੱਢ ਦਿੱਤੀ ਸਾਰੀ। ਜੋ ਵੀੜ ਕੱਢਦੇ ਖੇਤੀ ਆਪਣੇ ਆਪ ਚੰਗੀ ਹੋ ਜਾਣੀ। ਹਾਂ ਬਿਲਕੁਲ, ਹੈ ਨਾ। ਤੇ ਹੁਣ ਤੁਸੀਂ ਗੱਲ ਕਰ ਲਿਓ ਅਲਰਜੀ ਦੀ, ਤੇ ਮੈਂ ਵੀ ਇਸ ਮੌਕੇ ਤੇ ਗੱਲ ਕਰਨਾ ਚਾਹੁੰਦਾ ਕਿ ਅੱਜ ਕੱਲ੍ਹ ਜਿਹੜੀ ਹੈ ਨਾ ਕੋਲਡ ਵਿੰਡ ਐਲਰਜੀ ਬੜੀ ਕਾਮਨ ਹੈ ਜੀ। ਮੇਰੇ ਕੋਲ ਮਰੀਜ਼ ਵੀ ਆ ਰਹੇ ਨੇ ਉਹਦੇ, ਤੇ ਇਹ ਐਲਰਜੀ ਟ੍ਰਾਂਜ਼ਿਸ਼ਨ ਹੁੰਦਾ ਨਾ ਵੈਦਰ ਦਾ, ਫਰੋਮ ਫਾਲ ਟੂ ਵਿੰਟਰ ਜੀ, ਉਹ 1-2 ਮਹੀਨੇ ਜਿਹੜੇ ਆਉਂਦੇ ਨੇ ਨਾ ਟ੍ਰਾਂਜ਼ਿਸ਼ਨ ਪੀਰੀਅਡ, ਜਿਹੜਾ ਟ੍ਰਾਂਜ਼ਿਸ਼ਨ ਉਹਦੇ ਚ ਇਹ ਬਹੁਤ ਸਾਰੇ ਲੋਕਾਂ ਨੂੰ। ਔਰ ਮੈਂ ਤੁਹਾਨੂੰ ਗੱਲ ਦੱਸਾਂ ਕਿ ਮੇਰਾ ਆਪਣਾ ਜਿਹੜਾ ਹੋਮਿਓਪੈਥਿਕ ਇੰਟਰਸਟ ਬਣਿਆ ਉਹ ਐਲਰਜੀ ਦੀ ਵਜ੍ਹਾ ਨਾਲ। ਅੱਛਾ, ਮੈਂ ਪਾਕਿਸਤਾਨ ਰਹਿਣਾ था इस्लामाबाद, ਉਹ ਜਿਹੜਾ ਮੈਨਮੇਡ ਸਿਟੀ ਹੈ, ਬਹੁਤ ਸਾਰੇ ਦਰਖਤ ਨੇ ਜੀ, ਤੇ ਪੋਲਨ ਆਉਂਦੇ ਨੇ ਬਹੁਤ ਜ਼ਿਆਦਾ। ਪੋਲਨ ਐਲਰਜੀ ਵੀ ਹੁੰਦੀ ਹੈ। ਪੋਲਨ ਮੈਂ ਹਰ ਵੇਲੇ ਰੁਮਾਲ ਹੱਥ ਉਹ ਨੱਕ, ਮੈਂ ਸਾਨੂੰ ਪੈ ਗਿਆ, ਗੱਲ ਵੀ ਨਹੀਂ ਕਰ ਸਕਦਾ, ਗੱਲ ਵੀ ਨਹੀਂ ਕਰ ਸਕਦਾ, ਨੱਕ ਵੀ ਲਾਲ ਹੋ ਜਾਂਦਾ, ਲਾਲ ਹੋ ਜਾਂਦਾ। ਤੇ ਮੇਰੇ ਵਾਲਦ ਸਾਹਿਬ ਵੀ ਅੱਲਾ ਬਖਸ਼ੇ ਮਰਹੂਮ ਹੋਮਿਓਪੈਥ, ਤੇ ਉਹਨਾਂ ਨੇ ਮੈਨੂੰ ਦਵਾਈ ਦਿੱਤੀ ਤੇ ਕਹਿੰਦੇ ਤੂੰ ਪੜ੍ਹ ਲੈ। ਮੈਂ ਪੜ੍ਹਨਾ ਤੇ ਮੈਂ ਫਿਰ ਲਿਆ ਹੋਮਿਓਪੈਥਿਕ ਡਾਕਟਰ, ਉਹਨਾਂ ਦੇ ਡਾਕਟਰ ਸੀ, ਉਹ ਤਾਂ ਦੱਸਦੇ ਹੋਏ ਮੈਟਰ ਸੀ ਉਦੋਂ, ਮੇਰੇ ਨੰਬਰ ਘੱਟ ਆਏ ਤੇ ਮੈਂ ਫਿਰ ਮੈਡੀਕਲ ਕਰ 4 ਸਾਲ ਬੜੀ ਜੀ। ਤੇ ਮੈਂ ਆਪਣਾ ਟ੍ਰੀਟਮੈਂਟ ਸਭ ਤੋਂ ਪਹਿਲਾਂ ਆਪਣਾ ਐਲਰਜੀ ਦਾ ਕੀਤਾ। ਅੱਛਾ, ਉਹ ਦਿਨ ਗਿਆ, ਅੱਜ ਦਾ ਦਿਨ ਕਹਿੰਦਾ ਕਿੰਨੀ ਠੰਡ ਪੈਂਦੀ, ਬਹੁਤ ਠੰਡ ਪੈਂਦੀ, ਹਲੇ ਪਾਣੀ ਹੈ ਇਸਲਾਮਾਬਾਦ ਤੇ ਤਸੱਵਰ ਨਹੀਂ ਕਰ ਸਕਦਾ ਇੰਨੀ ਠੰਡ। ਉੱਥੇ ਤੇ 5 ਟੈਂਪਰੇਚਰ ਲੱਗਦਾ ਬੰਦੇ। ਸਹੀ ਗੱਲ ਹੈ। ਤੇ ਇੱਥੇ ਤੇ -20 ਦੇਖਿਆ ਸੀ, -10 ਤੇ ਕੰਮ। ਸਹੀ ਗੱਲ ਹੈ, ਤਿਆਰ ਹੋ ਜਾਓ, ਵੈਦਰ ਆ ਰਿਹਾ ਵੈਸੇ ਚੇਂਜ ਹੋ। ਹਾਂ ਨਹੀਂ, ਇਹਨਾਂ ਦੀ ਗੱਲ ਸੁਣਨੀ ਬੜੀ ਜ਼ਰੂਰੀ ਹੈ। ਇਸ ਵਾਸਤੇ ਮੈਂ ਆਪਣੇ ਸਾਰੇ ਸੁਣਨ ਵਾਲੇ ਨੂੰ ਦੇਖਣਾ ਨੂੰ ਦੱਸਣਾ ਚਾਹੁੰਦਾ ਕਿ ਐਲਰਜੀ ਅਗਰ ਹੋ ਜਾਵੇ ਤੇ ਤੁਸੀਂ ਜ਼ਰੂਰ ਰਾਬਤਾ ਕਰੋ। ਬੇਸ਼ੱਕ ਮੇਰੇ ਨਾਲ ਨਾ ਕਰੋ ਜੀ, ਲੇਕਿਨ ਹੋਮਿਓਪੈਥਿਕ ਟ੍ਰੀਟਮੈਂਟ ਨੂੰ ਜ਼ਰੂਰ ਕੰਸੀਡਰ ਕਰੋ। ਉਹ ਤੁਹਾਡੀ ਐਲਰਜੀ ਜਿਹੜੀ ਹੈ ਜੜ ਤੋਂ ਖਤਮ ਕਰ ਦੇਗਾ ਇਨਸ਼ਾਅੱਲਾ ਜੀ, ਔਰ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਹੋਣਗੇ। ਡਾਕਟਰ ਸਾਹਿਬ ਨੂੰ ਕਾਲ ਕਰਨ ਲਈ ਇਹਦਾ ਨੰਬਰ ਸਕਰੀਨ ਤੇ ਹੈਗਾ, 437 225 1974 4372251974। ਕਦੇ ਵੀ ਕਾਲ ਕਰ ਲਿਓ, ਮੈਸੇਜ ਛੱਡ ਦਿਓ ਜੇ ਫੋਨ ਨਾ ਚੱਕਣ, ਕਿਉਂਕਿ ਮਸਰੂਫ ਹੁੰਦੇ ਨੇ, ਪੇਸ਼ੈਂਟ ਆਏ ਹੁੰਦੇ ਆ ਤੇ ਤੁਸੀਂ ਕੋਈ ਫੋਨ ਕੀਤਾ ਚੱਕਿਆ ਨਹੀਂਗਾ, ਮੈਸੇਜ ਜ਼ਰੂਰ ਛੱਡ ਦਿਓ, ਇਹ ਤੁਹਾਨੂੰ ਕਾਲ ਬੈਕ ਜ਼ਰੂਰ ਕਰਨ। ਬਿਲਕੁਲ, ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟ੍ਰੀਟਮੈਂਟ ਹੈ ਨਾ ਵਿਦਾਊਟ ਐਨੀ ਸਾਈਡ ਇਫੈਕਟ, ਇਨਸਾਨ ਤੇ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਚਲੇ ਨਾਲ, ਮੈਂ ਕੱਲ ਪੜ੍ਹਦਾ ਪਿਆ ਸੀ ਹੈਡੋਲ ਸਾਈਡ ਇਫੈਕਟ more than 20 ਸਾਈਡ ਇਫੈਕਟ। ਪੌਲ ਜੀ ਮੈਂ ਤੇ ਪੜ੍ਹ ਕੇ ਹੈਰਾਨ ਹੋ ਗਿਆ, ਪਹਿਲੇ ਹੀ ਮੈਨੂੰ ਪਤਾ ਸੀ ਕਿ ਇੱਕ ਪ੍ਰੋਬਲਮ ਨੂੰ ਠੀਕ ਕਰਨਾ ਤੇ ਜੀ ਉਹਦੇ ਨਾਲ ਤੁਸੀਂ 20 ਸਾਈਡ ਇਫੈਕਟ ਹੋ ਪਾ ਜੀ। ਵਟੇ ਦੇ ਸਾਹਮਣੇ ਇਹ ਜਿਹੜੇ ਗੋਲੀਆਂ ਨੇ ਨਾ ਜੀ ਐਲੋਪੈਥੀ ਦੀਆਂ, ਇਹ ਹੈਗੇ ਤਾਂ ਨਿੱਕੀਆਂ ਨਿੱਕੀਆਂ ਕਿਉਂ, ਪਰ ਉਹ ਪੂਰਾ ਨਾ ਐਕਸਪਲੋਸਿਵ ਭਰਿਆ। ਉਹਦੇ ਚ ਇੰਨੀ ਕੁ ਤਾਕਤ ਹੈ, ਲੋਕੀ ਸੋਚ ਯਾਰ ਮੈਂ ਇੰਨੀ ਗੋਲੀ ਖਾਧੀ ਹੈ, ਪਰ ਇੰਨੀ ਗੋਲੀ ਦੇ ਕਰਨਾ ਕੀ ਹੈ।
ਹੁਣ ਜੇ ਬੁਲਟ ਦੀ ਗੱਲ ਕਰੋ, ਕਿਤੇ ਕਿਸੇ ਮਨੇ ਬੁਲਟ ਐਡੇ ਐਡੇ ਲੰਬੀਆਂ ਹੁੰਦੀਆਂ ਗੋਲੀਆਂ, ਹੁਣ ਕਿ ਨਹੀਂ, ਹੁਣ ਇੰਨੀਆਂ ਕੁ ਹੋ ਗਈਆਂ, ਪਰ ਜ਼ਿਆਦਾ ਫੇਟਲ ਨੇ। ਉਹੀ ਹਾਲ ਹੈ ਇਹਨਾਂ ਦਾ, ਗੋਲੀਆਂ ਦਾ। ਇਹਨਾਂ ਚ ਲੋਕੀ ਇਹਨੂੰ ਸਮਝਦੇ ਨਹੀਂ ਯਾਰ, ਕੈਮੀਕਲ ਭਰੇ। ਅੱਛਾ, ਹੁਣ ਮੈਂ ਤਾਂ ਚੁੱਕੇ ਬੜੀ ਡਿਟੇਲ ਨਾਲ ਇਹਨੂੰ ਪੜ੍ਹਿਆ ਨਾ, ਔਰ ਮੈਂ ਕੁਝ ਸਾਇੰਟਿਸਟ ਹਾਂ ਤੇ ਮੇਰੇ ਤਕਰੀਬਨ 12 ਰਿਸਰਚ ਪੇਪਰ ਨੇ। ਕਿਆ ਬਾਤ। ਇਹਦੇ ਦੀ ਰਿਸਰਚ ਕੀਤੀ ਕਿ ਅਕਸਰ ਪੇਸ਼ੈਂਟ ਸਵਾਲ ਕਰਦੇ ਜੀ ਮਿੱਠੀ ਗੋਲੀ ਉਹਨੇ ਕੀ ਅਸਰ ਕਰਨਾ, ਜਾਂ ਪਾਣੀ ਦੇ ਖੱਤੇ ਦੇ ਨਹੀਂ, ਪਾਣੀ ਦੇ ਖੱਤੇ ਨਹੀਂ। ਸਹੀ ਗੱਲ। ਤੁਸੀਂ ਜਿਹੜੀ ਗੱਲ ਕੀਤੀ ਨਾ, ਬੁਲਟ ਨਹੀਂ, ਇਸ ਐਟਮ ਬੰਬ। ਐਟਮ ਬੰਬ ਹੈ ਜੀ ਇਹ ਗੋਲੀ। ਕਚਾ ਜਿਹੜਾ ਨਾ ਉਹ ਜਿਵੇਂ ਪਾਣੀ ਚ ਪਾਇਦਾ ਨਾ, ਉਹ ਫਿਸ਼ਨ ਹੁੰਦਾ। ਉਹ ਫਿਸ਼ਨ ਜੈਸੇ ਹੁੰਦਾ ਨਾ, ਤੇ ਉਹਦੀ ਜਿਹੜੀ ਪਾਵਰ ਨਾ, ਡਰਗ ਪਾਵਰ ਜਿਹਨੂੰ ਅਸੀਂ ਕਹਿੰਦੇ, ਇਟ ਮਲਟੀਪਲਾਈਜ਼ ਮਿਲੀਅਨਸ ਆਫ ਜੀ। ਤੇ that is why homeopathic is very effective, safe and permanent treatment for any ailments, even if it is chronic जी or acute. Chronic होनी ਜਿਹੜੀ 5-10 ਸਾਲ ਪੁਰਾਣੀ ਬਿਮਾਰੀ, ਹਾਂਜੀ। acute ਹੋਣੀ ਜਿਹੜੀ ਤੁਹਾਨੂੰ ਪਿਛਲੇ ਮਹੀਨੇ ਲੱਗੀ। ਹਾਂਜੀ, ਮੈਂ ਕਹੂੰਗਾ ਇਹ ਨਾ ਸੋਚੋ ਕਿ ਨਿੱਕੇ ਨੇ ਗੋਲੀਆਂ ਨੇ ਨਿੱਕੀ ਸ਼ੀਸ਼ੀ ਪਾਈਆਂ, ਇਹਨਾਂ ਨੇ ਕੀ ਕਰਨਾ ਹੈ। ਹਾਂ, ਬੜਾ ਕੁਝ ਕਰਦੀਆਂ। ਉਹਦੇ ਵਿੱਚ 2 ਬੂੰਦਾਂ ਦਵਾਈ ਪਾਉਂਦੇ, ਹਿਲਾ ਕੇ ਸ਼ੇਕ ਕਰਕੇ ਦਿੰਦੇ ਆ। ਬਿਲਕੁਲ ਜੀ, ਬਿਲਕੁਲ। ਤੇ ਉਹਨੇ ਵੱਟ ਕੱਢਦੇ ਨੇ, ਉਹਨੇ ਵੱਟ ਕੱਢ ਲੈਣੀ। ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ। ਤੇ ਅਲਰਜੀ ਲਈ ਇਹ ਕਿੰਨੀ ਕੁ ਇਫੈਕਟਿਵ ਹੈ ਜੀ? ਅਲਰਜੀ ਵਾਸਤੇ ਮੈਂ ਕਹਿੰਦਾ ਜੀ ਇਹ ਬਹੁਤ ਜ਼ਿਆਦਾ। ਜਿਵੇਂ ਹੁਣ ਹਲੇ ਅਲਰਜੀ ਹੋਣੀ ਸ਼ੁਰੂ ਹੋਣੀ ਹੈ। ਹਾਂਜੀ, ਮੈਂ ਦੇਖਿਆ ਗਵਰਨਮੈਂਟ ਨੇ ਪਹਿਲੇ ਹੀ ਨੋਟਿਸ ਲਗਾਉਣੇ ਸ਼ੁਰੂ ਕਰ ਦਿੱਤੇ ਹੈ। ਫਲੂ ਸ਼ਾਟ 6 ਕਲੀਨਿਕ ਖੋਲਦੇ ਫਲੂ ਸ਼ਾਟ ਦੇ। ਫਲੂ ਸ਼ਾਟ ਕਈ ਲੋਕੀ ਮੰਨਦੇ ਆ, ਉਹਦੇ ਚ ਕਈ ਮੰਨਦੇ ਨਹੀਂ, ਕਈ ਕਹਿੰਦੇ ਫਜ਼ੂਲ ਦੀਆਂ ਕਹਾਣੀਆਂ ਨੇ। ਇਹਨਾਂ ਨੇ ਪੈਸੇ ਬਣਾ ਲੈਣੇ ਆਪਣੇ, ਤੇ ਸਾਨੂੰ ਫਜ਼ੂਲ ਜੀ ਪਾਣੀ ਠੋਕੀ ਜਾਣਾ। ਕਿਉਂਕਿ ਹਲੇ ਵੀ ਉਹ ਕਰੋਨਾ ਦੇ ਉੱਤੇ, ਕੋਵਿਡ ਦੇ ਉੱਤੇ ਬੜੀ ਜ਼ਿਆਦਾ ਆਰਗੂਮੈਂਟ ਚੱਲ ਰਹੀ ਹੈ ਕਿ ਇਹਨਾਂ ਨੇ ਜਿਹੜਾ ਹਿਊਮਨਸ ਦੇ ਨਾਲ ਬੜਾ ਵੱਡਾ ਗਲਤ ਐਕਸਪੈਰੀਮੈਂਟ ਕੀਤਾ। ਇਹਨਾਂ ਨੇ ਨੁਕਸਾਨ ਜ਼ਿਆਦਾ ਕੀਤਾ, ਫਾਇਦਾ ਘੱਟ ਕੀਤਾ। ਇਹ ਪਿੱਛੇ ਬਹਿ ਕੇ ਹੱਸਦੇ ਆ ਤੇ ਸਾਨੂੰ ਇਹਨਾਂ ਨੇ ਗਿਨੀ ਪਿਗ ਬਣਾ ਕੇ ਫਜ਼ੂਲ ਯੂਜ਼ ਕੀਤਾ। ਕਿਸੇ ਦਿਨ ਅੱਜ ਤੋਂ 5, 10, 15, 20 ਸਾਲ ਬਾਅਦ ਇਹਦਾ ਜਿਹੜਾ ਮੁਤਾਲਬਾ ਪੂਰਾ ਹੋਣੇ ਦੀ ਪੂਰੀ ਹਿਸਟਰੀ ਪੱਟੀ ਜਾਣੀ ਹੈ। ਫਿਰ ਉਹਨਾਂ ਨੂੰ ਸ਼ਾਇਦ ਵਾਰ ਕ੍ਰਾਈਮ ਦਾ ਦਰਜਾ ਦਿੱਤਾ ਹੈ ਕਿ ਇਹ ਬੰਦੇ ਨੇ ਕਿੱਦਾਂ ਲੋਕੀ ਹੋਣਗੇ। ਬਿਲਕੁਲ ਸਹੀ ਗੱਲ। ਹੁਣ ਮੈਂ ਇਹ ਕਹਿਣਾ ਚਾਹੁੰਦਾ, ਕਿੰਨੇ ਕੁ ਦੇਰ ਪਹਿਲਾਂ ਜੀ ਹੁਣ ਟ੍ਰਾਂਜੀਸ਼ਨ ਹੋ ਰਹੀ ਹੈ ਨਵੰਬਰ ਤੋਂ ਦਸੰਬਰ, ਤੁਹਾਨੂੰ ਪਤਾ ਇੱਕਦਮ ਹੀ ਇਹਨੇ ਸਰਦੀ ਆ ਗਈ। ਦੇਖੋ ਜੀ, ਇਹਦੇ ਚ ਮੈਂ ਤੁਹਾਨੂੰ ਇਹ ਕਹਾਂਗਾ ਆਪਣੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਵੀ, ਕਿ ਅਗਰ ਤੁਹਾਨੂੰ ਪਿਛਲੇ ਸਾਲ ਕੋਈ ਅਲਰਜੀ ਹੋਈ ਸੀ ਤੇ ਤੁਹਾਨੂੰ ਹੁਣੀ ਟ੍ਰੀਟਮੈਂਟ ਸ਼ੁਰੂ ਕਰ ਦੇਣਾ। ਇੰਤਜ਼ਾਰ ਨਾ ਕਰੋ। ਬੇਸਡ ਔਨ ਦੀ ਪ੍ਰੀਵੀਅਸ ਐਕਸਪੀਰੀਅੰਸ ਜੀ, ਤੇ ਤੁਸੀਂ ਆਪਣੇ ਸਿਮਰਨ ਦਾ ਅੰਦਾਜ਼ ਨੇ ਕੀ ਨਾ ਤੁਹਾਨੂੰ ਜੜੀ ਨੋਜ਼ ਛਿੱਕਾਂ ਆਉਂਦੀਆਂ ਜੀ। ਬੜੀ ਕਾਮਨ ਸਿਮਰਨ ਹੈ ਜਿਹੜੀ ਕਿ ਅੱਜ ਕੱਲ ਆਉਂਦੀ ਹੈ ਜੀ, ਕਿ ਸੁਆ ਜਿਹੜੀ ਹੈ ਨਾ ਉਹ ਛਿੱਕਾਂ ਜੀ। This is the first indication ਕਿ ਤੁਹਾਨੂੰ ਅਲਰਜੀ ਹੋ ਰਹੀ। ਅੱਛਾ, ਸੁਬਹ ਜਿਹੜੀ ਹੈ ਨਾ ਠੰਡ ਜ਼ਿਆਦਾ ਹੁੰਦੀ ਜੀ, ਹਵਾ ਵੀ ਜ਼ਿਆਦਾ ਹੁੰਦੀ, ਰਾਤ ਵੀ ਠੰਡੀ ਹੁੰਦੀ, ਤੇ ਦਿਨੇ ਫਿਰ ਸੂਰਜ ਨਿਕਲ ਆਉਣਾ ਜੀ, ਫਿਰ ਥੋੜੀ ਮਾਈਂਡ ਵਾਰਮ ਹੋ ਜਾਂਦੀ। ਅੱਛਾ, ਤੇ ਅਗਰ ਪਿਛਲੇ ਸਾਲ ਹੋ ਗਈ ਸੀ ਅਲਰਜੀ, this is the ideal time, don't wait till the last moment। ਅੱਛਾ, ਤੇ ਡਾਕਟਰ ਸਾਹਿਬ ਕਿੰਨੀ ਕੁ ਵਾਰੀ ਇਹ ਮੈਡੀਸਨ ਲੈਣੀ ਚਾਹੀਦੀ ਹੈ? ਮਤਲਬ ਕਿੰਨੀ ਕੁ ਪੋਟੈਂਸੀ ਹੈਗੀ ਹੈ ਇਹਦੀ? ਦਾ ਸੀਜ਼ਨ ਇਟ ਡਿਪੈਂਡ ਅਪਨ ਕੇਸ ਟੂ ਕੇਸ ਤੇ ਪੋਟੈਂਸੀ ਕਿੰਨੀ ਦੇਣੀ ਹੈ, ਡੋਜ਼ ਕਿੰਨੀ ਦੇਣੀ ਹੈ ਜੀ। ਨਾਰਮਲੀ ਜਿਹੜਾ ਨਾ ਮੈਂ ਹਾਈ ਪੋਟੈਂਸੀ ਯੂਜ਼ ਕਰਨਾ 14 days ਜੀ, ਲੇਕਿਨ ਡਿਪੈਂਡ ਅਪਨ ਦ ਕੇਸ। ਅੱਛਾ, ਔਰ ਉਹਦੇ ਬਾਅਦ ਮੈਂ ਦੇਣਾ 1 ਮਹੀਨੇ ਦਵਾਈ ਜੀ, ਟੂ ਯੂਜ਼ ਇਟ ਰੈਗੂਲਰਲੀ ਜੀ, once a day or twice a day, again depending on the severity of the condition। ਤੇ ਉਹ ਹਫਤੇ ਬਾਅਦ ਹੀ ਜਿਹੜਾ ਮੈਨੂੰ ਮਰੀਜ਼ ਦਾ ਫੀਵਰ ਲੈਣਾ 10 ਦਿਨ ਬਾਅਦ ਜੀ, ਜਦੋਂ ਮੈਨੂੰ ਫੀਵਰ ਦਿਓ ਉਹ ਕਹਿੰਦੇ ਸਾਨੂੰ ਪਹਿਲੇ ਨਾਲੋਂ ਕੁਛ ਕਹਿੰਦੇ ਨਹੀਂ 50%, ਕੁਛ ਕਹਿੰਦੇ ਨਹੀਂ 75 ਜੀ, ਕਈ ਕਹਿੰਦੇ ਨੇ ਮੈਂ ਤਾਂ ਪੂਰਾ ਨਹੀਂ ਹੁੰਦਾ। ਤੁਸੀਂ ਫੋਲੋ ਅਪ ਕਰਦੇ ਹੋ ਪੇਸ਼ੈਂਟ ਦੇ ਨਾਲ ਰੈਗੂਲਰ ਜੀ? ਐਵਰੀ 10 ਡੇਜ਼। ਇਹ ਨਹੀਂ ਕਿ ਮਹੀਨੇ ਦਵਾਈ ਦੇ ਦਿੱਤੀ ਮੈਂ ਹੁਣ ਮੈਨੂੰ ਕਾਲ ਨਾ ਕਰ। ਅੱਛਾ, ਕਿਉਂਕਿ ਅਗਲਾ ਜਿਹੜਾ ਦੇਣਾ ਹੁੰਦਾ ਨਾ ਰਾਉਂਡ ਆਫ ਮੈਡੀਸਨ ਜੀ, ਮੈਂ ਰਿਕਮੈਂਡ ਕਰਨਾ ਕਿ ਕਮ ਅਜ਼ ਕਮ ਇੱਕ ਕੰਡੀਸ਼ਨ ਵਾਸਤੇ ਕਮ ਅਜ਼ ਕਮ 3 ਮਹੀਨੇ ਦਾ ਰਾਉਂਡ ਲਓ। ਅੱਛਾ ਜੀ, ਤੇ ਫਿਰ ਉਹ ਪਰਮਾਨੈਂਟ ਠੀਕ। ਅੱਛਾ ਅੱਛਾ, ਤੇ ਫਿਰ ਅਗਲੀ ਦਫਾ ਦਵਾਈ ਨਹੀਂ ਲੈਣੀ। ਵੈਰੀ ਨਾਈਸ ਜੀ, ਬੇਸਡ ਔਨ ਮਾਈ ਐਕਸਪੀਰੀਅੰਸ। ਤੇ ਤੁਸੀਂ ਸੁਣ ਰਹੇ ਇਸ ਵਕਤ ਡਾਕਟਰ ਜਮਸ਼ੇਦ ਗੁਲ ਜੀ, ਹੋਮਿਓਪੈਥੀ ਬੜੇ ਚੰਗੇ ਪ੍ਰੈਕਟੀਸ਼ਨਰ ਨੇ। ਕਾਲ ਕਰਨ ਲਈ ਇਹਨਾਂ ਨੂੰ ਜਿਵੇਂ ਤੁਹਾਨੂੰ ਨੰਬਰ ਦੱਸਿਆ ਜੀ ਇਹਨਾਂ ਦਾ 437 225 1974 ਤੇ ਕਾਲ ਕਰਕੇ ਤੁਸੀਂ
ਦਵਾਈ ਲੈ ਸਕਦੇ ਹੋ, ਫੋਨ ਤੇ ਵੀ ਤੁਹਾਨੂੰ ਕੰਸਲਟ ਕਰ ਸਕਦੇ ਆ ਕਿ ਇਹਨਾਂ ਨੇ ਜ਼ਿਆਦਾ ਟੂਟੀਆਂ ਲਾ ਕੇ ਨਹੀਂ ਦੇਖਣਾ ਹੁੰਦਾ ਜਿੰਨਾ ਕੁ ਮੈਨੂੰ ਸਮਝ ਆਉਂਦੀ ਹੈ, ਪਰ ਤੁਸੀਂ ਕੋਸ਼ਿਸ਼ ਕਰੋ ਇਨ ਪਰਸਨ ਆ ਜਾਓ, ਕਿਉਂਕਿ ਕਈ ਗੱਲਾਂ ਇਨ ਪਰਸਨ ਹੱਲ ਹੁੰਦੀਆਂ। ਅਸੀਂ ਇਹ ਗੱਲ ਜਿਹੜੀ ਹੈ ਜਾਰੀ ਰੱਖਾਂਗੇ ਇੱਕ ਛੋਟੀ ਜਿਹੀ ਬ੍ਰੇਕ ਤੋਂ। ਥੋੜਾ ਇੱਥੇ ਪਸੀਨਾ ਜਿਹਾ ਆ ਗਿਆ, ਉਹ ਹੈ ਉਹਦੀ ਗਰਮੀ ਨਾਲ। Get in touch with Rakesh Joshi at 416-213-8600. Joshi provides all the legal advices about ਉਹ ਗੱਲ ਹੋ ਗਈ ਨਾ, ਹੁਣ ਖਤਮ ਹੋ ਗਈ। business law, insurance, notarization and affidavits, wills and trust. Give them a call today, 416-213-8600. ਅੱਛਾ, ਮੈਂ ਕਹਿੰਦੀ ਮਰੀਜ਼ ਆਉਂਦੇ ਕੋਈ ਨਹੀਂ, ਮੈਂ ਕਹਿੰਦਾ ਮਰੀਜ਼ ਆਉਂਦੇ ਨੇ ਉਹ ਠੀਕ ਹੋ ਜਾਂਦੇ। If yes, ਮੈਂ ਦੁਬਾਰਾ ਫਾਲੋ ਕਰਦਾ, ਉਹ ਕਹਿੰਦੇ ਅਸੀਂ ਠੀਕ ਹੋ, ਤੇ ਮੈਂ ਉਹਨਾਂ ਨੂੰ ਕਹਿੰਦਾ ਤਾਂ ਫਿਰ ਰੈਫਰ ਕਰੋ ਕਿਤੇ ਹੋਰ ਕਰਨਾ। office phone number ਫਿਰ ਰੈਫਰ ਕਰਨਾ। 790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24RETV is heard over so many different channels. If you want to promote your business for free, call me at 647-333-2273. Also send your artwork to contact@paulchima.com. We are here to be partners in your business success. 647-333-2273. ਇਸ 24 ਦੇ ਸੋਸ਼ਲ ਟਾਕ ਪ੍ਰੋਗਰਾਮ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ। ਅਸੀਂ ਇਹ ਗੱਲ ਕਰ ਰਹੇ ਹਾਂ ਡਾਕਟਰ ਜਮਸ਼ੇਦ ਗੁਲ ਨਾਲ, ਜਿਹੜੇ ਕਿ ਹੋਮਿਓਪੈਥਿਕ ਪ੍ਰੈਕਟੀਸ਼ਨਰ ਨੇ। ਬਾਨੋ ਹੋਮਿਓਪੈਥਿਕ ਕਲੀਨਿਕ ਇਹਨਾਂ ਦੇ ਬਿਜ਼ਨਸ ਦਾ ਨਾਮ ਹੈ। ਤੁਸੀਂ ਇਹਨਾਂ ਨੂੰ ਕਾਲ ਕਰਨ ਵਾਸਤੇ 437-225-1974 ਬੜਾ ਸਿੱਧਾ ਜਿਹਾ ਨੰਬਰ ਹੈ ਜੀ। ਮੈਂ 2-3 ਵਾਰੀ ਕਿਹਾ ਤੇ ਮੈਨੂੰ ਯਾਦ ਹੋ, ਤੁਸੀਂ ਨੋਟ ਕਰ ਲਵੋ, ਲਿਖ ਲਵੋ 437-225-1975 ਸੌਰੀ 1974। ਉਹਨਾਂ ਵਾਸਤੇ ਜਿਹੜੇ ਅੰਗਰੇਜ਼ੀ ਜਾਣਦੇ 437-225-1974
ਇਹ ਤੁਸੀਂ ਲਿਖ ਕੇ ਆਪਣੇ ਫ੍ਰਿਜ ਤੇ ਚਪਕਾ ਕੇ ਰੱਖ ਲਓ, ਕਦੇ ਵੀ ਜ਼ਰੂਰਤ ਪਏ ਇਹਨਾਂ ਨੂੰ ਕਾਲ ਜ਼ਰੂਰ ਕਰਿਓ, ਅਸੀਂ ਉਹਨਾਂ ਦੇ ਨਾਲ ਆਪਣੀ ਗੱਲਬਾਤ ਜਾਰੀ ਰੱਖਾਂਗੇ। ਜੀ ਡਾਕਟਰ ਸਾਹਿਬ, ਸੋ ਐਲਰਜੀ ਲਈ ਤੁਸੀਂ ਕੀਤੀ ਕਿ ਬੜੀ ਪੋਟੈਂਸੀ ਹੈਗੀ ਹੈ, ਤੁਸੀਂ ਤਾਂ ਮਾਈਕਰੋਬਾਇਓਲੋਜੀ ਪੜ੍ਹੀ ਹੈ ਜੀ, ਇੱਕ ਤੁਸੀਂ ਮਾਈਕਰੋਬਾਇਓਲੋਜੀ ਪੜ੍ਹੀ ਹੈ, ਦੂਸਰੇ ਤੁਸੀਂ ਹੋਮਿਓਪੈਥਿਕ ਚਲੇ ਗਏ, ਸੋ ਇਹ ਤਾਂ ਬੜਾ ਲੀਥਲ ਕੰਬੀਨੇਸ਼ਨ ਹੈ ਤੁਹਾਡੀ ਐਜੂਕੇਸ਼ਨ ਦਾ, ਵੀ ਤੁਹਾਨੂੰ ਪਤਾ ਹੈ ਕਿ ਇਹ ਮਾਈਕਰੋਬ ਜਿਹੜਾ ਹੈ ਨਾ ਇਹਨੇ ਕਿੱਧਰ ਨੂੰ ਪੂੰਛ ਲਾਣੀ, ਤੁਸੀਂ ਕਿੱਦਾਂ ਨੂੰ ਫੜਨਾ ਹੈ। बस एक कोई मैं कहना हो सर आप करम है माँ बाप का बड़ा एहसान मनना ते वजह से मैं बड़े मुश्किल हालात च, लेकिन फिर भी उन्होंने मैं तो क्या बात है। इस वास्ते मैं अपनी क्लिनिक का नाम रखे अपनी मदर के नाम से, अच्छा, वानो मेमोरियल होम्योपैथिक, वानो मेमोरियल होम्योपैथिक जी उन्होंने याद है। बहुत वधिया। ਹੁਣ ਇਹਦੇ ਮੈਂ ਆਖਰ ਵਿੱਚ ਆ ਕੇ ਇਹੀ ਗੱਲ ਕਰਨਾ ਚਾਹੁੰਦਾ ਕਿ ਮੇਰੇ ਸੁਣਨ ਵਾਲੇ ਦੇਖਣਗੇ ਇਹ ਨਾ ਸਮਝਣਗੇ ਇਸ ਬਿਮਾਰੀ ਦਾ ਇਲਾਜ ਨਹੀਂ, ਰੱਬ ਨੇ ਹਰ ਬਿਮਾਰੀ ਪੈਦਾ ਕੀਤੀ ਹੈ, ਉਹਦਾ ਕੋਈ ਨਾ ਕੋਈ ਤਰੀਕਾ ਜੀ, ਹਰ ਜ਼ਹਿਰ ਦਾ ਕੋਈ ਨਾ ਕੋਈ ਤਰੀਕਾ ਹੁੰਦਾ, ਬਿਲਕੁਲ ਠੀਕ ਹੈ। ਇਸ ਵਾਸਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਕੋਈ ਕਿਸੇ ਕਿਸਮ ਦੀ ਬਿਮਾਰੀ ਹੋਵੇ ਇੱਕ ਦਫਾ ਟਰਾਈ ਜ਼ਰੂਰ ਕਰੋ, क्योंकि कोशिश करना जरा वो साडा फर्ज है जी, शफा मिले ना मिले वो रब का काम। बिल्कुल सही गल। और मेरे को कई दफा बड़े मायूस मरीज जी जी असी तो हर पासे जा चुके हैं, असि होम्योपैथी भी लै चुके हैं, इंडिया तो पेशेंट ने वो भी आने ने जी जी इन्हें को फलाने डॉक्टर ने दवाई ली थी जी, ये भी लै चुके ये भी लै चुके, मैं जी ठीक है तुम लै चुके हो हूँ जो मेरे को आए जी, तो आखिरी दफा से मेरे नाल जी फायदा ਤੁਹਾਨੂੰ ਜ਼ਰੂਰ ਹੋਵੇਗਾ, 99% ਮੈਂ ਤੁਹਾਨੂੰ ਕਰ ਦੇਣਾ, ਨੁਕਸਾਨ ਨਹੀਂ ਕੋਈ ਜੀ, ਤੇ ਜੇ ਨੁਕਸਾਨ ਨਹੀਂ ਹੁੰਦਾ ਕਿਸੇ ਬਿਜ਼ਨਸ ਦਾ ਉਹਨੂੰ ਕਰਨ ਦੇ ਫਾਇਦੇ ਕਰਨ ਕੋਈ ਨੁਕਸਾਨ ਨਹੀਂ। ਮੈਨੂੰ ਪਤਾ ਹੀ ਹੋਮਿਓਪੈਥੀ ਕੋਈ ਰਿਐਕਸ਼ਨ ਨਹੀਂ ਕਰਦੀ, ਕੋਈ ਰਿਐਕਸ਼ਨ ਨਹੀਂ, ਇਹਦੇ ਬਾਰੇ ਤਾਂ ਮੇਰਾ ਸਾਰਾ ਸੰਸਾਰ ਜਾਣਦਾ, ਪਰ ਸਿਰਫ ਇਹ ਹੈ ਕਿ ਲੋਕਾਂ ਨੂੰ ਸਪੀਡ ਦੇ ਨਾਲ ਬੜਾ ਪਿਆਰ। ਅੱਛਾ, ਸਪੀਡ ਦੇ ਨਾਲ ਜਿਹੜਾ ਨਾ ਉਹ ਮੈਂ ਤੁਹਾਨੂੰ ਦੱਸਦਾ ਕਿ ਇਹ ਬੜੀ ਕਲਾਸਿਕਲ ਥਿਊਰੀ ਹੈ ਕਿ ਹੋਮਿਓਪੈਥਿਕ ਇਜ਼ ਅ ਵੈਰੀ ਸਲੋ ਮੈਥਡ ਆਫ ਟ੍ਰੀਟਮੈਂਟ जी। ਜਦੋਂ ਕਿ ਮੇਰੀ ਮੈਂ ਆਪਣੀ ਨਵੀਂ ਥਿਊਰੀ ਜਿਹੜੀ ਮੈਂ ਕੋਈ ਬਿਗ ਸ਼ਾਟ ਨਹੀਂ ਹਾਂ ਵੈਸੇ, ਬੜੇ ਬੜੇ ਮੇਰੇ ਕੋਲ ਵੱਡੇ ਪੜ੍ਹੇ ਲਿਖੇ ਮੌਜੂਦ ਨੇ ਜੀ, ਲੇਕਿਨ ਜਿਹੜਾ ਮੇਰਾ ਤਜਰਬਾ ਹੈ ਨਾ ਕਿ ਇਹ ਉਹ ਅਪਰੋਚ ਜਿਹੜੀ ਸੀ ਉਸੇ ਸਿੰਗਲ ਰੈਮੇਡੀ ਇਹ ਹਰ ਬਿਮਾਰੀ ਇੱਕ ਸਿੰਗਲ ਦਵਾਈ ਦਿਓ ਉਹ ਸਲੋ ਕਰਦੀ ਹੈ ਜੀ, ਲੇਕਿन मेरी ਜਿਹੜੀ ਮੈਂ ਨਵੀਂ ਥਿਊਰੀ ਬਣਾਈ ਹੈ ਆਪਣੀ ਇਸੇ कॉम्बिनेशन अप्रोच। अच्छा, कॉम्बिनेशन अप्रोच कि एक बीमारी नूं ठीक करने वास्ते साडे कॉम्बिनेशन ऑफ होम्योपैथिक मेडिसिन दे सके जी, ये कि मैं घट्टो घट एटलीस्ट 3 होम्योपैथिक मेडिसिन कमाई। अच्छा, फिर ਉਹਦੀ पोटेंसी एप्रोप्रिएट सेलेक्ट की जाती है जी, वो तो लैके जिस मैं तुहानू पहले दस्सिया कि आई गेट द रिजल्ट विद इन 24 आवर सम टाइम जी, अगर 24 आवर नहीं तो विद इन फर्स्ट वीक डेफिनेटली ਤੁਹਾਨੂੰ ਸਾਈਨ ਦਿਖਣੇ ਚਾਹੀਦੇ, ਸਾਈਨ ਨਜ਼ਰ ਆਉਂਦੇ, ਉਹ ਸਿੰਪਟਮ ਜਿਹੜੀਆਂ ਤੁਹਾਡੀਆਂ ਰਿਡਿਊਸ ਹੋਣਗੀਆਂ, ਤੇ ਦਿਸ ਇਜ਼ ਮੈਜੋਰਿਟੀ ਆਫ ਮਾਈ ਪੇਸ਼ੈਂਟ ਸੇਡ ਕਿ ਜੀ ਅਸੀਂ ਦੱਸਦੇ ਹਾਂ ਬਹੁਤ ਬਿਹਤਰ ਤਰੀਕਾ ਜੀ। ਤੇ ਕੰਬੀਨੇਸ਼ਨ ਅਪਰੋਚ ਜਿਹੜੀ ਹੈ ਨਾ ਇਸ ਚੀਜ਼ ਨੂੰ ਨਿਗੇਟ ਕਰਦੀ ਹੈ ਕਿ ਹੋਮਿਓਪੈਥਿਕ ਮੈਡੀਸਨ ਇਜ਼ ਅ ਵੈਰੀ ਸਲੋ ਟ੍ਰੀਟਮੈਂਟ, ਇਟ ਇਜ਼ ਨਾਟ, ਬਟ ਇਟ डिपेंड अपॉन दी इंडिविजुअल बॉडी रिस्पॉन्स जी, मरीज की बॉडी ने किस तरह रिस्पॉन्ड किया जी, और ताड़ी परसेंट केड़ी जी फर्क कहता 1% भी कम नहीं कर रही जी, तो वी हैव लाइन ऑफ पोटेंसीज ਜਿਹੜੀ ਕਿ ਅਸੀਂ यूज कर सकते। अगर ਅੱਜ मैं किसी ਨੂੰ ਦਿੱਤੀ मतलब पुराने जमाने की ਹੁੰਦਾ ਸੀ ਹਾਂ ਹੋਮਿਓਪੈਥੀ डिजीज नहीं 30%, मैं आज तक कभी 30% यूज नहीं। अच्छा, क्योंकि वो इफेक्ट ही नहीं करता, इतनी ड्रग इंटॉक्सिकेशन हो चुकी है लोगों के जिस्म में कि 30% ही होम्योपैथी असर नहीं करता। पर कई बंदे हले भी दे रहे हैं कि चलो बंदा मुड़ के आऊगा फिर 4 रुपए, बस कमर्शियल माइंडसेट हो, कमर्शियल माइंडसेट, सर्विस माइंडसेट नहीं है। नहीं तो मेरा तो माइंडसेट है कि मैं मरीज को वो दवाई दवा जी, वो पता नहीं दवा जिन्हें नाल ओनू आना होवे सिर्फ सेफ्टी है, यही चंगी अप्रोच है क्योंकि तुसी ओदी बेहतरी देख रहे हो, मैं ओदी बेहतरी, क्योंकि किसी ਦਾ ਇੱਕ ਸਰੀਰ ਹੈ ਉਸ ਸਰੀਰ ਨਾਲ ਖਿਲਵਾੜ ਨਹੀਂ ਕਰਨਾ ਹੈਗਾ, ਉਹਦੇ ਨਾਲ ਇਹੋ ਜਿਹਾ ਕੰਮ ਨਾ ਕਰੋ ਕਿ ਆਪਣੇ ਪੈਸੇ ਬਣਾਉਣ ਲਈ ਉਹ ਵਿਚਾਰੇ ਨੂੰ ਭੰਬਲ ਭੁਸੇ ਚ ਪਾ। ਬਿਲਕੁਲ। ਹੁਣ ਫਿਰ ਤੁਸੀਂ ਇਹ ਗੱਲ ਜਿਹੜੀ ਕੀਤੀ ਹੈ ਨਾ, ਮੇਰੇ ਆਪਣੇ ਡਾਕਟਰ ਹਜ਼ਾਰ ਨੇ ਜੀ,
कि मनु आज तो 13 साल पहले एक स्ट्रोक हुए, बड़ा शदीद स्ट्रोक हुए। अच्छा जी। और आज कोई मेरा बोल नहीं पीछे जाते कहने तो फील करते मन स्ट्रोक हुए। ਸਟ੍ਰੋਕ ਨਾਲ ਤੇ ਲੋਕਾਂ ਨੂੰ ਪੈਰਾਲਿਸਿਸ ਤੱਕ ਵੀ ਹੋਏ, हो जाना है, जबान चली जाती है, ਜ਼ਬਾਨ ਚਲੀ ਜਾਂਦੀ ਹੈ, सब कुछ हो जाना, ਤੁਹਾਡੀ ਬੋਡੀ ਦੀ ਡਿਸਫਿਗਰਮੈਂਟ ਹੋ ਜਾਂਦੀ ਹੈ। कुछ फील करते कोई ਨਾ मैं 8 से 9 टोरंटो जनरल हॉस्पिटल 15 दिन उदों ਜੀ, ते मैं हॉस्पिटल ही अपनी दवाई ਇਹ ਤਾਂ ਟੋਸਟ ਮਾਸਟਰ ਮੇਰੀ ਪੂਰਾ ਖੜਕਦੇ ਆ ਕਹਿੰਦੇ ਖਬਰਦਾਰ ਇਦਾਂ ਨਹੀਂ ਕਰਨਾ, ਇਦਾਂ ਕਰਨਾ। ते ਉਹ ਜਨਾਬ ਡਾਕਟਰ ਨੇ ਮੈਨੂੰ ਕਿਹਾ ਜੀ ਤੂੰ ਕਿਹੜੀ ਦਵਾਈ ਲੈ ਲੈ ਜੀ। ਮੈਂ ਕਿਹਾ ਜੀ ਮੈਂ ਹੋਮਿਓਪੈਥਿਕ ਸਪੈਸ਼ਲਿਸਟ ਹਾਂ और मैं अपनी दवाई ਲੈ जी। ਤੇ आई मेड द सेल्स होमोपैथी। तो कहना it is just a water. I said you think it is water, but for me it is a highest form of the medicine available in the world. It is safe without any side effect जी। ਤੇ ਉਹਨੇ ਮੈਨੂੰ ਰੋਕਿਆ ਨਹੀਂ ਜੀ, ਕਿਉਂਕਿ ਮੈਂ ਆਪਣੀ ਮਨ ਲੈ ਗਿਆ ਤੇ ਉਹਦੇ ਬਾਅਦ ਮੈਂ ਅੱਜ ਤੱਕ ਉਹ ਦਵਾਈ ਲੈ ਕਿਉਂਕਿ ਉਹਦੀ ਮਿਕਦਾਰ ਘਟ ਗਈ ਹੈ ਬਹੁਤ ਜੀ। ਮੈਂ ਕਈ ਦਿਨ ਭੁੱਲ ਵੀ ਜਾਣਾ, ਮੈਂ ਕਹਿੰਦਾ ਨਹੀਂ ਯਾਰ ਠੀਕ ਹੋ ਗਈ। ਉਹ ਫਿਰ ਮੇਰੇ ਬੱਚੇ ਮੇਰੀ ਬੇਟੀ ਜੀ ਜਿਹੜੇ ਪਿੱਛੇ ਪੈ ਨੇ ਦਵਾਈ ਨਹੀਂ ਲਈ, ਤੁਸੀਂ ਦਵਾਈ ਨਹੀਂ ਲਈ, ਦਵਾਈ ਲਵੋ ਕਿਉਂਕਿ देयर आर चांसेस ऑफ रिलैप्स। सो जब हो जाए ना वो बंदा जरा फिर दोबारा पोस्ट ਲੈਪਸ ਹੋਇਆ। ਪਰ 13 ਸਾਲ ਲੰਬਾ ਵਕਤ ਹੈ ਜੀ, और ਮਾਸ਼ਾਅੱਲਾ ਤੁਸੀਂ ਬੜੇ ਤੰਦਰੁਸਤ ਤੇ ਹੈਂਡਸਮ ਲੱਗ ਰਹੇ। इट्स ऑल ब्लेसिंग ऑफ ਜੀ आई विल नॉट ਜਿਹੜਾ ਤੁਹਾਡੀ ਇਹ ਜਿਹੜੀ ਗੈਟਅਪ ਹੈ ਨਾ, ਮੈਨੂੰ ਅੱਜ ਉਹ ਦੇਵਾਨੰਦ ਨੂੰ ਯਾਦ ਕਰਾ ਰਿਹਾ, ਜਿਹੜਾ ਹਿੰਦੀ ਫਿਲਮਾਂ ਦਾ ਐਕਟਰ। ਤੇ ਗੁਲ ਸਾਹਿਬ, ਦੋ ਮੇਜਰ ਬਿਮਾਰੀਆਂ ਜਾਂ ਕਹਿ ਲਓ ਕਿ ਬਿਹੇਵੀਅਰਲ ਚੇਂਜ, ਇੱਕ ਤਾਂ ਬਿਹੇਵੀਅਰਲ ਹੀ ਹੈ ਸਾਰਾ, ਜਿਵੇਂ ਕਿ ਮੈਂਟਲ ਸਟੇਟ ਹੋ ਗਈ, ਡਿਪਰੈਸ਼ਨ ਹੋ ਗਈ ਠੀਕ ਹੈ। ਇੱਕ ਤਾਂ ਇਹ ਹੈਗੀ ਹੈ, ਇੱਕ ਜਿਹਨੂੰ ADHD ਕਹਿੰਦੇ ਅੱਜ ਕੱਲ, ਅਟੈਂਸ਼ਨ ਡੈਫੀਸ਼ੀਐਂਸੀ, ਕੀ ਹੈ ਜੀ ADHD ਸਿੰਡਰੋਮ ਕਰਕੇ ਜਿੱਦਾਂ ਕਰਕੇ ਨਾ, ਹਾਈਪਰ ਅਟੈਂਸ਼ਨ ADHD ਅਟੈਂਸ਼ਨ ਡੈਫੀਸ਼ੀਐਂਸੀ ਹਾਈਪਰ सिंड्रोम ਕੁਛ ਦਾ ਕਰਕੇ ਆ ADHD। ਸੌਰੀ ਮੈਂ ਮੇਰੇ ਦਿਮਾਗ 'ਚ ਨਾ ਘੁੰਮ ਰਹੀ ਹੈ ਪਰ ਨਾ ਅੱਕਾ ਨਹੀਂ ਆ। ਪਰ ADHD ਵਿੱਚ ਲੋਕਾਂ ਨੇ ਫੋਕਸ ਘੱਟ ਹੋਣਾ। ਮੈਂਟਲ ਹੈਲਥ ਵਾਸਤੇ ਹੋਮਿਓਪੈਥੀ ਕਿੱਦਾਂ ਮਦਦ ਕਰੂ? मेंटल हेल्थ से सर जी मैं सब बोलता हूँ कि ऐसे जबरदस्त मेडिसिन दस है आजकल की दुनिया पर्टिकुलरली कहना मैंने तुसी दसो कि बंदा इस प्रॉब्लम को सफर नहीं करता, ਸਾਰੇ ਕਰਦੇ ਸਭ, हर बंदा कोई जाहिर करे या ना करे। ਡਾਕਟਰ ਵੇਲੀਅਮ ਦੇ ਕੇ ਤੋੜ ਦਿੰਦੇ, ਉਹ ਵੇ ਲੈਣੇ ਨੀਂਦ ਦੀ ਗੋਲੀ ਹਾਂਜੀ ਨੀਂਦ ਖਾ ਕੇ ਸੋ ਰੈਸਟ ਕਰੋ ਠੀਕ ਹੋ ਜਾਏ, ਲੇਕਿਨ ਗੋਲੀ ਨਾਲ ਰੈਸਟ ਕਰੋ। ਪਰ ਉਹ ਜਿਹੜੀ ਜੜ ਆ ਉਹ ਉੱਥੇ ਤੇ ADHD ਦੀ ਮੇਰੇ ਕੋਲ 2-3 ਬਲਕਿ ਜ਼ਿਆਦਾ 5-6 ਮਰੀਜ਼ ਨੇ ਤੇ ਉਹਨਾਂ ਟੈਨਸ਼ਨ ਦੀ ਪ੍ਰੋਬਲਮ ਸੀ, ਕੋਲ ਸੇ ਰਿਸੀ ਕਰ ਸਕਦੇ ਤੇ ਡੈਫੀਨਿਟਲੀ ਮੈਂਟਲ ਇਸ਼ੂ ਵੀ ਹੈ ਕਿ ਉਹਨਾਂ ਨੇ ਇਸ਼ੂ ਲਈ ਉਹਨਾਂ ਨੇ ਫੋਨ ਕੇ ਬਾਅਦ ਰੂਟ ਕੋ ਜੀ। ਜਦੋਂ ਤੁਸੀਂ ਕਿਸੇ ਮੈਂਟਲ ਇਸ਼ੂ ਨੂੰ ਚੀਜ਼ ਕਰ ਰਹੇ ਹੋ ਉਹਦੀ ਰੂਟ ਕਰਕੇ ਨਹੀਂ ਜਾਓਗੇ ਜੀ, ਉਦੋਂ ਤੱਕ ਉਹ ਠੀਕ ਨਹੀਂ ਤੇ ਅਗਰ ਹੋਮਿਓਪੈਥੀ ਵੀ ਤੁਸੀਂ ਸਹੀ ਪ੍ਰੋਪਰ ਪ੍ਰੈਸਕ੍ਰਾਈਬ ਨਹੀਂ ਕਰੋਗੇ ਉਹ ਵੀ ਠੀਕ ਨਹੀਂ। इस बार जरूरी है कि किसी भी ऐसे पेशेंट को ट्रीट करना से ਉਹਦਾ ਇੱਕ ਇੰਟਰਵਿਊ ਲਾਜ਼ਮੀ ਕਰੋ। ਤੁਸੀਂ ਫਿਰ ਇਹੋ ਜਿਹੇ ਬੰਦੇ ਦੀ ਸਾਈਕੋਲੋਜੀਕਲ ਇਵੈਲੂਏਸ਼ਨ ਕਰਦੇ ਹੋ ਕਿਉਂਕਿ ਮਾਈਂਡਸੈਟ ਦੀ ਗੇਮ ਚੱਲ ਰਹੀ ਹੈ, ਪਤਾ ਨਹੀਂ ਕਿਹੜੇ ਬ੍ਰੇਨ ਚ ਟ੍ਰਿਗਰਸ ਹੈਗੇ ਆ ਜਿਹੜੇ ਕਿਸੇ ਬੰਦੇ ਨੂੰ ਡਿਪਰੈਸ ਕਰ ਦਿੰਦੇ ਆ ਜਾਂ ਉਹਨੂੰ ਹਾਈਪਰ ਐਕਟਿਵ ਕਰ ਦਿੰਦੇ ਆ, ਜਿਹੜੇ ਕਿ ਸੁਪਰੈਸ ਕਰਨੇ ਜ਼ਰੂਰੀ। ਮੈਂ ਬਿਲਕੁਲ ਤੁਸੀਂ ਸਹੀ ਗੱਲ ਕੀਤੀ ਕਿ ਇਸ ਬੰਦੇ ਇਹੋ ਜਿਹੇ ਕਿਸੇ ਮੂਵੀ ਦੇਖਿਆ ਉਹਦੀ इवेल्युएशन करनी पड़ेगी जी। तो फिर सबसे अच्छा देखना बनना है कि लेवल है स्ट्रेस जी, क्योंकि ब्रेन है ना मेरा सारा जी, तो बहुत सारी ऐसे हार्मोन्स काम करते हैं एक्टिव रखने जी। तो देखना पड़ना है कि क्या हार्मोन नहीं प्रोड्यूस होता जिस वजह नाल उन्होंने जेड़ा ब्रेन प्रॉब्लम नहीं कर रहा, ब्रेन प्रॉब्लम कर रहे हैं लेकिन उस हार्मोन ना होने तो पहले ਤੁਸੀਂ ਉਹਨੂੰ ਹਾਰਮੋਨ ਠੀਕ ਕਰੋਗੇ ਫਿਰ ਤੁਹਾਡੀ ਮੈਂਟਲ ਉਹਨੂੰ ਕੋਈ ਨਾ ਕੋਈ ਇੰਪਲਸ ਨਹੀਂ ਜਾ ਰਹੀ ਜਿਹਦੇ ਥੋੜਾ ਜਿਹਾ। ਮੈਂ ਪਿੱਛੇ ਦੇਖ ਰਿਹਾ ਸੀ ਇੱਕ ਵੀਡੀਓਜ਼ ਬਣੀਆਂ ਨੇ ਬੋਡੀ ਉੱਤੇ, ਹਿਊਮਨ ਬੋਡੀ ਉੱਤੇ, ਨੈਟਫਲਿਕਸ ਤੇ ਨੇ, ਦੇਖਣ ਵਾਲੇ ਨੇ। ਉਹਦੇ ਚ ਮੈਂ ਹੈਰਾਨ ਹੋ ਗਿਆ ਸੁਣ ਕੇ ਕਿ 80% ਬ੍ਰੇਨ ਚ ਸਿਰਫ ਪਾਣੀ,
ਬਿਲਕੁਲ ਪਾਣੀ ਤੇ ਇਹਦੀ ਕੰਸਿਸਟੈਂਸੀ ਹੁੰਦੀ ਹੈ ਜਿਵੇਂ ਆਪਾਂ ਜੈਲ ਜੀ ਲੈਨੇ ਆ ਖਾਣ ਵਾਲੀ, ਉਹਨਾਂ ਦੀ ਕੰਸਿਸਟੈਂਸੀ ਹੈ। ਤੇ ਰੱਬ ਨੇ ਦੇਖ ਲਓ ਇੰਨਾ ਸੌਫਟ ਮਟੀਰੀਅਲ ਟੌਪ ਤੇ ਟਿਕਾਇਆ ਤੇ ਜਲਦੀ ਉਹਦੀ ਖਰਾਬ ਨਹੀਂ ਹੋਣੀ। ਨਹੀਂ ਖਰਾਬ ਖਰਾਬ ਹੋ ਜਾਏ ਫਿਰ ਕਿਹਨੂੰ ਨਾਲ ਲੈ ਨਹੀਂ ਉਹਦਾ ਆਪਣੇ। ਬਿਲਕੁਲ ਸਹੀ ਗੱਲ ਹੈ। ਅਵਲ ਤੇ ਇਹ ਖਰਾਬ ਹੋਣਾ ਨਹੀਂ ਜੀ, ਉਹ ਖਰਾਬ ਹੋਣ ਤੋਂ ਪਹਿਲੇ ਤੁਹਾਨੂੰ ਮੈਸੇਜ ਭੇਜਦਾ ਇਹਦੇ ਫੇਲ ਸੇਫ ਸਿਸਟਮ ਫਿੱਟ ਹੋਏ ਹੋਏ। ਹਾਂ ਬਿਲਕੁਲ ਇਹ ਆਟੋ ਜਿਹੜਾ ਨਾ ਰਿਕਵਰੀ ਕਰ ਪ੍ਰੋਸੈਸਰ ਹੈ ਤੁਹਾਡੇ ਬਿਲਕੁਲ ਕੰਪਿਊਟਰ ਕੰਪਿਊਟਰ ਕਿਉਂ ਕਿਹਾ ਜਾਂਦਾ ਹੈ ਮੈਂ CPU ਹਾਰਟ ਆਫ ਕੰਪਿਊਟਰ ਸਿਸਟਮ। ਤੇ ਇਸ ਵਾਸਤੇ ਉਹ ਤੁਹਾਨੂੰ ਦੱਸਦਾ ਹੈ ਕਿ ਹੁਣ ਇਹ ਹੋ ਰਿਹਾ ਭਾਈ ਸੁਤਾ ਪਿਆ ਤੇ ਜਾਗ ਇਸ ਤੋਂ ਪਹਿਲੇ ਕਿ ਮੈਂ ਫੇਲ ਹੋ ਜਾਵਾਂ ਤੇ ਤੂੰ ਕੁਛ ਕਰ ਜੀ। ਅਗਰ ਅਸੀਂ ਉਹਨੂੰ ਸਮਝ ਆਈਏ ਤੇ ਕੰਸਲਟ ਕਰ ਲਈਏ ਕਿਸੇ ਨਾਲ। ਹੁਣ ਇੱਕ ਹੋਰ ਐਸਾ ਮੈਂ ਗੱਲ ਅੱਜ ਕੱਲ ਇੰਨਾ ਕਾਮਨ ਹੈ सोशल मीडिया हर बच्चे के हाथ में तो मारते ने अपने सिलेंडर वो धोया जाए। दिस इज वेरी डेंजरस है क्योंकि जेडी मैं नहीं कहना कि यूट्यूब गलत है या सोशल मीडिया गलत है लेकिन मानो उधर यकीन कर लेना दिस इज रॉन्ग। देखो जी ਉਹਨਾਂ ਥੱਲੇ ਵੀ ਡਿਸਕਲੇਮਰ ਲਿਖਿਆ ਹੁੰਦਾ ਦਿਸ ਇਜ਼ ਨਾਟ ਮੈਡੀਕਲ ਐਡਵਾਈਸ। ਹਾਂਜੀ ਉਹ ਵੀ ਆਪਣੀ ਜਾਨ ਬਚਾਉਂਦੇ ਆ। तो ਮੈਡੀਕਲ ਐਡਵਾਈਸ ਨਹੀਂ ਗੀ ਤੇ ਭਾਈ ਮੈਡੀਕਲ ਐਡਵਾਈਸ ਲਓ ਨਾ ਜਾ ਕੇ। ਹਾਂਜੀ ਬਿਲਕੁਲ ਇਹੀ ਤਾਂ ਕਹਿ ਰਹੇ ਤੁਹਾਨੂੰ ਕਿ ਮੈਡੀਕਲ ਐਡਵਾਈਸ ਨਹੀਂ ਪਰ ਜਾ ਕੇ ਲਿਆਓ। ਜੇ ਤੁਸੀਂ ਇਹ ਲਿਖ ਦੋ ਨਾ ਜੀ ਇੰਟਰਨੈਟ ਦੇ ਉੱਤੇ ਕਿ what time I should sleep bed ਤੁਹਾਨੂੰ 50 ਡਿਫਰੈਂਟ ਓਪੀਨੀਅਨ ਮਿਲ ਜਾਣਗੇ। ਨਹੀਂ ਤੁਸੀਂ ਦੇਖੋ ਜੀ ਹਾਊ ਮੈਨੀ ਆਵਰ ਸ਼ੁੱਡ ਇੰਡੀਵਿਜੂਅਲ ਸਲੀਪ। ਕੋਈ 6 ਘੰਟੇ ਕੋਈ 8 ਘੰਟੇ ਕੋਈ ਫਰਕ ਨਹੀਂ ਪੈਂਦਾ 2 ਘੰਟੇ ਕਾਫੀ ਹੈ। जी वाकई कई बंदा की नींद जी 2 घंटे सोना गहरी नहीं। सर जी मैं एक किताब पढ़ ली मॉर्निंग मिनट करके सीगी वो मैंने अपनी आप नू 4 घंटे दे स्लीपिंग पैटर्न दे पा। अच्छा तो मैं बड़ा खुश कि राती 12 बजे सुता सवेरे 4 बजे उठ गया। उठ के बुक पढ़ी एक्सरसाइज की प्रोडक्टिविटी हो गई अपना काम शुरू किया। जब तक दुनिया उठी वो तो मैं 4 घंटे अगे चला। हाँ सही है वो महीना वो करता रहे। महीने 1.5 महीने बाद मैनू इहो जिहा गेड़ा पिया मेरी अज तक सूत नहीं गई। देख लो एक गल मैं कर रहा 2018-17 5 साल पहला मेरी बांह च पेन होया। आई वेंट टू थ्रू सो मेनी टेस्ट वो कहते शायद इन्हू अटैक हो गए। सारे टेस्ट किए कुछ नहीं मिले। बॉडी मेरी वियर्ड एक्ट करने लगी। मैनू एक्यूपंक्चर ते लाता उन्हें मेरे नर्वां उल्टियां सीधे कर दी। हुण मेरे क्रैम्प्स हो जाने। अच्छा अचानक किसी पर्टिकुलर एंगल ते मैं कोई चीज फड़ भी लवां ना तो मेरा हाथ लॉक हो जाए। फिर मैनू दूजे हथ नाल खोलना कई बार यह सिचुएशन आ जाती वो मुड़ के सैट ही नहीं बैठे। इस करके मैं ये कहना चाहूंगा मैं किताब दे उत्ते यकीन किया। मैं नहीं कहना कि ऑथर का की तजर्बा से की नहीं सीगा पर उन्हें जनरलाइज कर दिता गया तो मैं इन्ना प्रभावित होया ਉਹਦੇ ਨਾਲ कि मैं अज तक सफर कर मुड़ के मैं सैट नहीं होया। मैं इन्नी सोहनी वर्कआउट करता जी मेरी वर्कआउट टुट गई पेन टुट गया मेरा हार्ट रेट बढ़ना शुरू हो गया ते आई नॉट बीन एबल टू गो बैक टू माई प्रीवियस सैल्फ जी मैं सीगा। सो मैं यही गल करी जी डॉक्टर साहब कह रहे हैं कि इंटरनेट नूं देखो स्वाद लवो पर डिसीजन लिए वो चीज ठीक नहीं गी। डिसीजन ਲਈ ਤੁਹਾਡੇ ਕੋਲ ਕੁਆਲੀਫਾਈਡ ਪ੍ਰੈਕਟੀਸ਼ਨਰ ਹੋਣਾ ਜ਼ਰੂਰੀ ਹੈ। ਇਹ ਤੇ ਬਹੁਤ ਜ਼ਰੂਰੀ ਹੈ। ਜਿੱਥੇ ਮਰਜ਼ੀ ਜਾਓ ਜੇ ਹੋਮਿਓਪੈਥੀ ਪਸੰਦ ਨਹੀਂ ਐਲੋਪੈਥੀ ਚਲੇ ਜਾਓ ਆਯੁਰਵੈਦਿਕ ਤੇ ਚਲੇ ਜਾਓ ਠੀਕ ਹੈ। ਪਰ ਜਿਹੜੀ ਗੱਲ ਹੈ ਕਿ ਗੋ ਫॉर ਪ੍ਰੋਪਰ ਐਡਵਾਈਸ ਜੀ ਪ੍ਰੋਫੈਸ਼ਨਲ ਆਪ ਨਾ ਡਾਕਟਰ ਬਣ ਜਾਓ ਕਿ ਮੈਨੂੰ ਪਤਾ ਨਹੀਂ ਬੁਖਾਰ ਹੋਇਆ ਪੈਰਾਸਟਾਮੋਲ ਲੈ ਲਓ ਜੀ ਬੋਡੀ ਇਹ ਕਹਿੰਦਾ ਆਈਬੂਜੈਸਿਕ ਲੈ ਲਓ ਜੀ ਆਈਬੂਬਰੂਫਨ ਲੈ ਲਓ ਜੀ ਜੇ ਮੈਨੂੰ ਅਲਰਜੀ ਦਾ ਸਿਟਰਨ ਕੀ ਆ ਗੋਲੀ ਮਿਲਦੀ ਹੈ ਜੀ ਐਲਰਜੀ ਦੀ ਦਿਮਾਗ ਸੀਗਾ ਉਹ ਲੈ ਲਓ ਜੀ ਉਹ ਕਰਦੇ ਕਰਾਂਦੇ ਤੇ ਉਹ ਤੁਹਾਨੂੰ ਇਹ ਨਹੀਂ ਪਤਾ ਕਿ ਜਿਹੜੀ ਗੋਲੀ ਖਾ ਰਹੇ ਹੋ ਸਿਟਰੋਜਨ ਖਾ ਰਹੇ ਹੋ ਉਹਨੇ ਮਾਰ ਕਿੱਥੇ ਕਰ ਦਿੰਦਾ। ਅੱਛਾ ਮੈਂ ਹੁਣ ਇੱਕ ਹੋਰ ਗੱਲ ਚਾਹਤਾ ਹਾਂ ਸੈਟਰੀਜ਼ਿਨ ਸੁਣ ਇੱਕ ਹੋਰ ਮੈਂ ਗੱਲ ਚਾਹਨਾ ਮੇਰੇ ਤੁਸੀਂ ਕਿੰਨੀ ਗੱਲ ਸਾਡੇ ਫਾਇਦੇ ਕਿ ਜਿਹੜੀ ਜਦ ਦੇਖੋ ਨਾ ਜੀ ਐਲੋਪੈਥੀ ਉਹ ਉਹਨਾਂ ਕੈਮੀਕਲ ਬੇਸਡ ਸੌਲਟਸ ਉਹਨਾਂ ਦੀ elimination ਹੁੰਦੀ ਹੈ filtration through kidney. Kidney is one of the strongest organ in our body. जी जैसे जैमनियम
लेकिन जैसे तुसी जे गोलियां खाने लोगे किडनी में मिलियन ऑफ नेफ्रॉन छोटी छोटियां छलियां लगी जी फनल सिस्टम बनाया पूरा फनल सिस्टम बनाया छलियां वो ब्लॉक हो जाती जी और वन बाय वन ब्लॉक हो जाए तो तुसी रोज 10 गोलियां खा रहे हो ते एक दिन आएगा तो अपना किडनी करना बंद कर किडनी जवाब देना बंद बिल्कुल बिल्कुल सही गल है 16 वाले जवाब देना बंद कर दे तो फिर तुसी आम गजा भी नहीं खाते कि तुसी जो कुछ खाना है जी उन्हें ब्लड किडनी थ्रू फिल्टर हो गया सारी बॉडी न्यूट्रिशन मैटर है कि जी बेस वाले सारे ऑर्गन होम्योपैथी का तो असूल फिर वही हो गया जी जी की बड़ी फेमस कहावत भी हैगी ते जी साबित भी की गई जी कच्छू ते खरगोश की रेस ते बिल्कुल स्लो एंड स्टडी विंस द रेस ठीक है वो अज भी लोगों ने ना कई तजर्बे किए बड़े सर उन्होंने कच्छू फड़िया ते खरगोश फड़िया दोनों लाइन ते भजा लोगों ने वीडियोस पाई हाँ खरगोश थोड़ी देर तुरया बह गया ते कच्छू हौली हौली करता लंघ गया ये रियलिटी सी है इट्स अ रियलिटी इट्स अ फैक्ट देखो पुराने कहावतां जेहड़े ना उन्हां दे विच लॉजिक है और लॉजिक जेहड़ी है ना ਉਹਨੂੰ कबूल करना क्योंकि उन्होंने दलील दे के समझ वो विजडम ਦਾ ਨਾ ਨਿਚੋੜ ਆ ਉਹ ਕਹਿੰਦੇ ਕੋਰ ਹੈ ਉਸ ਚੀਜ਼ ਦੇ ਹੁਣ ਤੁਸੀਂ ਲੈਣਾ ਲਓ ਨਹੀਂ ਲੈਣਾ ਨਾ ਲਓ ਬਾਕੀ ਜਿਹੜੀ ਡਾਕਟਰ ਸਾਹਿਬ ਇੱਕ ਦੂਸਰੀ ਸਭ ਤੋਂ ਵੱਡੀ ਪ੍ਰੋਬਲਮ ਅੱਜ ਕੱਲ ਇੱਥੇ ਕੈਨੇਡਾ 'ਚ ਹੈਗੀ ਆ ਮੈਂਟਲ ਡਿਪਰੈਸ਼ਨ ਤੋਂ ਇਲਾਵਾ ਜਾਂ ਮੈਂਟਲ ਹੈਲਥ ਤੋਂ ਉੱਪਰ ਉਹ ਹੈਗੀ ਆ ਹਾਈਪਰਟੈਂਸ਼ਨ ਬਹੁਤ ਦੋਨੇ ਸਾਈਡ ਬਾਈ ਸਾਈਡ ਚੱਲਦਾ ਠੀਕ ਹੈ ਜੀ हाइपरटेंशन किदा मतलब ये होम्योपैथी है देखो मैं अगेन आई विल गो बैक टू द फैक्ट हाइपरटेंशन जेडी है जिन्हों से कॉमनली ब्लड प्रेशर वो दियां बहुत सारी रीजन जी साडा कोलेस्ट्रॉल हाई हो गया जी साडे किडनी खराब हो गए उन कोलेस्ट्रॉल खराब किदे ना ताडियां ब्लड वेंदे ने ना कुछ स्वेलिंग हो जाती कुछ ब्लड फ्लो नहीं हो रहा ओनी फ्लो दे रुकावट पे ब्लड प्रेशर और अगर एक कोलेस्ट्रॉल दी वजह जी डिफरेंट अगर किडनी के बता देते अगेन रेफरिंग बैक कि ਜਦੋਂ ਤੱਕ ਤੁਹਾਨੂੰ ਉਹਦੀ रूट cause नहीं पता समझना नहीं पर यह है कि ट्रीटेबल है हाँ बिल्कुल जी ट्रीटेबल है बड़े मतलब ਕੰਪੀਟੈਂਟ ਤਰੀਕੇ ਨਾਲ ਟ੍ਰੀਟੇਬਲ ਹੈ ਇਫੈਕਟਿਵ ਵੇ ਨਾਲ ਕੰਮ ਕਰਦੀ ਆ ਇਹ ਮੇਰਾ ਖਿਆਲ ਮੈਂ ਤੁਹਾਨੂੰ ਸਾਰੀਆਂ ਮਸਾਲਾਂ ਆਪਣੇ ਘਰ ਦੀਆਂ ਲਿਖੀਆਂ ਬਾਈ ਵਾਈਫ ਡਿਕਲੇਅਰਡ ਬਾਈ ਡਾਕਟਰ ਹਾਈਪਰਟੈਂਸ਼ਨ ਐਂਡ ਸ਼ੀ ਵਾਸ ਜੀ ਹੁਣ ਉਹਨਾਂ ਨੇ ਕਿਹਾ ਜੀ ਐਮਲੋਡੀ ਪਾਣੀ ਖਾਓ अच्छा तो जैसे मैं एमलोडी पानी दे साइड इफेक्ट थे कि मैं ले लें गोली ले मैं क्या कार डॉक्टर मौजूद है तो फिर उन्हें भी चाहिए जो असर को नहीं मैं क्या अच्छा करदा जोगी जोगड़ा बाहर में जोगी सिंध घर की मुर्गी की जाल बराबर मैं क्या अच्छा मैं फिर किसी और हूँ होम में डिस्कस करके ना फिर मैं गन बोलता हूँ दामे कटे पहले मैं पहले बात वो जनाब थैंक्स टू ऑलमाइटी कि हूं ना एमलोडी पानी खानी ना कोई इमरजेंसी दे तौर रखे जी कि इफ somehow क्विक एक्शन चाहिए ਤੇ ਰੱਖੀ ਜ਼ਰੂਰ ਹੋਈ ਹੈ ਲੇਕਿਨ ਨਹੀਂ ਜੀ ਉਹਦੇ ਨਾਲ ਹੈ ਕਿ ਚਲੋ ਥੋੜਾ ਜਿਹਾ ਝਟਕਾ ਕਦੇ ਪੈ ਗਿਆ ਤਾਂ ਕੋਈ ਗੱਲ ਨਹੀਂ ਪਰ ਕੋਈ ਟ੍ਰੀਟਮੈਂਟ ਹੁੰਦੀ ਹੈ ਤੇ ਰੈਗੂਲਰਲੀ ਜਿਹੜੀ ਹੈ ਨਾ ਮੇਰੀ ਮਿਸਿਸ ਆਪਣੀ ਹੋਮਿਓਪੈਥਿਕ ਦਵਾਈ ਲੈਂਦੀ ਹੈ ਜੀ ਐਂਡ ਸ਼ੀ ਇਜ਼ ਫਾਈਨ 30 ਮੈਕਸਿਮਮ ਹੋ ਜਾਵੇ ਜੀ ਜਾਂ 80 ਹੋ ਜਾਵੇ ਜੀ ਦੈਟ ਇਜ਼ ਆਲ ਡਾਕਟਰ ਸਾਹਿਬ ਮੈਂ ਹੁਣ ਤੁਹਾਨੂੰ ਇਹ ਪੁੱਛਣਾ ਚਾਹੂੰਗਾ ਕਿ ਤੁਹਾਡਾ ਕੀ ਸੈਟਅਪ ਕੀ ਹੈਗਾ ਜਦੋਂ ਤੁਸੀਂ ਕਿਸੇ ਨੂੰ ਕੰਸਲਟੇਸ਼ਨ ਦਿੰਦੇ ਹੋ ਉਹ ਕੀ ਤੁਹਾਡਾ ਫਰੇਮਵਰਕ ਕੀ ਹੈ ਜਦੋਂ ਤੁਹਾਡੇ ਕੋਲ ਕਿਸੇ ਨੇ ਆਉਣਾ ਸਮਝ ਗਿਆ ਤਾਂ ਕੀ ਉਹ ਸੋਚ ਕੇ ਕਿੱਦਾਂ ਕੀ ਆਪਣੇ ਆਪ ਨੂੰ ਮਾਈਂਡ ਸੈਟ ਤਿਆਰ ਕਰਕੇ ਦੇਖੋ ਜੀ ਮਾਈਂਡ ਸੈਟ ਪੇਸ਼ੈਂਟ ਵਾਸਤੇ ਕੰਸਲਟੇਸ਼ਨ ਅੱਛਾ ਮੈਂ ਜੇ ਫਰੀ जी पाओ मैं घंटा गल करना 1.5 घंटा क्या बात ते दूसरी गल है कि अगर वो एडिटिंग खर्चा ऐसी दौड़ नहीं जी ते फिर या अपनी ईमेल मैं फिर उनका कॉन्सेंट फॉर्म फिल करना जी दिस इज लीगली आई एम बाउंड फॉर माय काउंसिल ऑफ होम्योपैथी टू गेट द कंसेंट ऑफ द पेशेंट जी ते फिर जब मैं दवाई देना जी
ਤੇ ਉਹਦੇ ਵਿੱਚ ਫਿਰ ਜੀ ਮੇਰੀ 1 ਮਹੀਨੇ ਦੀ ਦਵਾਈ ਦਾ ਚਾਰजेस ਹੈ ਇਨਕਲੂਡਿੰਗ ਮੈਡੀਸਨ। ਅੱਛਾ 100। ਠੀਕ ਹੈ अगर इन बिटवीन कोई दवाई मेडिसिन चेंज करना पई जी ਉਹਦੇ में कोई एडिशन चार्ज। क्या डॉक्टर साहब इसका पूरा वॉलंटियर काम करते ਨੇ बस रब ने देता जी काटे फायदा पहुंचे ਕਿਸੇ ਨੂੰ ਜਨਤਾ ਨੂੰ ਫਾਇਦਾ। ਇਹਦੇ ਵਾਸਤੇ ਬੰਦੇ ਨੂੰ ਤੁਹਾਡੇ ਕੋਲ ਆਉਣਾ ਜ਼ਰੂਰੀ ਹੈ ਕਿ ਜਿਵੇਂ ਹੁਣ ਦੂਸਰੇ ਪ੍ਰਵੇਸ਼ ਤੋਂ ਕੋਈ ਬੰਦਾ ਸਾਡਾ ਪ੍ਰੋਗਰਾਮ ਦੇਖਦਾ ਹੈ ਹਾਂਜੀ ਉਹਨੂੰ ਲੱਗਦਾ ਜੀ ਹਾਂਜੀ ਮੈਂ ਆਪਣੇ ਬਾਰੇ ਪਤਾ ਕਰ ਲਵਾਂ ਤੇ ਉਹਦੇ ਚ ਤੁਸੀਂ ਵੀਡੀਓ ਕਾਲ ਤੇ ਇਹਨੂੰ ਕਰ ਸਕਦੇ ਹੋ ਕਿ ਤੁਹਾਨੂੰ ਪਲਸ ਵਗੈਰਾ ਦੇਖਣੀ ਹੁੰਦੀ ਹੈ ਕੁਝ ਕਰਨਾ नहीं बाज का पल्स देखनी पैंदी है लेकिन फर्ज जैसे मैं यूके की निगाह दी जी मैं उन्होंने कल तकरीबन पौने घंटे गल की जी ਤੇ ਮੈਂ ਉਹਨਾਂ ਨੂੰ ਕੌਨਸੈਂਟ ਫਾਰਮ ਭੇਜ ਦਿੱਤਾ जी ਉਹਨਾਂ ਨੂੰ ਪਤਾ ਨਹੀਂ ਕਿ ਹੁਣ ਵੈਸੇ ਕੌਨਸੈਂਟ ਫਾਰਮ ਨੇ ਮੈਂ ਜੇ ਖੁਦ ਮੈਡੀਕਲ ਟ੍ਰੀਟਮੈਂਟ ਟ੍ਰੀਟਮੈਂਟ ਹੈ ਤੇ ਮੈਂ ਤੁਹਾਡੀ ਜ਼ਿਆਦਾ ਬਤਾ ਮੈਡੀਕਲ ਟ੍ਰੀਟਮੈਂਟ ਅਸੀਂ ਫੋਟੋਗ੍ਰਾਫੀ ਯੂਜ਼ ਕਰੀਏ ਤਾਂ ਅਸੀਂ ਕੰਸੈਂਟ ਲੈਂਦੇ ਤੇ अगर किसी दूसरे प्रॉब्लम में भेजे तो दवाई पे जी यूएसए सर भेजे अच्छा अच्छा हाँ जी और पूरा तरीका है ऐसे कहना जी मेरे कई पेशेंट मेरे इंडेक्स तो नॉर्थ तो मामले ने जी वो आ नहीं सकते लेकिन उन्होंने मैं सारी हिस्ट्री लैके टेलीफोनिकली जी फिर मैं उन्होंने साइन कॉन्सेंट फॉर्म भेजना मुझे तो आ जाता साइन फिर मैं साइन करके आ जाता जेगा मैं घर बनाना कहना जी तुसी नहीं आ सकते जी बेशक ना हो अपना एड्रेस दे दो तो मैं ਤੁਹਾਨੂੰ ਬਾਈ ਭੇਜ जी ਬਾਈ ਮੇਲ ਮੈਂ ਉਹਨੂੰ ਰਜਿਸਟਰ ਸਪੋਰਟ ਕਰ ਦੇਣਾ ਜੀ ਤੇ ਉਹ ਪੋਸਟ ਦੇ ਪੈਸੇ ਜਿਹੜੇ ਉਹ ਪੇ ਕਰਦੇ ਤੇ ਡਾਕਟਰ ਸਾਹਿਬ ਤੁਹਾਡੀ ਕੋਈ ਇਹੋ ਜਿਹੀ ਹਦਾਇਤ ਵੀ ਹੁੰਦੀ ਹੈ ਕਿ ਜਿੰਨੀ ਦੇਰ ਮੈਂ ਤੁਹਾਨੂੰ ਮੈਡੀਸਨ ਦੇ ਰਿਹਾ ਤੁਸੀਂ ਇਹਨੂੰ ਕਿਸੇ ਹੋਰ ਮੈਡੀਸਨ ਨਾਲ ਮਿਕਸ ਨਹੀਂ ਕਰਨਾ ਜਾਂ ਐਲੋਪੈਥੀ ਨਹੀਂ ਲੈਣੀ ਜਾਂ ਆਯੁਰਵੈਦਿਕ ਨਹੀਂ ਲੈਣੀ ਕਿ ਇਹਨਾਂ ਦਾ ਕੋਈ ਆਪਸ ਕ੍ਰਾਸ ਮਿਕਸ ਕੀ ਕਹਿੰਦੇ ਮਿਸਮੈਚ ਹੋ ਸਕਦਾ हाँ जी मिसमैच हो जाता है क्योंकि अगर होमवर्क से ਤੁਸੀਂ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਨਾ ਤੇ ਨਾਲ ਕੋਈ ਤੁਸੀਂ ਦੂਸਰੀ ਮੈਡੀਸਨ ਲੈ ਰਹੇ ਹੋ ਨਾ ਤੇ ਫਿਰ ਅਸੀਂ ਕਹਿ ਨਹੀਂ ਸਕਦੇ ਇਹ ਫਾਇਦਾ ਹੋਊਗਾ ਸਿਰਫ ਜਾਂ ਦੂਸਰੀ ਤੁਹਾਨੂੰ ਉਹ ਤੁਹਾਡਾ ਕੰਸੈਂਟ ਫਾਰਮ ਚੋਂ ਲਿਖਿਆ ਜਾਏਗਾ ਬਿਲਕੁਲ ਬਿਲਕੁਲ ਲਿਖਿਆ ਹੋਗਾ ਔਰ ਉਹਦੇ ਇਹ ਲਿਖਿਆ ਕਲੀਅਰਲੀ ਕਿ ਅਗਰ ਤੁਸੀਂ ਕੋਈ ਦੂਸਰੀ ਮੈਡੀਸਨ ਲੈ ਰਹੇ ਹੋ ਜੀ ਤੇ ਜੁੜਨ ਦੀ ਹੋਮਵਰਕ ਉਹਨੂੰ ਸਟਾਪ ਉਹਨੂੰ ਸਟਾਪ ਕਰ ਦਿਓ ਉਹਨੂੰ ਸਟਾਪ ਕਰ ਦਿਓ ਰਾਈਟ ਵੇ ਹੋਮਿਓਪੈਥੀ ਸ਼ੁਰੂ ਕਰ ਦੋ ਕਿ ਤੁਸੀਂ ਉਹਨੂੰ ਪਰਜ ਹੋਣ ਲਈ ਤੁਹਾਡੀ ਬੋਡੀ ਤੋਂ 1-2 ਦਿਨ ਦੇ ਦਿਓ नहीं 1-2 दिन पहले स्टॉप कर दो फिर मेडिसिन शुरू करो ਫਿਰ ਮੈਡੀਸਨ ਜਿਹੜਾ ਉਹਦੇ ਇਫੈਕਟ ਹੈਗੇ ਆ हाँ जी ਉਹ ਤੁਹਾਡੇ ਐਕਸਪਾਇਰਡ ਹੋ ਜਾਣ ਬੋਡੀ ਕੱਢਦੇ ਬਾਹਰ ਉਸ ਤੋਂ ਬਾਅਦ ਤੁਸੀਂ ਇਹਨੂੰ ਪ੍ਰੋਪਰ ਇੱਕ ਡੈਡੀਕੇਸ਼ਨ एग्जैक्टली ਇਹਨੂੰ ਟ੍ਰੀਟ ਕਰੋ ਸੋ ਇੱਕ ਪ੍ਰੋਸੀਜਰ ਆ ਇਹ ਨਹੀਂ ਕਿ ਤੁਸੀਂ ਅੱਜ ਹੋਮਿਓਪੈਥੀ ਖਾਣੀ ਸ਼ੁਰੂ ਕਰ ਦਿੱਤੀ ਸਿਰ ਦਰਦ ਹੋਇਆ ਚੱਕ ਕੇ ਤੁਸੀਂ ਮੈਨੂੰ ਤਾਂ ਸੈਰੀਡੋਨ ਯਾਦ ਆ ਗਈ ਇੰਡੀਆ ਦੇ एडविल कह दो ਐਡਵਿਲ ਖਾ ਲਈ टेलिनॉल ਜਾਂ ਟੈਲੀਨੋਲ ਖਾ ਲਈ ਟੈਲੀਨੋਲ ਦੇ 3600 ਸਟ੍ਰੇਨ ਹੈਗੇ ਆ ਕੋਈ ਜ਼ੁਕਾਮ ਵਾਸਤੇ ਕੋਈ ਬੁਖਾਰ ਵਾਸਤੇ ਕਿਸੇ ਵਾਸਤੇ ਇੱਕ ਟੈਲੀਨੋਲ ਹਰ ਤਾਂ ਕੰਮ ਨਹੀਂ ਕਈ ਤਾਂ ਕੰਮ ਕਰ ਜਾਂਦੀ ਹੈ ਸੋ ਇਹਨੂੰ ਧਿਆਨ ਰੱਖਿਓ ਪੜ੍ਹ ਜ਼ਰੂਰ ਲਿਆ ਕਰੋ ਮੈਡੀਸਨ ਤੇ ਲਿਖਿਆ ਕੀ ਹੈਗਾ ਬਾਕੀ ਡਾਕਟਰ ਸਾਹਿਬ ਨਾਲ ਕੰਟੈਕਟ ਕਰਨ ਵਾਸਤੇ ਤੁਹਾਡੇ ਕੋਲ ਨੰਬਰ ਹੈਗਾ ਜੀ 437 225 1974 1974 ਦਾ ਬੜਾ ਸੌਖਾ ਜਿਹਾ ਨੰਬਰ ਹੈ ਇਹ ਵਿੱਚ ਸਿਰਫ ਤੁਸੀਂ ਯਾਦ ਕਰਨਾ ਆਪਣਾ 225 ਇਹ ਵੀ ਬੜਾ ਸੌਖਾ ਜਿਹਾ ਕੰਮ ਹੈ ਬਾਕੀ ਰਹਿ ਗਈ बस हम हो गया अपनी सेहत का ख्याल रखो अपनी खुराक का ख्याल रखो ਤੇ ਜਦੋਂ ਕੋਈ ਮਸਲਾ ਹੋਵੇ ਤੇ ਕੰਟੈਕਟ ਕਰੋ ਤੁਹਾਨੂੰ ਫਾਇਦਾ ਜ਼ਰੂਰ ਹੋਏਗਾ ਨੁਕਸਾਨ ਨਹੀਂ ਹੋਏਗਾ ਫਾਇਦਾ ਜ਼ਰੂਰ ਹੋਏਗਾ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਸਰ ਜੀ ਬਸ ਇਹੀ ਆਖਰੀ ਗੱਲ ਕਰਦੇ ਸੀ ਜੀ ਆਪਣੇ ਖਾਣ ਪੀਣ ਦਾ ਧਿਆਨ ਰੱਖੋ ਆਪਣੇ ਖਾਣ ਵਾਲਿਆਂ ਦਾ ਧਿਆਨ ਰੱਖੋ ਤੇ ਸਿਹਤ ਦਾ ਖਿਆਲ ਕਰੋ और जंक फूड ना खाओ क्योंकि आजकल ਦੇ बहुत सारे प्रॉब्लम ਜਿਹੜੇ ਨੇ ਉਹ जंक फूड है कॉफी एक ਜਿਹੜੀ ऐसी चीज है ਜਿਹੜੀ कि होम्योपैथिक का इंटरैक्ट कर अच्छा हाँ जी एक गल बड़ी अच्छा ते कॉफी कर दी है इंटरैक्ट कॉफी प्योर कॉफी ब्लैक कॉफी अच्छा चाह नहीं करते दूध वाली चाह नहीं करते रियली हाँ जी कॉफी ਜਿਹੜੀ है ना इज गुड फॉर बॉडी आल्सो जी दिन ऊर्जा नहीं तो देखो मैं ऐसा नहीं किया काफी लैके मैं जान के देखा उम्मीद क्यों नहीं काफी लेनी काफी कैफीन स्ट्रॉन्ग कैफीन इज वेरी स्मोकिंग भी नहीं करनी सेम इफेक्ट सेम से निकोटीन सो ना स्मोकिंग करो ना कैफीन पी अगर हैबिट है सारी तो ਤੁਸੀਂ ਉਹਨੂੰ ਇੱਕਦਮ ਨਹੀਂ ਛੱਡਣਾ जी पहले ਉਹਨੂੰ 50% ਕਰ ਦੋ ਜੇ 4 ਕੱਪ ਪੀਂਦੇ ਹੋ ਤਾਂ 2 ਕੱਪ ਲੈ ਲਿਓ ਫਿਰ 2 ਤੋਂ 1 ਲੈ ਲਿਓ ਤੇ 1 ਤੋਂ ਲਿਓ वेरी नाइस ग्रेजुअली वेरी नाइस डॉक्टर साहब बहुत बहुत शुक्रिया ਤੁਹਾਡਾ
ਪ੍ਰੋਗਰਾਮ ਚ ਆਉਣ ਦਾ। ਥੈਂਕ ਯੂ ਵੈਰੀ ਮਚ। ਜਿਵੇਂ ਤੁਸੀਂ ਦੇਖਿਆ ਕਿ ਡਾਕਟਰ ਸਾਹਿਬ ਨੇ ਬਹੁਤ ਕੰਮ ਦੀਆਂ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ, ਤੇ ਮੈਂ ਇਹ ਜ਼ਰੂਰ ਚਾਹੂੰਗਾ ਕਿ ਤੁਸੀਂ ਜੇ ਕਿਸੇ ਪ੍ਰੋਬਲਮ ਸਫਰ ਕਰਦੇ ਹੋ, ਗਿਵ ਹੋਮਿਓਪੈਥੀ ਐ ਸ਼ਾਟ। ਤੁਹਾਨੂੰ ਡਾਕਟਰ ਉਹ ਚਾਹੀਦਾ ਹੈ ਜਿਹੜਾ ਸੈਲਫਲੈਸ ਹੋਵੇ, ਸੇਵਾ ਭਾਵ ਰੱਖਦਾ ਹੋਵੇ, ਤੁਹਾਡੇ ਸਰੀਰ ਦੇ ਨਾਲ ਖਿਲਵਾੜ ਨਾ ਕਰਦਾ ਹੋਵੇ, ਪ੍ਰੋਫੈਸ਼ਨਲ ਅਪਰੋਚ ਰੱਖਦਾ ਹੈ। ਡਾਕਟਰ ਸਾਹਿਬ ਨੇ ਮਾਈਕਰੋਬਾਇਓਲੋਜੀ ਕੀਤੀ ਹੈ, ਬੜੀ ਹਾਈ ਨੌਲੇਜ ਹੈ ਜੀ, ਇਹਨਾਂ ਦੀ PhD ਹੈ। ਇਸ ਤੋਂ ਵੱਡੀ ਨੌਲੇਜ ਕੀ ਹੋ ਸਕਦੀ ਹੈ ਕਿ ਹਰ ਕੀਟਾਣੂ ਜਿਹੜਾ ਤੁਸੀਂ ਦੇਖ ਵੀ ਨਹੀਂ ਸਕਦੇ, ਇਹਨੂੰ ਦੇਖ ਕੇ ਉਹਦਾ ਹਾਲ ਤੁਹਾਨੂੰ ਦੱਸ ਦਿੰਦੇ ਕਿੱਧਰ ਨੂੰ ਜਾਊਗਾ, ਕੀ ਅਸਰ ਕਰੂਗਾ। ਤੇ ਜਿਵੇਂ ਇਹਨਾਂ ਨੇ ਕਿਹਾ ਕਿ ਦਵਾਈਆਂ ਮਿਕਸ ਨਾ ਕਰੋ, ਕੈਫੀਨ ਯੂਜ਼ ਨਾ ਕਰੋ, ਜਿੰਨਾ ਘੱਟ ਸਕਦੇ ਹੋ ਘਟਾ ਦਿਓ। ਇਹਨੂੰ ਇੱਕ ਹੈਬਿਟ ਬਣਾ ਲਓ, ਲਾਈਫ ਸਟਾਈਲ ਬਣਾ ਲਓ, ਚੀਜ਼ਾਂ ਜਿਹੜੀਆਂ ਤੁਹਾਡੀਆਂ ਆਪਣੇ ਆਪ ਸਾਰੀਆਂ ਠੀਕ ਹੋ ਜਾਣਗੀਆਂ। ਇਹੀ ਅਸੀਂ ਤੁਹਾਨੂੰ ਕਹਿਣਾ ਚਾਹਾਂਗੇ ਕਿ ਖੁਸ਼ ਰਹੋ, ਖੁਸ਼ਹਾਲ ਰਹੋ, ਆਪਣਾ ਚੌਗਿਰਦਾ ਚੰਗਾ ਰੱਖੋ ਤੇ ਆਪਣੀ ਸਿਹਤ ਦਾ ਜਿੰਨਾ ਹੋ ਸਕੇ ਧਿਆਨ ਰੱਖੋ। ਸਾਡਾ ਪ੍ਰੋਗਰਾਮ YouTube ਤੇ ਨਸ਼ਰ ਕੀਤਾ ਜਾਂਦਾ, ਕਿਰਪਾ ਕਰਕੇ ਸਾਡੇ YouTube ਚੈਨਲ ਨੂੰ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ, ਆਪਣੇ ਮਿੱਤਰਾਂ ਦੇ ਨਾਲ ਸ਼ੇਅਰ ਕਰੋ। ਅਸੀਂ ਤੁਹਾਡੇ ਨਾਲ ਹੋਰ ਵੈਲਿਊ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਸਾਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਇਹ ਕੰਟੈਂਟ ਪਸੰਦ ਆਏਗਾ। ਸੋਸ਼ਲ ਟਾਕ ਦੇ ਵਿੱਚ ਕੋਈ ਵੀ ਸਾਡੇ ਨਾਲ ਆ ਕੇ ਗੱਲ ਕਰ ਸਕਦਾ ਹੈ, ਜ਼ਰੂਰੀ ਨਹੀਂ ਕਿ ਬਿਜ਼ਨਸ ਹੈ। ਤੁਸੀਂ ਕੋਈ ਸੋਸ਼ਲ ਇਸ਼ੂ ਉੱਤੇ, ਜਿਵੇਂ ਯੂਥ ਦੇ ਉੱਤੇ, ਸਟੂਡੈਂਟਸ ਦੇ ਉੱਤੇ, ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਬੜੇ ਦੁਖੀ ਹੈ, ਦੋਨੋਂ ਪਾਸੇ ਦੇ ਗੱਲਾਂ ਸੁਣਨੇ ਚਾਹੀਦੀਆਂ। ਮੈਂ ਇਨਵਾਈਟ ਕਰੂੰਗਾ ਕਿਸੇ ਵੀ ਇੰਟਰਨੈਸ਼ਨਲ ਸਟੂਡੈਂਟ ਨੂੰ ਕਿ ਮੇਰੇ ਪ੍ਰੋਗਰਾਮ ਤੇ ਆ ਕੇ ਉਹ ਦੱਸਣ ਕਿ ਉਹਨਾਂ ਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਜਿਹੜੀਆਂ ਸ਼ਿਕਾਇਤਾਂ ਲੋਕਾਂ ਦੀਆਂ ਉਹਨਾਂ ਬਾਰੇ ਨੇ, ਉਹਨਾਂ ਦਾ ਉਹ ਕਿੱਦਾਂ ਹੱਲ ਕੱਢ ਸਕਦੇ ਹਨ। ਕਿਉਂਕਿ ਕੈਨੇਡੀਅਨ ਕਮਿਊਨਿਟੀ ਨੂੰ ਸਮਝਣਾ, ਇਹਨਾਂ ਦੀ ਵੈਲਿਊ ਕਲਚਰ ਨੂੰ ਚੰਗੇ ਤਰੀਕੇ ਨਾਲ ਐਸਿਮੀਲੇਟ ਕਰਨਾ ਹੀ ਤੁਹਾਡਾ ਕੈਨੇਡਾ ਮੂਵ ਕਰਨ ਨੂੰ ਇੱਕ ਸਫਲ ਸਟੈਪ ਕਹਿ ਸਕਦਾ। ਜੇ ਆਪਾਂ ਉਹੀ ਉਨਤਾਈਆਂ ਕਰਨੀਆਂ ਜਿਹੜੀਆਂ ਅਸੀਂ ਆਪਣੇ ਦੇਸ਼ਾਂ 'ਚ ਕਰਦੇ ਆਏ ਆ, ਫਿਰ ਹਿੰਦੁਸਤਾਨ ਤੋਂ ਵਧੀਆ ਤਾਂ ਕੋਈ ਜਗ੍ਹਾ ਹੀ ਨਹੀਂ, ਉੱਥੇ ਫਰੀडम ਜ਼ਿਆਦਾ। ਇੱਥੇ ਤੁਹਾਡਾ ਨੁਕਸਾਨ ਵੀ ਹੋ ਸਕਦਾ। ਤੁਹਾਡੇ ਪੇਰੈਂਟਸ ਨੇ ਤੁਹਾਨੂੰ ਭੇਜਿਆ ਤੇ ਜ਼ਮੀਨਾਂ ਜਾਇਦਾਦਾਂ ਵੇਚ ਕੇ, ਕਰਜ਼ੇ ਚੱਕ ਕੇ, ਇਹ ਸੋਚ ਕੇ ਕਿ ਤੁਸੀਂ ਇੱਕ ਚੰਗਾ ਭਵਿੱਖ ਲੈ ਕੇ ਉਹਨਾਂ ਨੂੰ ਸੰਵਾਰੋਗੇ, ਸਾਂਭੋਗੇ, ਬਾਅਦ ਵਿੱਚ ਤੁਸੀਂ ਉਹਨੂੰ ਖਰਾਬ ਨਾ ਕਰੋ। ਹੋ ਸਕਦਾ ਹੀ ਤੁਹਾਨੂੰ ਨਾ ਸਮਝਦੇ ਹੋਈਏ। ਮੈਂ ਫਿਰ ਇੱਕ ਵਾਰੀ ਤੁਹਾਨੂੰ ਸੱਦਾ ਦਊਂਗਾ ਕਿ ਜੇ ਕੋਈ ਇੰਟਰਨੈਸ਼ਨਲ ਸਟੂਡੈਂਟ ਇਸ ਫੋਰਮ ਤੇ ਆ ਕੇ, ਸੋਸ਼ਲ ਟਾਕ ਦੇ ਪਲੇਟਫਾਰਮ ਤੇ ਆ ਕੇ ਗੱਲ ਕਰਨੀ ਚਾਹੇ, ਜੀ ਸਦਕੇ ਆਏ, ਮੈਨੂੰ ਕਾਲ ਕਰ ਲੈਣਾ 6473332273 ਦੇ ਉੱਤੇ। ਮੈਨੂੰ ਬੜੀ ਖੁਸ਼ੀ ਹੋਗੀ ਤੁਹਾਨੂੰ ਹੋਸਟ ਕਰਕੇ। ਤੇ ਉਸੇ ਨਾਲ ਹੀ ਮੈਂ ਇੱਕ ਸਟੇਟਮੈਂਟ ਇਹ ਦੇਣੀ ਚਾਹੂੰਗਾ ਕਿ ਜੇ ਤੁਸੀਂ ਕੋਈ ਹੋਮ ਓਨਰ ਹੋ ਜਿਹੜੇ ਕਿ ਇਹੋ ਜਿਹੇ ਏਰੀਏ 'ਚ ਰਹਿੰਦੇ ਹੋ ਜਿੱਥੇ ਕੋਈ ਐਜੂਕੇਸ਼ਨਲ ਇੰਸਟੀਚਿਊਟ ਹੈ, ਤੁਸੀਂ ਮੈਨੂੰ ਕਾਲ ਕਰਕੇ ਆਪਣੀ ਸ਼ਿਕਾਇਤਾਂ ਦੱਸੋ, ਆਪਣਾ ਦਿਲ ਹੌਲਾ ਕਰੋ। ਮੈਨੂੰ ਦੱਸੋ ਕਿ ਤੁਹਾਡੀ ਪ੍ਰਾਪਰਟੀ ਦੇ ਉੱਤੇ, ਤੁਹਾਡੇ ਚੌਗਿਰਦ ਦੇ ਉੱਤੇ, ਤੁਹਾਡੇ ਨੇਬਰਹੁੱਡ ਦੇ, ਤੁਹਾਡੇ ਸੇਫਟੀ ਉੱਤੇ ਤੁਸੀਂ ਕੀ ਫੀਲ ਕਰਦੇ ਹੋ? ਤੁਸੀਂ ਵਧੀਆ ਫੀਲ ਕਰਦੇ ਹੋ ਜਾਂ ਤੁਹਾਡੇ ਕੋਈ ਸ਼ਿਕਾਇਤਾਂ, ਜੇ ਤੁਸੀਂ ਕੰਪਲੇਂਟ ਕੀਤੀ ਉਹਦਾ ਕੀ ਅਸਰ ਹੋਇਆ? ਇਹ ਗੱਲਾਂ ਤੁਸੀਂ ਇਸ ਪਲੇਟਫਾਰਮ ਤੇ ਸਾਂਝੇ ਕਰੋਗੇ ਤਾਂ ਹੀ ਇਹਨੂੰ ਆਪਾਂ ਇੰਪਰੂਵ ਕਰ ਸਕਾਂਗੇ। ਆਗਿਆ ਦਿਓ ਜੀ। ਜਾਣ ਤੋਂ ਪਹਿਲਾਂ ਅਸੀਂ ਇੱਕ ਆਪਣੇ ਜਿਹੜੇ ਦੋਸਤ ਮਿੱਤਰ ਹੈਗੇ ਉਹਨਾਂ ਦੇ ਐਡ ਪਲੇ ਕਰਾਂਗੇ ਜੀ। ਕਿਰਪਾ ਕਰਕੇ ਉਹਨਾਂ ਨੂੰ ਆਪਣਾ ਬਿਜ਼ਨਸ ਦੇਣ ਦੀ ਕੋਸ਼ਿਸ਼ ਕਰਨਾ। ਡਾਕਟਰ ਗੁਲ ਨੂੰ ਫੋਨ ਕਰਨ ਲਈ 437-225-1974 ਤੇ ਕੰਟੈਕਟ ਕਰ ਲੈਣਾ। ਕੋਈ ਵੀ ਤੁਹਾਨੂੰ ਤਕਲੀਫ ਹੈ, ਹੈਲਥ ਇਸ਼ੂ ਹੈ, ਕੰਸਲਟ ਕਰਨ ਦਾ ਕੋਈ ਚਾਰਜ ਨਹੀਂ ਕਰਦੇ। ਉਹਨਾਂ ਦੀ ਫੀਸ ਵੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਵਾਜਬ ਹੈ। ਉਹਨਾਂ ਨੂੰ ਤੁਹਾਨੂੰ ਮਹੀਨੇ ਦਵਾਈ ਦੇਣੀ ਹੈ, $100 ਉਹਨਾਂ ਨੇ ਕਿਹਾ ਅਸੀਂ ਚਾਰਜ ਕਰਦੇ ਹਾਂ, ਤੇ ਜੇ ਵਿੱਚ ਚੇਂਜ ਕਰਨੀ ਪਏਗੀ ਤਾਂ ਉਹਦਾ ਕੋਈ ਚਾਰਜ ਨਹੀਂ। ਜੇ ਤੁਹਾਨੂੰ ਦਵਾਈ ਬਾਈ ਮੇਲ ਚਾਹੀਦੀ ਹੈ ਤੇ ਤੁਸੀਂ ਪੋਸਟਲ ਐਕਸਪੈਂਸਿਵ ਪੇ ਕਰੋਗੇ। ਸਿਰਫ ਇਹ ਤੁਹਾਡਾ ਇੱਕ ਐਡੀਸ਼ਨਲ ਖਰਚਾ ਜ਼ਰੂਰ ਹੋਣਾ। ਅਸੀਂ ਹੁਣ ਤੁਹਾਡੇ ਤੋਂ ਅੱਗੇ ਲਵਾਂਗੇ ਜੀ। ਮੁਲਾਕਾਤ ਫੇਰ ਹੁੰਦੀ ਹੈ ਅਗਲੇ ਸੋਸ਼ਲ ਟਾਕ ਤੋਂ। ਥੈਂਕ ਯੂ ਵੈਰੀ ਮਚ ਫॉर ਵਾਚਿੰਗ ਦਿਸ। ਸਾਡਾ ਚੌਗਿਰਦਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸਾਨੂੰ ਬਹੁਤ ਤਰ੍ਹਾਂ ਪ੍ਰਭਾਵਿਤ ਕਰਦਾ। ਚੰਗੀਆਂ ਗੱਲਾਂ ਸਾਨੂੰ ਚੰਗੇ ਪਾਸੇ ਲੈ ਜਾਂਦੀਆਂ, ਮਾੜੀਆਂ ਗੱਲਾਂ ਸਾਨੂੰ ਮਾੜੇ ਪਾਸੇ ਲੈ ਜਾਂਦੀਆਂ। ਇਸ ਦੁਨੀਆ ਦੇ ਵਿੱਚ ਮਾੜੀਆਂ ਗੱਲਾਂ ਹਮੇਸ਼ਾ ਹੀ ਜ਼ਿਆਦਾ ਹੁੰਦੀਆਂ ਚੰਗੀਆਂ ਗੱਲਾਂ ਨਾਲ। ਇਸੇ ਕਰਕੇ ਮਾੜੀਆਂ ਗੱਲਾਂ ਦਾ ਪ੍ਰਭਾਵ ਜਿਹੜਾ ਬਹੁਤ ਜਲਦੀ ਪੈਂਦਾ। ਖਾਣ ਪੀਣ ਦੀ ਗੱਲ ਹੋਵੇ, ਸੋਸ਼ਲ ਹੈਬਿਟਸ ਹੋਣ, ਕੋਈ ਵੀ ਚੀਜ਼ ਹੋਵੇ ਜਿਹੜੀ ਨੈਗੇਟਿਵ ਹੋਵੇ, ਸਾਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀ ਹੈ। ਉਹਦਾ ਜਿਹੜਾ ਅੱਗੇ ਰਿਜ਼ਲਟ ਇਹ ਹੁੰਦਾ ਹੈ ਕਿ ਅਸੀਂ ਜਿਨ੍ਹਾਂ ਨੂੰ ਮਿਲਦੇ ਹਾਂ
ਅਸੀਂ ਉਹਨਾਂ ਨੂੰ ਹੋਰ ਨੈਗੇਟਿਵ ਪ੍ਰਭਾਵਿਤ ਕਰਦੇ। ਇਸ ਕਰਕੇ ਜ਼ਰੂਰੀ ਹੈ ਕਿ ਜਿਹੜੇ ਸਾਡਾ ਚੌਗਿਰਦੇ ਦੇ ਆਲੇ ਦੁਆਲੇ ਚੀਜ਼ਾਂ ਨੇ, ਅਸੀਂ ਚੰਗੀਆਂ ਚੀਜ਼ਾਂ ਤੇ ਫੋਕਸ ਜ਼ਿਆਦਾ ਕਰੀਏ। ਸਾਡਾ ਇੱਕ ਇਹੀ ਉਪਰਾਲਾ ਹੈ PC24 RETV ਦੇ ਇਸ ਸੋਸ਼ਲ ਟਾਕ ਪ੍ਰੋਗਰਾਮ ਰਾਹੀਂ, ਜਿੱਥੇ ਅਸੀਂ ਕੁਝ ਸ਼ਖਸੀਅਤਾਂ ਨੂੰ, ਕੁਝ ਚੰਗੇ ਟੌਪਿਕ ਨੂੰ ਤੁਹਾਡੇ ਅੱਗੇ ਲੈ ਕੇ ਆਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਉਸ ਚੋਂ ਕੋਈ ਚੰਗੀ ਜਿਹੜੀ ਹੈ ਸਮਝਣ ਵਾਲੀ ਜਾਂ ਆਪਣੇ ਜੀਵਨ ਦੇ ਵਿੱਚ ਅਪਣਾਉਣ ਵਾਲੀ ਗੱਲ ਪਤਾ ਲੱਗ ਜਾਵੇ। ਅੱਜ ਸਾਡੇ ਸਟੂਡੀਓ 'ਚ ਸਾਡੇ ਪਹਿਲੇ ਗੈਸਟ, ਪਹਿਲਾ ਐਪੀਸੋਡ, ਪਹਿਲੇ ਗੈਸਟ ਮਦਨ ਚੌਹਾਨ ਜੀ ਆਏ ਹੈ। ਉਹਨਾਂ ਨਾਲ ਅਸੀਂ ਗੱਲ ਕਰਾਂਗੇ ਸੀਨੀਅਰਸ ਦੇ ਮੁਤਲਕ। ਮੈਂਟਲ ਹੈਲਥ ਅਤੇ ਜਿਹੜੀ ਹੈਲਥੀ ਹੈਬਿਟਸ ਨੇ, ਇਹ ਬੜੀਆਂ ਇੰਪੋਰਟੈਂਟ ਹੈ। ਕੁਛ ਦੇਰ ਤੋਂ ਬਾਅਦ ਜਦੋਂ ਸਾਡੀ ਉਮਰ ਦੇ ਪੜਾਅ 'ਚ ਅਸੀਂ ਇੱਕ ਥਾਂ 'ਤੇ ਪਹੁੰਚ ਜਾਂਦੇ ਹਾਂ, ਅਸੀਂ ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ। ਉਹਦਾ ਸਾਡੇ ਸਰੀਰ 'ਤੇ, ਸਾਡੀ ਮਾਨਸਿਕਤਾ ਉੱਤੇ, ਸਾਡੇ ਸਾਰੇ ਪਰਿਵਾਰ 'ਤੇ ਕੀ ਅਸਰ ਪੈਂਦਾ, ਐਸੀ ਕੁਝ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮਦਨ ਚੌਹਾਨ ਜੀ ਬੈਠੇ ਜੀ। ਮਦਨ ਚੌਹਾਨ ਜੀ, ਸਤਿ ਸ੍ਰੀ ਅਕਾਲ ਜਨਾਬ। ਬਹੁਤ ਬਹੁਤ ਸ਼ੁਕਰੀਆ ਸਾਡਾ ਸਟੂਡੀਓ 'ਚ ਆਉਣ ਦਾ ਜੀ। ਥੈਂਕ ਯੂ ਤੁਹਾਡਾ ਪੌਲ ਜੀ। ਸਾਰੇ ਸੁਣਨ ਵਾਲੇ ਤੁਹਾਡੇ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਔਰ ਜਿਹੜਾ ਤੁਸੀਂ ਟੌਪਿਕ ਚੁਣਿਆ ਬਹੁਤ ਹੀ ਜ਼ਿਆਦਾ ਚੰਗਾ ਆ ਜੀ। ਇਸ ਕੱਲੇ ਸੀਨੀਅਰ ਨੂੰ ਸਭ ਨੂੰ ਹੀ ਇਹਦਾ ਪ੍ਰਭਾਵ ਪੈਂਦਾ ਸਾਡੇ ਉੱਤੇ। ਵੈਸੇ ਤਾਂ ਇਹ ਆ ਕਿ ਜਿਹੜੀ ਤੁਸੀਂ ਗੱਲ ਕੀਤੀ ਆ ਆਦਤਾਂ ਦੀ, ਸਾਡੀ ਅਗਰ ਬਚਪਨ ਤੋਂ ਸਾਡੀਆਂ ਆਦਤਾਂ ਅਗਰ ਠੀਕ ਹੋ ਜਾਣ ਹਾਂਜੀ ਤਾਂ ਸਾਨੂੰ ਬੁਢਾਪੇ ਦੇ ਵਿੱਚ ਜਾ ਕੇ ਕਾਫੀ ਚੰਗੀਆਂ ਰਹਿਣਗੀਆਂ ਜੀ। ਪਰ ਏਦਾਂ ਹੁੰਦਾ ਨਹੀਂਗਾ, ਕਿਉਂਕਿ ਜਿੱਦਾਂ ਅਸੀਂ ਜੀਵਨ ਦੇ ਪੜਾਅ ਵਿੱਚੋਂ ਲੰਘਦੇ ਜਾਂਦੇ ਆ, ਸਾਡੀਆਂ ਜ਼ਰੂਰਤਾਂ, ਸਾਡੀਆਂ ਆਦਤਾਂ, ਉਹ ਸਾਰੀਆਂ ਬਦਲਦੀਆਂ ਰਹਿੰਦੀਆਂ ਆ। ਅਸੀਂ ਕਿਸੇ ਦੇਸ਼ 'ਚ ਜਾਂਦੇ ਆ, ਉਹਦੇ ਮੁਤਾਬਕ ਸਾਡੀ ਬਦਲ ਜਾਂਦਾ। ਸਾਡਾ ਜਿਹੜਾ ਐਟਮੋਸਫੀਅਰ ਹੈ, ਵਾਤਾਵਰਨ ਹੈ, ਉਹਦੇ ਮੁਤਾਬਕ ਅਸੀਂ ਬਦਲ ਜਾਂਦੇ ਆ ਜੀ। ਜਿਹੜਾ ਸਰੀਰ ਆ, ਜਾਂ ਅਗਰ ਇਹ ਕੀ ਹੈ, ਇੱਕ ਕਹਾਵਤ ਸੁਣੀ ਹੋਊਗੀ ਕਿ ਚੇਂਜ ਇਜ਼ ਦਾ ਓਨਲੀ ਕਾਂਸਟੈਂਟ ਥਿੰਗ। ਚੇਂਜ ਹਰ ਵੇਲੇ ਹੁੰਦੀ ਹੀ ਰਹਿੰਦੀ, ਚੇਂਜ ਇਜ਼ ਦਾ ਓਨਲੀ ਕਾਂਸਟੈਂਟ। ਉਹ ਹਰ ਵੇਲੇ ਹੁੰਦੀ ਰਹਿੰਦੀ। ਆਪਾਂ ਜਦ ਤੋਂ ਪੈਦਾ ਹੋਏ, ਜਦ ਤੱਕ ਮਨ ਹੈ, ਸਾਡੇ ਕੋਈ ਨਾ ਕੋਈ ਚੇਂਜ ਹੁੰਦੀ ਹੀ ਰਹਿਣੀ ਆ ਜੀ। ਹੁਣ ਅਸੀਂ ਉਸ ਚੇਂਜ ਨੂੰ ਕਿੱਦਾਂ ਲੈਂਦੇ ਆ, ਜਾਂ ਸਾਨੂੰ ਉਹਦਾ ਕੀ ਫਾਇਦਾ ਆ, ਕੀ ਨੁਕਸਾਨ ਆ ਜੀ। ਕੋਈ ਵੀ ਚੀਜ਼ ਜਿਹੜੀ ਆ ਆਪਾਂ ਦੇਖਦੇ ਆ, ਅਗਰ ਜੇ ਤੁਹਾਨੂੰ ਅਸੀਂ ਫੜ ਕੇ ਬਹਿ ਜਾਂਦੇ ਆ, ਫਿਰ ਤਾਂ ਸਾਡੇ ਨਾਲ ਸਟਿਕ ਹੋ ਜਾਂਦੀ ਹੈ ਬਹੁਤ ਸਮੇਂ ਲਈ, ਬਹੁਤ ਦੇਰ ਲਈ ਜੀ। ਜੇ ਅਸੀਂ ਉਸ ਦੇ ਟਾਈਮ ਦੇ ਮੁਤਾਬਕ ਆਪਣੇ ਆਪ ਨੂੰ ਹਾਲਾਤ ਦੇ ਮੁਤਾਬਕ ਬਦਲਦੇ ਰਹੀਏ, ਤਾਂ ਜਿਹੜਾ ਸਾਡਾ ਜੀਵਨ ਹੈ, ਸਾਡੀ ਜਿਹੜੀ ਲਾਈਫ ਆ, ਉਹ ਥੋੜੀ ਬਹੁਤੀ ਅੱਛੀ ਹੋ ਸਕਦੀ ਹੈ, ਸੌਖੀ ਵੀ ਹੋ ਜਾਂਦੀ, ਸੌਖੀ ਅੱਛੀ ਹੋ ਸਕਦੀ ਵੀ ਤੇ ਦੂਜਿਆਂ ਲਈ ਵੀ। ਸਹੀ ਗੱਲ ਹੈ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਹੈ ਹਮੇਸ਼ਾ ਹੀ, ਹਾਂਜੀ, ਤੁਸੀਂ ਪਹਿਲਾਂ ਆਪਣਾ ਆਪ ਠੀਕ ਕਰੋ। ਹਾਂਜੀ, ਜੇ ਤੁਸੀਂ ਆਪਣਾ ਠੀਕ ਕਰੋਗੇ ਤੇ ਤੁਹਾਡੇ ਜਿਹੜੇ ਨਾਲ ਹੈਗੇ ਆ ਲੋਕ, ਜੋ ਵੀ ਤੁਹਾਡੇ ਫੈਮਿਲੀ ਮੈਂਬਰ ਦੇ, ਜਾਂ ਤੁਸੀਂ ਹੋਰ ਵੀ ਹੈਗੇ ਸੱਜਣ, ਉਹਨਾਂ ਤੇ ਵੀ ਉਹਦਾ ਅਸਰ ਦਿਸੂਗਾ। ਬਿਲਕੁਲ। ਮੈਨੂੰ ਇੱਥੇ ਕੋਟ ਯਾਦ ਆ ਜਾਂਦੇ ਮਹਾਤਮਾ ਗਾਂਧੀ ਜੀ ਦੀ। ਉਹ ਇਹ ਕਹਿੰਦੇ ਆ ਕਿ ਬੀ ਦਾ ਚੇਂਜ ਯੂ ਵਾਂਟ ਟੂ ਸੀ ਜੀ। ਜੋ ਤੁਸੀਂ ਦੂਜੇ ਤੇ ਦੇਖਣਾ ਚਾਹੁੰਦੇ ਆ, ਉਹ ਚੇਂਜ ਆਪਣੇ ਤੇ ਲਿਆਓ ਪਹਿਲਾਂ। ਬਿਲਕੁਲ ਸਹੀ ਗੱਲ ਹੈ। ਇਹ ਤੁਹਾਨੂੰ ਗੱਲ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਹੈ। ਬੀ ਦਾ ਚੇਂਜ ਯੂ ਵਾਂਟ ਟੂ ਸੀ। ਜੇ ਤੁਸੀਂ ਆਪਣੇ ਆਪ ਦੀ ਚੰਗੀ ਚੀਜ਼ ਲਿਆਉਂਗੇ, ਜਿੱਦਾਂ ਆਪਣੇ ਕਈ ਦਫਾ ਸੁਣਿਆ ਆਪਣੇ ਪਰਿਵਾਰਾਂ 'ਚ, ਘਰਾਂ 'ਚ, ਬਾਪ ਕਹਿੰਦਾ ਬੇਟੇ ਨੂੰ ਤੂੰ ਸਿਗਰਟ ਪੀਣਾ ਬੰਦ ਕਰ ਦੇ, ਲੇਕਿਨ ਆਪ ਰੋਜ਼ ਦੇ 2 ਡੱਬੀਆਂ ਪੀਂਦਾ ਆ, ਉਹ ਬੱਚਾ ਕਿਸ ਤਰ੍ਹਾਂ ਉਹਦੀ ਗੱਲ ਮੰਨੂਗਾ? ਬੱਚੇ ਨੇ ਇਹ ਚੀਜ਼ਾਂ ਨਾ ਬਚਪਨ ਤੋਂ ਦੇਖ ਲੈਣੀ ਆ। ਬਿਲਕੁਲ। ਜਦੋਂ ਆਪਣੇ ਡੈਡੀ ਨੂੰ ਸ਼ਰਾਬ ਪੀਂਦਾ ਜਾਂ ਮੈਂ ਆਪਣੀ ਮਾਂ ਨਾਲ ਮਿਸਬਿਹੇਵ ਕਰਦਾ ਦੇਖਦਾ, ਜਾਂ ਕੋਈ ਵੀ ਮਾੜੀ ਆਦਤ, ਉਹ ਉਹਦੇ ਚ ਆਟੋਮੈਟਿਕਲੀ ਬਗੈਰ ਕੋਸ਼ਿਸ਼ ਕੀਤੇ ਵੜ ਜਾਣੀ। ਇਹ ਬਹੁਤ ਜਿਹੜੇ ਖਾਸ ਕਰਕੇ ਸਾਡੇ ਜੇ ਛੋਟੇ ਬੱਚੇ ਆ ਜੀ, ਹਾਲਾਂਕਿ ਅਸੀਂ ਕਹਾਂਗੇ ਬੱਚੇ ਸਾਡੇ ਜੇ ਬਹੁਤਾ ਬੋਲਣ ਵੀ ਨਹੀਂ ਲੱਗੇ, 5 ਸਾਲ ਦੀ ਉਮਰ ਤੋਂ ਘੱਟ ਦੇ ਕਹਿ ਲਓ, ਔਰ ਉਹ ਤੁਹਾਨੂੰ ਦੇਖ ਕੇ ਬਹੁਤ ਕੁਝ ਸਿੱਖਦੇ ਆ, ਔਰ ਆਪਣੇ ਆਪ ਚ ਉਹ ਹੀ ਅਡਾਪਟ ਕਰਦੇ ਆ। ਉਹ ਇਹ ਸਮਝਦੇ ਕਿ ਇਹ ਬਹੁਤ ਚੰਗੀ ਚੀਜ਼ ਹੈ, ਬਹੁਤ ਚੰਗੀ ਚੀਜ਼, ਵੀ ਮਾੜੀ ਹੈ ਜਾਂ ਚੰਗੀ ਆ, ਉਹਨੂੰ ਇਹ ਲੱਗਦਾ ਕਿ ਬਹੁਤ ਚੰਗੀ ਆ। ਜੇ ਮੇਰੇ ਫਾਦਰ ਕੁਝ ਕਰ ਰਿਹਾ ਤਾਂ ਮੇਰਾ ਫਾਦਰ ਮੇਰੇ ਨਾਲ ਸਿਆਣਾ ਚੰਗਾ ਕਰਦਾ ਹੋਇਆ, ਕਿਉਂਕਿ ਉਹਨਾਂ ਦੇ ਰੋਲ ਮਾਡਲ ਤੌਰ ਤੇ ਦੇਖਿਆ ਜਾਂਦਾ। ਬਿਲਕੁਲ।
ਮੈਂ ਉਹੀ ਕਹਿੰਦਾ ਉਹ ਇਹੀ ਦੇਖਦਾ ਕਿ ਜੋ ਮੇਰਾ ਫਾਦਰ ਕਰ ਰਿਹਾ ਉਹ ਚੰਗਾ ਹੀ ਕਰਦਾ ਹੋਏਗਾ। ਜੇ ਉਹ ਚੰਗਾ ਕਰਦਾ ਮੈਂ ਵੀ ਕਿਉਂ ਨਾ ਚੰਗਾ ਕਰਾਂ, ਮੈਂ ਵੀ ਕਿਉਂ ਨਾ ਚੰਗਾ ਕਰਾਂ। ਉਹਨੂੰ ਅਜੇ ਇਹ ਨਹੀਂ ਪਤਾ ਕਿ ਉਹ ਚੀਜ਼ ਗਲਤ ਹੈ ਜਾਂ ਨਹੀਂ ਠੀਕ। ਉਹਦੀ ਜਿਹੜੀ ਡਿਫਰੈਂਸ਼ੀਏਸ਼ਨ ਕਰਨ ਦੀ ਐਬਿਲਿਟੀ ਹੈ ਚੰਗਿਆਈ ਤੇ ਬੁਰਾਈ 'ਚ, ਉੱਥੇ ਉਹ ਅਜੇ ਨਹੀਂ ਡਿਵੈਲਪ ਨਹੀਂ ਹੋਈ। ਕਸੂਰ ਪਰਵਰਿਸ਼ ਦਾ ਇਹ ਕਸੂਰ ਜਿਹੜਾ ਅਸੀਂ ਜਿੱਦਾਂ ਗਰੋ ਹੋਣਾ ਆ, ਅਸੀਂ ਉਸ ਤਰ੍ਹਾਂ ਸਾਡੀ ਮੈਂਟਲ ਜਿਹੜੀ ਹੈਗੀ ਐਬਿਲਿਟੀ ਉਹਨੇ ਗਰੋ ਹੋ ਜਾਣੀ ਜੀ। ਸਾਡੇ ਸਮਝ ਆਏ ਨਾ। ਤੁਸੀਂ ਦੇਖਿਆ ਹੋਏਗਾ ਪੌਲ ਜੀ ਕਿ ਅਸੀਂ ਇੱਕ ਕਿਤਾਬ ਪੜ੍ਹ ਕੇ ਰਹੇ ਹਾਂ, ਇੱਕ ਵੀਕ ਬਾਅਦ ਪੜ੍ਹੋ ਤੁਸੀਂ ਕਹੋਗੇ ਮੈਂ ਤੇ ਪੜ੍ਹਿਆ ਨਹੀਂ ਗਏ। ਤੁਸੀਂ ਇੱਕ ਵੀਕ ਦੇ ਬਾਅਦ ਜਿਹੜਾ ਆ ਤੁਸੀਂ ਤੁਹਾਡਾ ਮਾਈਂਡ ਡਿਵੈਲਪ ਹੋ ਗਿਆ। ਇੱਕ ਮੈਨੂੰ ਆਇਨਸਟਾਈਨ ਦੀ ਕੋਟ ਯਾਦ ਆ ਗਈ ਬੱਚੇ ਜੀ, ਉਹਨਾਂ ਨੇ ਕਿਹਾ ਸੀ ਕਿ ਯੂ ਕੈਨ ਨਾਟ ਸੋਲਵ ਐਨੀ ਪ੍ਰੋਬਲਮ ਜੀ ਐਟ ਦ ਸੇਮ ਲੈਵਲ ਇਟ ਇਜ਼ ਬੀਨ ਕ੍ਰੀਏਟਡ। ਜਿਸ ਤੁਹਾਡੀ ਮਨ ਦੀ ਸੰਤੁਲਤਾ ਤੇ ਮਨ ਦੀ ਸਮਝ ਤੇ ਤੁਹਾਡੀ ਕੋਈ ਪ੍ਰੋਬਲਮ ਕ੍ਰੀਏਟ ਹੋਈ ਆ ਜੀ, ਜੇ ਤੁਸੀਂ ਉਸੇ ਲੈਵਲ ਤੇ ਰਹੋਗੇ ਤਾਂ ਕਦੀ ਹੱਲ ਨਹੀਂ ਕਰੋਗੇ। ਯੂ ਹੈਵ ਟੂ ਰਾਈਜ਼ ਅਬਵ। ਬਿਲਕੁਲ ਸਹੀ। ਉਸ ਨਾਲੋਂ ਬੈਟਰ ਕਰੋਗੇ ਤਾਂ ਤੁਹਾਨੂੰ ਹੱਲ ਮਿਲੇਗਾ, ਤਾਂ ਤੁਹਾਨੂੰ ਹੱਲ ਮਿਲੇਗਾ। ਸੋ ਸਾਡੀ ਜੀਵਨ ਦੀ ਜਿਹੜੀ ਇਹ ਹੈਗੀ ਆ ਸੋਚ, ਇਹ ਸਾਡੀ ਐਵਰੀ ਮਿੰਟ ਐਵਰੀ ਸੈਕਿੰਡ ਐਵਰੀ ਆਵਰ ਚੇਂਜ ਹੁੰਦੀ ਆ ਜੀ। ਹੁਣ ਮੈਂ ਤੁਹਾਡੇ ਕੋਲ ਕੁਝ ਸਿੱਖ ਲਿਆ, ਮੈਂ ਉਹੀ ਜਾ ਕੇ ਕਿਤੇ ਨਾ ਕਿਤੇ ਅਪਲਾਈ ਕਰ ਦੇਣਾ ਆ। ਮੈਨੂੰ ਪਾਲ ਜੀ ਨੇ ਆਹ ਗੱਲ ਕਹੀ ਸੀ, ਉਹ ਬੜੀ ਚੰਗੀ ਸੀਗੀ ਸੀ ਜੀ। ਉਹਨੇ ਇਹ ਨਹੀਂ ਪਤਾ ਕਿ ਪੌਲ ਜੀ ਕੌਣ ਆ, ਉਹਨੇ ਇਹ ਕਹਿਣਾ ਕਿ ਮਦਨ ਬਹੁਤ ਸਿਆਣਾ ਹੋ ਗਿਆ। ਬਿਲਕੁਲ ਸਹੀ ਗੱਲ ਹੈ। ਏਦਾਂ ਅਸੀਂ ਚੀਜ਼ਾਂ ਸਿੱਖਦੇ ਰਹਿੰਦੇ। ਬਿਲਕੁਲ। ਅਸੀਂ ਕੁਝ ਚੀਜ਼ਾਂ ਸਾਡੇ ਅੰਦਰ ਏਦਾਂ ਚਲੇ ਜਾਂਦੀਆਂ, ਕੁਝ ਚੀਜ਼ਾਂ ਸਾਨੂੰ ਉਪਰਾਲੇ ਕਰਨੇ ਪੈਂਦੇ। ਕੁਝ ਪੜ੍ਹ ਕੇ ਆਉਣੀਆਂ, ਹਾਂਜੀ, ਕੁਝ ਦੇਖ ਕੇ ਆਉਣੀਆਂ, ਕੁਝ ਸੁਣ ਕੇ ਆਉਣੀਆਂ ਜੀ। ਹੁਣ ਆਪਣੇ ਜਿੰਨੇ ਸਾਰੇ ਜਿਹੜੇ ਗ੍ਰੰਥ ਹੈਗੇ ਆ ਜੀ, ਉਹਨੇ ਸਭ ਚ ਬਹੁਤ ਅੱਛਾ ਕੁਝ ਲਿਖਿਆ ਆ ਜੀ। ਉਹਨੇ ਕੋਈ ਚੀਜ਼ ਗਲਤ ਨਹੀਂ ਹੈਗੀ, ਲੇਕਿਨ ਗਲਤ ਜਿਹੜਾ ਬੰਦਾ ਹੈਗਾ ਉਹ ਚ ਗਲਤ ਮਤਲਬ ਕੱਢ ਲੈਂਦਾ ਹੈ। ਬਿਲਕੁਲ ਜੀ, ਮਤਲਬ ਇੱਥੇ ਹੈ ਜੀ, ਇੱਥੇ ਆ ਦਿਮਾਗ ਜਿੱਦਾਂ ਤੁਹਾਡਾ ਇੰਟਰਪ੍ਰੀਟ ਕਰਦਾ। ਕਾਨੂੰਨ ਦੀ ਇੱਕ ਕਿਤਾਬ ਹੈ ਜੀ, 36 ਉਹਦੇ ਮਤਲਬ ਨਿਕਲਦੇ। ਹੁਣ ਤੁਹਾਨੂੰ ਕਾਨੂੰਨ ਦੀ ਗੱਲ ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਹੋਏਗਾ ਸ਼ੇਕਸਪੀਅਰ ਦਾ, ਮੈਨੂੰ ਡਰਾਮੇ ਦਾ ਨਾਂ ਨਹੀਂ ਪਤਾ। ਮੱਚ ਐਡੋ ਅਬਾਊਟ ਨਥਿੰਗ। ਉਹਦੇ ਵਿੱਚ ਇਹ ਸੀ ਕਿ ਬਣੀ ਮੈਂ ਕਿਹਾ ਹੈਰਮਟ ਸੀ, ਉਹ ਕਹਿੰਦੇ ਸੀ ਆਈ ਵਾਂਟ ਅ ਫਲੈਸ਼ 1 ਪਾਉਂਡ ਫਲੈਸ਼ ਆਫ ਯੂਰ ਜੀ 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 ਮੀਟ। ਨੋ ਉਹ ਕਿਸੇ ਕੇ 1 ਪਾਉਂਡ ਫਲੈਸ਼ ਆਫ ਮੀਟ ਮੈਂ ਦਊਂਗਾ ਤੇ ਮੈਂ ਤਾਂ ਮਰ ਜਾਊਂਗਾ। ਜਿਹੜੇ ਨੇ ਕੱਢਣ ਮਤ ਨੇ ਕੱਢਿਆ ਕਿ ਤੂੰ ਮੀਟ ਦਾ ਲੈ ਲਾ, ਪਰ ਡੂ ਨਾਟ ਡ੍ਰੌਪ ਅ ਬਲੱਡ, ਡ੍ਰੌਪ ਆਫ ਬਲੱਡ। ਸਹੀ ਗੱਲ ਹੈ। ਹੁਣ ਉਸੇ ਚੀਜ਼ ਨੂੰ ਉਹਨੇ ਕਨਵਰਟ ਕਰਤਾ, ਚੇਂਜ ਕਰਤਾ। ਉਹਦੀ ਸੋਚ ਨੇ ਕਿ ਤੂੰ ਮੀਟ ਉਹਦੇ ਕੱਢਣਾ ਹੈ, ਬੜ ਜਾ 1 ਪਾਉਂਡ ਮੀਟ ਕੱਢ ਲਾ, ਲੇਕਿਨ ਇੱਕ ਕੰਡੀਸ਼ਨ ਨਾਲ ਕਿ 1 ਡ੍ਰੌਪ ਵੀ ਬਲੱਡ ਦਾ ਨਾ ਡਿੱਗੇ। ਇੱਕ ਪੂਰਾ 1 ਪਾਉਂਡ ਹੋਣਾ ਚਾਹੀਦਾ, ਪੂਰਾ 1 ਪਾਉਂਡ ਹੋਣਾ ਚਾਹੀਦਾ। ਸੋ ਇਹ ਜਿਹੜੀ ਸੋਚ ਹੈ ਆਪਣੀ, ਇਹ ਇਸ ਤਰ੍ਹਾਂ ਦੀ ਚੀਜ਼ ਹੈ ਕਿ ਤੁਸੀਂ ਇਹਨੂੰ ਜਿੱਥੇ ਮਰਜ਼ੀ ਲਾ ਲਓ, ਜਿੱਧਰ ਨੂੰ ਮਰਜ਼ੀ ਲਾ ਲਓ। ਮੇਰੇ ਆਪਣਾ ਵਿਚਾਰ ਹੈ ਪਾਲ ਜੀ ਜੀ ਕਿ ਹਰ ਇਨਸਾਨ ਜਿਹੜਾ ਵੀ ਤੁਹਾਨੂੰ ਕੋਈ ਤੁਹਾਡੇ ਨਾਲ ਕਰਦਾ ਗੱਲਬਾਤ ਜੀ, ਉਸ ਇਨਸਾਨ ਦੀ ਉਸ ਟਾਈਮ ਤੇ ਜਿਹੜੀ ਵੀ ਸੋਚ ਹੋਏਗੀ ਉਹਦੇ ਲਈ ਉਹ ਸਹੀ ਹੋਏਗੀ। ਬਿਲਕੁਲ ਸਹੀ ਗੱਲ ਹੈ ਜੀ, ਕੋਈ ਦੋ ਰਾਏ ਨਹੀਂ। ਤੇ ਮਾਸ਼ਾਅੱਲਾ ਤੁਸੀਂ ਬੜੇ ਜਵਾਨ ਲੱਗ ਰਹੇ ਹੋ, ਤੇ ਮੈਂ ਤੁਹਾਡੀ ਉਮਰ ਦੀ ਤਾਂ ਗੱਲ ਨਹੀਂ ਕਰੂੰਗਾ, ਪਰ ਇੰਨਾ ਜ਼ਰੂਰ ਹੈ ਤੁਸੀਂ ਸੀਨੀਅਰ ਦੇ ਲੈਵਲ ਤੇ ਆਏ ਹੋ। ਤੇ ਕਿੰਨੇ ਦਿਨ ਤੋਂ ਆਏ ਹੋ ਸੀਨੀਅਰ ਦੇ ਲੈ, ਤੇ ਉਹ ਵੀ ਆਪਾਂ ਗੱਲ ਨਹੀਂ ਕਰਨੀ ਕਿਉਂਕਿ ਪਤਾ ਲੱਗ ਜਾਣਾ ਕਿ ਉਮਰ ਦਾ ਕਿੰਨਾ ਹਿਸਾਬਤਾ ਹੋਇਆ। ਜੀ, ਇਹ ਲੁਕਾਉਣ ਵਾਲੀ ਚੀਜ਼ ਨਹੀਂ, ਇਹ ਜਿਹੜੀ ਹੈ ਇਹ ਤਾਂ ਜਿਹੜੇ ਸਾਡੇ ਨੰਬਰ ਆਫ ਜ਼ੀਰੋ ਤੋਂ ਵਧਣੇ ਆ, ਉਹਨਾਂ ਨੂੰ ਕੋਈ ਨਹੀਂ ਰੋਕ। ਉਹ ਤਾਂ ਕੈਲੰਡਰ ਚੱਲ ਰਿਹਾ, ਉਹ ਤਾਂ ਜਿਹੜਾ ਧਰਤੀ ਨੇ ਕੱਟਣਾ ਹੀ ਕੱਟਣਾ, ਉਹ ਨਹੀਂ ਰੋਕ ਸਕਦੇ ਜੀ। ਹਾਂ, ਤੁਸੀਂ ਆਪਣੇ ਆਪ ਨੂੰ ਸਹੀ ਕਿੱਦਾਂ ਰੱਖ ਸਕਦੇ ਆ, ਕਿੰਨਾ ਰੱਖ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੁਸੀਂ ਆਪਣੇ ਆਪ ਨੂੰ ਬੜਾ ਸੋਹਣਾ ਮੇਨਟੇਨ ਕੀਤਾ, ਤੁਸੀਂ ਐਕਟਿਵ ਵੀ ਹੈਗੇ ਹੋ, ਤੁਸੀਂ ਕਈ ਤਰ੍ਹਾਂ ਦੀਆਂ ਐਸੋਸੀਏਸ਼ਨਾਂ ਵਿੱਚ ਟੋਸਟ ਮਾਸਟਰ ਦੇ ਥਰੂ ਹੀ ਆਪਣਾ ਸੰਬੰਧ ਬਣਿਆ ਤੇ ਉੱਥੋਂ ਮੈਂ ਤੁਹਾਨੂੰ ਦੇਖਦਾ ਆ ਰਿਹਾ ਤੁਸੀਂ ਇੱਕ ਕਿਸਮ ਦਾ ਜਿਹੜਾ ਨਾ ਲਾਈਟ ਹਾਊਸ ਦਾ ਇਫੈਕਟ ਦਿੰਦੇ, ਲੋਕਾਂ ਨੂੰ ਮਾਰਗਦਰਸ਼ਨ ਦਿੰਦੇ ਹੋ ਇਹ ਸਿਹਤ ਬਾਰੇ। ਇਸ ਲਈ ਤੁਹਾਡੇ ਤੋਂ ਵਧੀਆ ਬੰਦਾ ਕੋਈ ਨਹੀਂ ਮੈਂਟਲ ਹੈਲਥ ਤੇ ਖਾਣ ਪੀਣ ਦੀਆਂ ਆਦਤਾਂ ਬਾਰੇ ਗੱਲ ਕਰਨ ਲਈ, ਖਾਸ ਕਰਕੇ ਸੀਨੀਅਰਸ ਵਾਸਤੇ। ਕਿ ਸੀਨੀਅਰ ਏਜ 'ਚ ਆ ਕੇ ਲੋਕੀ ਥੋੜੇ ਜਿਹੇ ਲਾਪਰਵਾਹ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਕਹਿੰਦੇ ਪਤਾ ਨਹੀਂ ਧਰਮਰਾਜ ਨੇ ਕਦੋਂ ਆ ਜਾਣਾ ਤੇ ਆਪਾਂ ਹੁਣ ਕਾਹਨੂੰ ਮੁਰਗੇ ਮੱਛੀਆਂ ਖਾਣੇ ਆ, ਸਿਹਤ ਦਾ ਕੀ ਧਿਆਨ ਰੱਖਣਾ। ਪਰ ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ, ਕੁਝ ਸਿੱਖਣਾ ਚਾਹੁੰਦੇ ਤੁਹਾਡੇ ਕੋਲੋਂ। ਹੋਰ ਤੁਸੀਂ ਪਹਿਲਾਂ ਗੱਲ ਕੀਤੀ ਹੈ ਲਾਈਟ ਹਾਊਸ,
ਜੀ ਲਾਈਟ ਹਾਊਸ ਨੂੰ ਪਹਿਲਾਂ ਆਪ ਬਰਨ ਹੋਣਾ ਪੈਂਦਾ, ਫਿਰ ਕਿਸੇ ਨੂੰ ਰਾਹ ਦਿਖਾਉਂਦਾ ਹੈ। ਬਿਲਕੁਲ ਸਹੀ ਗੱਲ ਹੈ। ਹੁਣ ਤਾਂ ਖੈਰ ਲਾਈਟਾਂ ਡਿਫਰੈਂਟ ਹੋ ਗਈਆਂ, ਕਿਸੇ ਜ਼ਮਾਨੇ ਦੇਖਦੇ ਹੁੰਦਾ ਸੀਗਾ। ਸਟਿਲ ਹੁਣ ਵੀ ਅਗਰ ਆਹ ਲਾਈਟ ਲੱਗੀ ਬਰਨ ਹੋ ਰਹੀ ਹੈ ਪਹਿਲਾਂ, ਬਿਲਕੁਲ ਬਰਨ ਫਿਰ ਤੁਹਾਨੂੰ ਰੋਸ਼ਨੀ ਦੇ ਰਹੀ ਹੈ। ਅਗਰ ਉਹ ਆਪ ਨਹੀਂ ਬਰਨ ਹੋਏਗੀ ਤਾਂ ਕਿਸੇ ਨੇ ਰੋਸ਼ਨੀ ਦੇਗੀ। ਮਾਚਿਸ ਪਹਿਲਾਂ ਆਪ ਜਲਦੀ ਆ, ਫਿਰ ਕਿਸੇ ਨੂੰ ਜਲਾਉਂਦੀ। ਜਿਵੇਂ ਇੰਡੀਆ ਲਾਈਟਾਂ ਸਾਡੇ ਸਟੂਡੀਓ ਸਾਨੂੰ ਰੋਸ਼ਨਾ ਆ ਰਹੀਆਂ, ਦੇਖੋ ਨਾ, ਮਾਚਿਸ ਆ ਪਹਿਲਾਂ ਆਪ ਜਲਦੀ ਆ, ਬਿਲਕੁਲ ਫਿਰ ਕਿਸੇ ਨੂੰ ਜਲਾਉਂਦੀ ਹੈ, ਕਿਸੇ ਨੂੰ ਰੋਸ਼ਨੀ ਦਿੰਦੀ ਹੈ, ਫਿਰ ਕੋਈ ਦੀਵਾ ਜਲਾਉਂਦੀ ਹੈ। ਬਿਲਕੁਲ ਸਹੀ ਗੱਲ ਹੈ। ਤੇ ਇਸ ਲਈ ਜਿਹੜੀ ਵੀ ਚੀਜ਼ ਹੈ, ਕਿਸੇ ਨੂੰ ਕਹਿਣ ਤੋਂ ਪਹਿਲਾਂ, ਕਿਸੇ ਨੂੰ ਤੋਂ ਪਹਿਲਾਂ ਅਗਰ ਤੁਸੀਂ ਆਪ ਆਪਣੇ ਆਪ ਤੇ ਅਪਲਾਈ ਕਰਦੇ ਆ ਜੀ, ਤਾਂ ਉਹਦਾ ਥੋੜਾ ਜਿਹਾ ਇਫੈਕਟ ਅੱਛਾ ਹੋ ਸਕਦਾ ਹੈ। ਹਾਂਜੀ, ਮੈਂ ਇਹ ਨਹੀਂ ਕਹਿੰਦਾ ਘਰ ਵੀ ਅੱਛਾ ਹੋਏਗਾ। ਦੂਸਰਾ ਮੇਰੇ ਇੱਕ ਹੋਰ ਮੇਰੀ ਆਪਣੀ ਧਾਰਨਾ ਹੈ ਬਹੁਤ ਸਾਰੀਆਂ, ਜੀ, ਕਿ ਤੁਹਾਡਾ ਜਿਹੜਾ ਸਰੀਰ ਹੈ, ਕੁਝ ਚੀਜ਼ਾਂ ਹੈਗੀਆਂ ਜਿਹਨੂੰ ਅਸੀਂ ਕੰਟਰੋਲ ਨਹੀਂ ਕਰ ਸਕਦੇ। ਜੀ, ਐਕਸੀਡੈਂਟ ਨੂੰ ਕੰਟਰੋਲ ਨਹੀਂ ਕਰ ਸਕਦੇ, ਉਹਨੂੰ ਆਊਟਸਾਈਡ ਵੈਦਰ ਨੂੰ ਕੰਟਰੋਲ ਨਹੀਂ ਕਰ ਸਕਦੇ, ਜੀ, ਲੇਕਿਨ ਇਹਦੇ ਵਿੱਚ ਪੌਣੇ ਕੀ ਉਹ ਕੰਟਰੋਲ ਕਰ ਸਕਦੇ ਹਾਂ। ਐਬਸੋਲੂਟਲੀ। ਹੁਣ ਆਪਾਂ ਇਸ ਸਰੀਰ ਦੇ ਵਿੱਚ ਜਿਹੜੀ ਇਨਪੁਟ ਹੈ ਸਾਡੀ, ਜੋ ਅਸੀਂ ਪਾਉਂਦੇ ਹਾਂ, ਇਹਦੇ ਵਿੱਚ ਜਿਹਨੂੰ ਅਸੀਂ ਖੁਰਾਕ ਕਹਿੰਦੇ ਆ, ਫੂਡ ਕਹਿੰਦੇ ਆ, ਉਹ ਤਾਂ ਸਾਡੇ ਹੱਥ ਵਿੱਚ ਅਸੀਂ ਇਹਦੇ ਮੂੰਹ 'ਚ ਕੀ ਪਾਉਣਾ ਆ। ਬਿਲਕੁਲ। ਹੁਣ ਤੁਸੀਂ ਗੱਲ ਕੀਤੀ ਆ ਸੀਨੀਅਰ ਦੀ ਵੀ ਮੀਟ ਮੱਛੀ ਵਗੈਰਾ ਜਾਂ ਹੋਰ ਚੀਜ਼ਾਂ ਨਹੀਂ ਖਾਣੀਆਂ, ਨਥਿੰਗ ਰੋਂਗ ਵਿਦ ਦੈਟ, ਮੈਂ ਕਹਿੰਦਾ ਆ। ਜੀ, ਪਰ ਜੇ ਤੁਸੀਂ ਉਹਨੂੰ ਪੋਰਸ਼ਨੇਟ ਖਾਓ, ਇਹ ਨਹੀਂ ਵੀ ਇੱਕ ਦਿਨ ਤਾਂ 2 ਮੁਰਗੇ ਖਾ ਲਏ ਤੇ 4 ਦਿਨ ਫਿਰ ਫਾਸਟਿੰਗ ਕਰ ਲਏ, ਉਹ ਨਹੀਂ ਠੀਕ। ਜੀ, ਦੂਸਰਾ, ਜਿਹੜੀ ਵੀ ਚੀਜ਼ ਅਸੀਂ ਖਾਂਦੇ ਆ, ਕਿਆ ਉਹਨੂੰ ਅਸੀਂ ਡਾਈਜੈਸਟ ਕਰਦੇ ਆ ਪ੍ਰੋਪਰਲੀ? ਜੀ, ਕਿਆ ਉਸ ਲਈ ਦੇਖੋ, ਇੱਕ ਇਹ ਸਾਡਾ ਸਰੀਰ ਆ, ਇੱਕ ਮੈਂ ਇਹਨੂੰ ਇਸ ਤਰ੍ਹਾਂ ਦੇਖਦਾ ਆ, ਸ਼ਾਇਦ ਮੈਨੂੰ ਬਾਕੀ ਲੋਕ ਨਾ ਐਗਰੀ ਕਰਨ, ਕਿ ਤੁਹਾਡੇ ਇੱਕ ਪਲੰਬਿੰਗ ਸਿਸਟਮ ਆ ਪੂਰਾ ਜੀ, ਰਾਈਟ ਜੀ। ਹੁਣ ਤੁਹਾਡੇ ਘਰ 'ਚ ਜਿਹੜਾ ਪਲੰਬਿੰਗ ਲੱਗੀ ਹੋਈ ਆ, ਤੁਸੀਂ ਸਿੰਕ ਦੇ ਵਿੱਚ ਜਿਹੜੇ ਭਾਂਡੇ ਧੋਨੇ ਆ ਜਾਂ ਖਾਣਾ ਖਾਇਆ ਉਹਦੇ ਧੋਨੇ ਆ, ਅਗਰ ਤੁਸੀਂ ਗਰਮ ਤੇਲ ਗਰਮ ਕੀਤਾ ਜੀ, ਔਰ ਉਹਨੂੰ ਮੁੜ ਕੇ ਸਿੰਕ ਸਿੱਟ ਦਿੱਤਾ, ਉੱਤੋਂ ਠੰਡਾ ਪਾਣੀ ਛੱਡ ਦਿੱਤਾ, ਉਹ ਤੇਲ ਨੂੰ ਜਾਂ ਤੇਲ ਨੂੰ ਕੀ ਹੋਏਗਾ ਉਹਦੇ ਵਿੱਚ? ਬਿਲਕੁਲ ਸਹੀ ਗੱਲ ਹੈ। ਜਮੇਗਾ ਨਾ ਕਿਤੇ ਨਾ ਕਿਤੇ। ਤੁਸੀਂ ਉੱਥੇ ਇੱਕ ਛਾਣੀ ਰੱਖੀ ਹੋਈ ਲਾਈਓ ਛੋਟੀ ਜਿਹੀ, ਜੀ, ਜਿਹਨੂੰ ਸਕ੍ਰੀਨਰ ਕਹਿੰਦੇ ਆਪਾਂ, ਉਹਦਾ ਕੰਮ ਕੀ ਆ? ਜਿਹੜੀ ਮੋਟੀ ਫੂਡ ਆ ਉਹਨੂੰ ਸੈਪਰੇਟ ਕਰਨਾ ਔਰ ਉਹਦੇ ਵਿੱਚ ਨਾ ਜਾਣ ਦੇਣਾ, ਕਿ ਉਹ ਜਾ ਕੇ ਕਿਤੇ ਬਲੋਕੇਜ ਨਾ ਕਰੇ। ਮੈਂ ਇਹ ਪੁੱਛਦਾ ਆ ਸਾਰਿਆਂ ਨੂੰ, ਆਪਣੇ ਸੁਣਨ ਵਾਲਿਆਂ ਨੂੰ, ਤੁਹਾਨੂੰ ਵੀ, ਆਪਣੇ ਆਪ ਨੂੰ ਵੀ, ਕਿ ਆਪਣੇ ਮੂੰਹ ਨੂੰ ਕੋਈ ਛਾਣੀ ਲੱਗੀ ਹੋਈ ਹੈ? ਉਹਨੂੰ ਕਹਿੰਦੇ ਤੁਹਾਡਾ ਹੱਥ ਹੈ, ਉਹ ਕੀ ਛਾਣੀ ਕੀ ਪਾਉਣਾ ਵਿੱਚ ਤੇ ਕੀ ਨਹੀਂ, ਬਾਕੀ ਦਿਮਾਗ ਤੇ ਅੱਖਾਂ, ਦਿਮਾਗ ਦੇਖੋ ਤੁਹਾਡੀ ਇਹ ਸਾਰੀ ਇਨਪੁਟ ਆ। ਜਦ ਤੁਸੀਂ ਚੀਜ਼ ਕੋਈ ਵੀ ਖਾਣ ਲੱਗਦੇ ਆ, ਦੇਖਣ ਲੱਗਦੇ ਆ, ਪਹਿਲਾਂ ਤੁਸੀਂ ਚੀਜ਼ ਚੱਕਦੇ ਆ ਹੱਥ ਨਾਲ, ਤੁਸੀਂ ਉਹ ਪਲੇਟ ਤੋਂ ਚੱਕੀ ਆ, ਤੁਹਾਡੀ ਅੱਖ ਉੱਥੋਂ ਲਾ ਕੇ ਦੇਖਦੀ ਆ ਰਹੀ ਆ ਜੀ। ਇਹਨਾਂ ਦੇ ਵਿੱਚ ਫੂਡ ਡਿੱਗ ਵੀ ਸਕਦੀ ਆ ਜੀ, ਤੁਸੀਂ ਉਹਨੂੰ ਘੁੱਟ ਵੀ ਦਿਓ ਹੱਥ ਨਾਲ, ਗੁਲੀ ਨਾਲ, ਤਾਂ ਸਪਿਲ ਵੀ ਹੋ ਸਕਦੀ ਆ। ਜੇ ਤੁਸੀਂ ਕੋਲ ਲਿਆਉਣੇ ਆਪਣੇ ਮੂੰਹ ਦੇ, ਤਾਂ ਤੁਹਾਡਾ ਨੱਕ ਪਹਿਲਾਂ ਸਮੈਲ ਕਰਦਾ, ਐਡੀ ਦੂਰੋਂ ਸਮੈਲ ਕਰ ਲੈਂਦਾ ਆ, ਇਹ ਫੂਡ ਖਰੀ ਆ ਜਾਂ ਖਰਾਬ ਆ। ਬਿਲਕੁਲ ਸਹੀ ਗੱਲ। ਜੇ ਉਹ ਵੀ ਕਰ ਲਿਆ, ਫਿਰ ਤੁਹਾਡੇ ਮੂੰਹ 'ਚ ਵੀ ਚਲ ਗਈ, ਤੁਹਾਡੀ ਜੀਭ ਤੇ ਲੱਗਦੇ ਸਾਰੇ ਲੱਗਣਾ ਪਤਾ ਫੂਡ ਠੀਕ ਹੈ ਕਿ ਨਹੀਂ ਠੀਕ। ਜੀ, ਜੀ। ਇਹ ਭਗਵਾਨ ਨੇ, ਪਰਮਾਤਮਾ ਨੇ, ਵਾਹਿਗੁਰੂ ਨੇ ਸਿਸਟਮ ਬਣਾਇਆ ਆ ਤੁਹਾਡਾ, ਜਿਹੜਾ ਕਿ ਫਰਮ ਦ ਮੋਮੈਂਟ ਯੂ ਟੱਚ ਦਾ ਫੂਡ ਜੀ, ਅੰਦਰ ਜਾਣ ਤੱਕ ਤੁਹਾਨੂੰ ਸਿਗਨਲ ਦਿੰਦੀ ਆ। ਬਹੁਤ ਵਧੀਆ ਗੱਲ ਹੈ। ਪਾਜਲੇ ਅਸੀਂ ਕੀ ਕਰਦੇ ਆ, ਸਾਨੂੰ ਲੱਗਦਾ ਵੀ ਫੂਡ ਖਰਾਬ ਆ, ਫਿਰ ਵੀ ਖਾ ਲੈਂਦੇ। ਤੁਸੀਂ ਇਹ ਸਾਰੇ ਪ੍ਰੋਸੈਸ ਨੂੰ ਮਤਲਬ ਮੈਨੂੰ ਸਲੋ ਮੋਸ਼ਨ ਦਿਖਾ ਤਾ, ਤੁਸੀਂ ਗੱਲ ਕੀਤੀ ਹੈ, ਇੱਕ ਕਿਸਮ ਨੂੰ ਸਲੋ ਮੋਸ਼ਨ ਆਈ ਕੁਡ ਇਮੇਜਿਨ ਵਾਟ ਯੂ ਆਰ ਸੇਇੰਗ। ਦੇਖੋ, ਸਾਡਾ ਭਾਵ ਤਾਂ ਇਹੀ ਹੈ ਕਿ ਅਸੀਂ ਆਪਣੇ ਸੁਣਨ ਵਾਲਿਆਂ ਨੂੰ ਜੀ ਦੱਸ ਸਕੀਏ ਕਿ ਇਹ ਪ੍ਰੋਸੈਸ ਜਿਹੜਾ ਆ, ਇਹ ਹਰ ਇੱਕ ਦੇ ਨਾਲ ਆ। ਜੀ, ਮੇਰੇ ਨਾਲ ਵੀ ਆ, ਤੁਹਾਡੇ ਨਾਲ ਵੀ ਆ, ਕਿਸੇ ਹੋਰ ਨਾਲ ਵੀ ਆ, ਕੋਈ ਨਵੀਂ ਚੀਜ਼ ਨਹੀਂ ਗੀ, ਸਭ ਨੂੰ ਪਤਾ ਵੀ ਆ। ਬਿਲਕੁਲ। ਸਿਰਫ ਅਸੀਂ ਉਹਨੂੰ ਇਹ ਦੱਸ ਰਹੇ ਆ ਕਿ ਇਸ ਤਰ੍ਹਾਂ ਹੋ ਸਕਦਾ ਆ, ਇਸ ਤਰ੍ਹਾਂ ਹੁੰਦਾ ਆ, ਜਾਂ ਹੁੰਦਾ ਆ। ਦੂਸਰੀ ਗੱਲ ਜਿਹੜੀ ਆਪਾਂ ਕਰਦੇ ਸੀ ਖਾਣ ਦੀ, ਮੇਰਾ ਆਪਣਾ ਇਹ ਫਿਰ ਵਿਚਾਰ ਹੈ ਕਿ ਅਗਰ ਆਪਾਂ ਫੂਡ ਨੂੰ ਬੈਲੈਂਸ ਰੱਖ ਕੇ ਖਾਈਏ, ਮੀਨ ਤੁਸੀਂ ਕਿਸੇ ਵੀ ਡਾਇਟੀਸ਼ੀਅਨ ਕੋਲ ਜਾਓ ਤਾਂ ਕਹਿੰਦਾ ਜੀ ਤੁਹਾਡੇ 5-6 ਪੋਰਸ਼ਨ ਵੈਜੀਟੇਬਲ ਹੋਣੇ ਚਾਹੀਦੇ ਆ, 2 ਪੋਰਸ਼ਨ ਮੀਟ ਹੋਣੇ ਚਾਹੀਦੇ ਆ, 2-3 ਪੋਰਸ਼ਨ ਗ੍ਰੀਨ ਹੋਣੇ ਚਾਹੀਦੇ ਆ, 2-3 ਪੋਰਸ਼ਨ ਡੇਰੀ ਹੋਣੇ ਚਾਹੀਦੇ ਆ। ਉਹ ਸਾਰੇ ਇਹ ਕਿਉਂ ਨਹੀਂ ਕਹਿੰਦੇ ਵੀ ਕੱਲਾ ਮੀਟੇ ਖਾ ਲਓ?
ਮਤਲਬ ਕਹਿੰਦੇ ਕਿ ਡਾਈਟ ਨੂੰ ਇੱਕ ਸੰਤੁਲਿਤ ਆਹਾਰ ਦੇ ਤੌਰ ਤੇ ਹਾਂ ਕੋਈ ਤੁਸੀਂ ਆਪਣੀ ਫੂਡ ਨੂੰ ਬੈਲੈਂਸ ਰੱਖ ਕੇ ਖਾਓ ਜੀ। ਅੱਛਾ ਹੁਣ ਤੁਸੀਂ ਐਗਜ਼ਾਮਪਲ ਲੈ ਲਈਏ ਅਸੀਂ ਪੀਜ਼ਾ, ਮੈਂ ਸਵੇਰੇ ਬ੍ਰੇਕਫਾਸਟ ਹੀ ਪੀਜ਼ਾ ਨਾ ਕਰਦਾ, ਲੰਚ ਵੀ ਮੇਰਾ ਪੀਜ਼ਾ ਆ, ਸ਼ਾਮ ਨੂੰ ਵੀ ਮੇਰਾ ਪੀਜ਼ਾ ਆ ਜੀ। ਹੁਣ ਅਗਰ ਮੈਂ ਤੁਹਾਨੂੰ ਪੁੱਛਾਂ ਜਾਂ ਕਿਸੇ ਹੋਰ ਨੂੰ ਪੁੱਛਾਂ, ਸਾਰਿਆਂ ਸੁਣਨ ਵਾਲਿਆਂ ਨੂੰ, ਤੁਸੀਂ ਮੈਨੂੰ ਦੱਸੋ ਪੀਜ਼ਾ ਸਵਾਦ ਆ? ਬਿਲਕੁਲ ਸਵਾਦ ਹੈ। ਉਹਦੀ ਨਰਿਸ਼ਿੰਗ ਵੈਲਿਊ ਕਿੰਨੀ ਆ? ਤੁਹਾਡੀ ਬੋਡੀ ਨੂੰ ਕਿੰਨਾ ਨਰਿਸ਼ ਕਰਦਾ? ਮੈਂ ਪੀਜ਼ਾ ਦੇ ਗਿਆ ਸੀ, ਮੈਂ ਵੀ ਖਾਣਾ ਹੈ ਜੀ। ਰਾਈਟ, ਕਦੇ ਕਦੇ ਮਹੀਨੇ ਡੇਢ ਮਹੀਨੇ ਅਸੀਂ ਵੀ ਕਹਿੰਦੇ ਯਾਰ ਅੱਜ ਪੀਜ਼ਾ ਹੀ ਮੰਗਾ ਲਓ ਯਾਰ। That's called the change as variety of life, change the spice of life. ਤੁਸੀਂ ਕਦੀ ਨਾ ਕਦੀ ਚੇਂਜ ਕਰੋ। ਇੱਕ ਮੋਨੋਟਨੀ ਜਿਹੜੀ ਹੈ ਨਾ ਤੋੜਨੀ ਪੈਂਦੀ ਕਈ ਵਾਰ। ਬਿਲਕੁਲ ਜੀ। ਇਸ ਕਰਕੇ ਕਿ ਤੁਸੀਂ ਆਪਣੀ ਜਿਹੜੀ ਫੂਡ ਖਾਣੇ ਆ ਉਹਨੂੰ ਕਰੋ। ਤੁਸੀਂ ਪੁੱਛਿਆ ਸੀ ਵੀ ਹੈਬਿਟ ਜੀ। ਹੈਬਿਟ ਨੂੰ ਅਸੀਂ ਕਿਹਨੂੰ ਹੈਬਿਟ ਕਹਿੰਦੇ ਆ? ਪਹਿਲੀ ਗੱਲ ਤੇ ਹੈਬਿਟ ਚੀਜ਼ ਕੀ ਆ? ਤੁਸੀਂ ਸਵੇਰੇ ਉੱਠਦੇ ਆ ਜੀ, ਮੈਂ ਵੀ ਸਵੇਰੇ ਉੱਠਦਾ ਆ, ਹੋਰ ਵੀ ਸਾਡੇ ਸੁਣਨ ਵਾਲੇ ਸਵੇਰੇ ਉੱਠਦੇ ਆ, ਪਹਿਲਾਂ ਉੱਠ ਕੇ ਕਰਦੇ ਆ? ਵਾਸ਼ਰੂਮ ਜਾਣਗੇ ਜੀ, ਰੂਟੀਨ ਹੈ ਜੀ। ਫਿਰ ਬੁਰਸ਼ ਵਗੈਰਾ ਕਰਨਗੇ, ਫਿਰ ਆਪਣਾ ਨਹਾ ਧੋਣਗੇ ਜੀ, ਫਿਰ ਆਪਣਾ ਬ੍ਰੇਕਫਾਸਟ ਵਗੈਰਾ ਖਾਣ ਵਗੈਰਾ ਕਰਨਗੇ। ਬਿਲਕੁਲ ਸਹੀ ਗੱਲ ਕਹਿ ਰਹੇ। ਜੇ ਤੁਸੀਂ ਰੋਜ਼ ਹੀ ਕਰਦੇ ਆ ਤਾਂ ਤੁਹਾਨੂੰ 10-20 ਦਿਨਾਂ ਬਾਅਦ ਚੇਤਾ ਨਹੀਂ ਰੱਖਣ ਦੀ ਲੋੜ ਜੀ। ਉਹ ਆਪਣੇ ਆਪ ਹੀ ਰੂਟੀਨ ਹੋ ਜਾਂਦਾ ਹੈ। ਬੋਡੀ ਜਿਹੜੀ ਹੈ ਆਟੋ ਪਾਇਲਟ ਮੋਡ ਚਲੀ ਜਾਂਦੀ। ਬਿਲਕੁਲ। ਹਾਂਜੀ। ਖਾਣ ਦਾ ਵੀ ਇਹੀ ਆ, ਜੇ ਤੁਸੀਂ ਜਿਸ ਤਰ੍ਹਾਂ ਦਾ ਖਾਣਾ ਆ ਤੁਹਾਡੀ ਬੋਡੀ ਉਦਾਂ ਦਾ ਮੰਗਣ ਲੱਗ ਪੈਂਦੀ ਆ। ਮੈਂ ਤੁਹਾਡੀ ਗੱਲ 16 ਨੇ ਸੱਚ ਹੈ। ਮਤਲਬ ਇਹ ਸਾਨੂੰ ਹੀ ਪਤਾ ਕਿ ਜਦੋਂ ਖਾਈਦਾ ਨਾ ਇੱਕ ਆਦਤ ਉਦਾਂ ਹੀ ਬਣ ਜਾਂਦੀ ਹੈ ਕਿ ਆਹੀ ਖਾਣਾ। ਕਈ ਚੀਜ਼ ਨਹੀਂ ਖਾਣੀ ਭਾਵੇਂ ਜਿੰਨੀ ਮਰਜ਼ੀ ਪੌਸ਼ਟਿਕ ਹੋਏ, ਉਹ ਦਿਲ ਹੀ ਨਹੀਂ ਕਰਦਾ ਖਾਣ। ਕਿਉਂਕਿ ਮੈਂ ਦੱਸਿਆ ਕਿ ਜੋ ਤੁਸੀਂ ਆਪਣੇ ਸਰੀਰ ਨੂੰ ਯੂਜ਼ ਟੂ ਕਰਦੇ ਆ, ਤੁਸੀਂ ਪ੍ਰੋਗਰਾਮ ਕਰ ਲਿਆ, ਪ੍ਰੋਗਰਾਮ ਕਰਦੇ ਆ, ਉਦਾਂ ਦੇ ਮੰਗਣ ਲੱਗ ਪੈਂਦੇ। ਉਦਾਂ ਮੰਗਣ ਲੱਗ ਪੈਂਦਾ। ਮੈਂ ਇੱਕ ਅੱਜ ਕੱਲ ਬੜੀ ਐਗਜ਼ਾਮਪਲ ਦਿੰਦਾ ਹੈ ਆਪਣੇ ਆਪ ਨੂੰ ਵੀ, ਲੋਕਾਂ ਨੂੰ ਵੀ। ਤੁਸੀਂ ਗੂਗਲ ਤੇ ਇੱਕ ਮਾੜੀ ਜਿਹੀ ਸਰਚ ਪਾ ਦਿਓ, 5 ਮਿੰਟ ਬਾਅਦ ਤੁਹਾਨੂੰ 10 ਉਦਾਂ ਦੀ ਸਰਚ ਆ ਜਾਣੀਆਂ ਆ ਜਾਣੀ ਇਨਫੋਰਮੇਸ਼ਨ। ਸਾਡਾ ਬ੍ਰੇਨ ਵੀ ਉਹੀ ਆ ਗੂਗਲ ਜੀ। ਉਹ ਗੂਗਲ ਨੇ ਇੱਥੋਂ ਕੱਢ ਕੇ ਗੁਰੂ ਤੋਂ ਗੂਗਲ ਬਣਾਤਾ। ਇੱਕ ਨੈਟਫਲਿਕਸ ਤੇ ਬੋਡੀ ਦੇ ਉੱਤੇ ਉਹਨਾਂ ਨੇ ਐਪੀਸੋਡ ਬਣਾਏ, ਸ਼ਾਇਦ 5 ਕੇ 6 ਹੈ ਜੀ। ਉਹ ਮੈਂ ਦੇਖਣਾ ਸ਼ੁਰੂ ਕੀਤਾ। ਉਹ ਇੰਨੀ ਜ਼ਿਆਦਾ ਨੌਲੇਜ ਹੈ ਕਿ ਮੈਂ ਹੈਰਾਨ ਹੋ ਜਾਣਾ। ਉਹ ਇੱਕ ਬਾਕਸਰ ਦੀ ਐਗਜ਼ਾਮਪਲ ਲੈਤੀ ਕਿ ਜਦੋਂ ਬਾਕਸਰ ਸੈਂਸ ਕਰਦਾ ਕਿ ਉਹਨੂੰ ਅਟੈਕ ਹੋਣ ਵਾਲਾ, ਤਾਂ ਉਹ ਫਿਰ ਉਸ ਚੀਜ਼ ਨੂੰ ਉਹਦਾ ਬ੍ਰੇਨ ਪਤਾ ਨਹੀਂ ਕਿੰਨੇ 1000 ਸਿਗਨਲਸ ਪਰ ਮਿਲੀ ਸੈਕਿੰਡ ਨੂੰ ਫਲੈਸ਼ ਕਰਦਾ। ਉਹਦੇ ਅੰਦਰ ਕਿੰਨੇ ਐਕਸ਼ਨਸ ਹੁੰਦੇ ਆ ਤੇ ਉਸ ਸਪਲਿਟ ਸੈਕਿੰਡ ਦੇ ਵਿੱਚ ਬਾਕਸਰ ਦੂਜਾ ਡਿਸੀਜਨ ਲੈ ਕੇ ਅਟੈਕ ਕਰਦਾ ਜਾਂ ਪਿੱਛੇ ਹਟਦਾ। ਤੁਸੀਂ ਦੇਖ ਲਓ ਸਪੌਂਟੇਨਿਟੀ ਆਫ ਯੂਰ ਬ੍ਰੇਨ ਕਿੰਨੀ ਜ਼ਬਰਦਸਤ ਹੈ। ਦੇਖੋ ਇਹੀ ਚੀਜ਼ ਆ ਆਪਾਂ ਜੇ ਖੁਰਾਕ ਤੇ ਲੈ ਕੇ ਆਈਏ ਜੀ। ਹੁਣ ਤੁਸੀਂ ਮੈਨੂੰ ਭੋਜਨ ਕੀਤਾ ਦਿੱਤਾ, ਭੋਜਨ ਮੈਂ ਖਾਣਾ ਸ਼ੁਰੂ ਕੀਤਾ, ਪਹਿਲਾਂ ਦੇਖਦੇ ਮੇਰੇ ਸਾਹ ਕਿੰਨੇ ਹੀ ਮੇਰੇ ਮਨ ਚ ਪ੍ਰੋਸੈਸ ਹੋਣੇ, ਕਿੱਦਾਂ ਬਣਾਇਆ, ਕੀ ਬਣਿਆ, ਇਹ ਚ ਮਿਰਚ ਜ਼ਿਆਦਾ ਹੈ, ਜੋ ਕੁਝ ਵੀ ਹੈਗਾ ਆ। ਹਾਂਜੀ। ਫਿਰ ਅਗਰ ਮੈਂ ਖਾ ਰਿਹਾ, ਮੋਰੇ ਟੀਵੀ ਦੇਖ ਰਿਹਾ ਖਾਂਦਾ ਹੋਇਆ, ਹਾਂਜੀ। ਟੀਵੀ ਤੇ ਸੀਨ ਆ ਗਿਆ, ਤੁਹਾਡੇ ਐਗਜ਼ਾਮਪਲ ਬਾਕਸਰ ਦਾ, ਉਹਨੇ ਮੁੱਕਾ ਮਾਰਿਆ ਅਗਲੇ ਦੇ ਮੂੰਹ ਤੇ, ਮੂੰਹ ਨੂੰ ਨਿਕਲਿਆ ਖੂਨ। ਜੀ। ਤੁਹਾਡੇ ਮੈਂਟਲੀ ਖੂਨ ਅੰਦਰੋਂ ਨਿਕਲ ਆਉਣਾ ਆ। ਤੁਹਾਡੀ ਜਿਹੜੀ ਫੂਡ ਆ, ਉਹਦੀ ਜਿਹੜੀ ਇਮੋਸ਼ਨਸ ਆ, ਉਹ ਤੁਹਾਡੇ ਉਹ ਖੂਨ ਨਾਲ ਟਾਈਡ ਹੋ ਜਾਣੀ ਆ। ਇਹ ਵੈਸੇ ਬੜੀ ਧਿਆਨ ਨਾਲ ਸੁਣਨ ਦੀ ਗੱਲ ਆ ਕਿ ਕਿੱਦਾਂ ਤੁਹਾਡੇ ਮਨ ਨੂੰ ਪ੍ਰਭਾਵਿਤ ਕਰਦੇ ਚੀਜ਼ਾਂ ਖਾਂਦੇ ਵੇਲੇ ਵੀ। ਜਿਹੜੇ ਉਹ ਤੁਹਾਨੂੰ ਮਨ ਨੂੰ ਪ੍ਰਭਾਵਿਤ ਕਰਨੀ ਆ, ਹਾਂਜੀ, ਉਹਨੇ ਉਸ ਤਰ੍ਹਾਂ ਦਾ ਹੀ ਤੁਹਾਡੇ ਸਰੀਰ ਤੇ ਅਸਰ ਪਾਉਣਾ ਆ। ਜੀ। ਜੇ ਤੁਸੀਂ ਨਿਊਜ਼ ਦੇਖ ਰਹੇ ਆ, ਨਿਊਜ਼ ਸੁਣਦੇ ਆ ਕਿ ਓ ਮਾਈ ਗॉड ਉੱਥੇ ਬੰਬ ਚੱਲ ਗਿਆ, ਤੁਹਾਡਾ ਮਾਈਂਡ ਇਮੋਸ਼ਨਲੀ ਗੋਜ਼ ਇਨਟੂ ਦੈਟ ਸੀਨ। ਉਹ ਜਿਹੜੇ ਬਜਾਏ ਉਹਨੇ ਪ੍ਰੋਸੈਸ ਕਰਨਾ ਕੈਮੀਕਲ ਤੁਹਾਡੇ ਫੂਡ ਨੂੰ ਡਾਈਜੈਸਟ ਕਰਨ ਦੇ, ਉਹ ਉਹਦੇ ਆਪੋਜ਼ਿਟ ਹੋ ਸਕਦਾ ਹੈ। ਤੇ ਤੁਸੀਂ ਕੀ ਕਹਿੰਦੇ ਹੋ ਕਿ ਜਦੋਂ ਖਾਣਾ ਵਗੈਰਾ ਖਾਣੇ ਹੋ, ਇਹਨਾਂ ਚੀਜ਼ਾਂ ਤੋਂ ਪਰਾਂ ਰਹੀ? ਬਿਲਕੁਲ। ਮੇਰਾ ਆਪਣਾ ਕਹਿਣਾ ਹੈ ਕਿ ਤੁਸੀਂ ਜਿੰਨਾ ਵੀ ਟੀਵੀ ਬੰਦ ਕਰ ਦਿਓ, ਜਿਹੜੇ ਖਾਣਾ ਖਾ ਰਹੇ ਹੋ ਖਾਣਾ ਖਾਓ ਬਸ। ਨਾ ਸੈੱਲਫੋਨ ਕੋਲ ਰੱਖੋ, ਨਾ ਟੀਵੀ ਵੱਲ ਨਜ਼ਰ ਰੱਖੋ, ਆਰਾਮ ਨਾਲ ਬਹਿ ਕੇ ਖਾਣਾ ਖਾਓ। ਖਾਣਾ ਖਾਣ ਤੋਂ ਬਾਅਦ ਜੋ ਮਰਜ਼ੀ ਕਰੋ। ਦੇਖੋ ਇਹ ਚੀਜ਼ਾਂ ਤੁਹਾਡੇ ਤੇ ਪ੍ਰਭਾਵ ਪਾਉਣੀਆਂ ਆ। ਜੀ। ਤੁਸੀਂ ਉਸ ਨੂੰ ਮੰਨੋ ਜਾਂ ਨਾ, ਉਹ ਸਾਰਿਆਂ ਦੇ ਪਾਉਣੀਆਂ, ਸੀਨੀਅਰ ਤੇ ਵੀ, ਜੂਨੀਅਰ ਤੇ ਵੀ, ਬੱਚੇ ਤੇ ਵੀ। ਹੁਣ ਅੱਜ ਦਾ ਬੱਚਾ ਮੈਂ ਦੇਖਦਾ ਆ, ਮੇਰੇ ਘਰ ਵੀ ਹੈ, ਤੁਹਾਡੇ ਘਰ ਵੀ ਹੋਏਗਾ, ਮੈਂ ਆਪ ਵੀ ਕਰਦਾ ਆ। ਮੈਂ ਹੁਣੇ ਖਾ ਰਿਹਾ, ਨਾਲੇ ਮੈਂ ਕੰਪਿਊਟਰ ਤੇ ਬੈਠਾ ਕੰਮ ਕਰ ਰਿਹਾ,
ਮੇਰਾ ਮਾਈਂਡ ਨਾ ਖਾਣੇ ਵਿੱਚ ਨਾ ਕੰਪਿਊਟਰ ਵਿੱਚ। ਮੈਂ ਜਦੋਂ ਕੈਨੇਡਾ ਜਾਇਆ ਨਾ ਜੀ, ਮੈਂ ਬੜਾ ਹੈਰਾਨ ਹੋਇਆ। ਬੱਸ ਸਟਾਪ ਤੇ ਖੜਾ ਹੋਣਾ ਤੇ ਮੈਂ ਦੇਖਣਾ ਲੋਕੀ ਗੱਡੀਆਂ ਜਾ ਰਹੇ ਆ, ਵਿੱਚੇ ਚਾਹ ਪੀ ਰਹੇ ਆ, ਵਿੱਚੇ ਖਾਣਾ ਖਾ ਰਹੇ। ਮੈਂ ਕਹਿਣਾ ਯਾਰ ਇਹਨਾਂ ਨੂੰ ਕੀ ਮਾਰੋ ਮਾਰ ਪਈ ਕਿ ਆਰਾਮ ਨਾਲ 2 ਮਿੰਟ ਰੋਟੀ ਵੀ ਨਹੀਂ ਖਾ ਕੇ ਟਿਕ ਕੇ ਬਹਿ ਸਕਦੇ। ਪਰ ਹੁਣ ਮੈਂ ਦੇਖਦਾ ਕਿ ਅਸੀਂ ਵੀ ਉਸ ਸਾਈਕਲ 'ਚ ਫਸੇ। ਦੇਖੋ ਲਾਈਫ ਸਟਾਈਲ ਇਦਾਂ ਦਾ ਬਣ ਗਿਆ। ਲਾਈਫ ਸਟਾਈਲ ਬਣਿਆ ਨਹੀਂ, ਲਾਈਫ ਸਟਾਈਲ ਅਸੀਂ ਬਣਾਇਆ। ਤੁਹਾਨੂੰ ਕਿਸੇ ਨੇ ਨਹੀਂ ਕਿਹਾ ਕਿ ਤੁਸੀਂ ਰਾਤੇ ਦੀ ਕਾਰ ਡਰਾਈਵ ਕਰਦੇ ਕਰਦੇ ਕੌਫੀ ਪੀਓ ਜਾਂ ਸੈਂਡਵਿਚ ਖਾਓ ਜਾਂ ਮੇਕਅਪ ਕਰੋ। ਬਿਲਕੁਲ ਸਹੀ ਗੱਲ ਹੈ, ਕਿਸੇ ਨੇ ਨਹੀਂ ਕਿਹਾ। ਦਿਮਾਗ ਇੰਨੀ ਤੇਜ਼ ਦੌੜਦਾ ਉਸ ਵੇਲੇ ਕਿ ਯਾਰ ਕਿ ਲੇਟ ਨਾ ਹੋ ਜੀ। ਕਾਰਨ ਤੁਰਦੇ ਤੁਰਦੇ ਖਾ ਲਾਂਗੇ। ਕਾਰਨ ਇਹ ਹੈ ਕਿ ਸਾਡੀ ਟਾਈਮ ਮੈਨੇਜਮੈਂਟ ਖਰਾਬ ਹੈ। ਕਿਉਂਕਿ ਮੇਰੀ ਸੋਚ ਤੇ ਮੇਰੇ ਨਾਲ ਦੇ ਹੋਰ ਕਰੋੜਾਂ ਲੋਕਾਂ ਦੀ ਸੋਚ ਇਹੀ ਹੈ ਜੀ, ਤੁਸੀਂ ਮੂੰਹ 'ਚ ਫੂਡ ਪਾ ਲੈਣਾ ਤੇ ਬਾਕੀ ਸਰੀਰ ਨੇ ਆਪਣਾ ਕੰਮ ਕਰੀ ਜਾਣਾ। ਪਰ ਤੁਸੀਂ ਜਿਹੜੀ ਚੀਜ਼ ਐਡ ਕੀਤੀ ਆ ਉਹ ਕੀਤੀ ਕਿ ਤੁਹਾਡੇ ਦਿਮਾਗ ਦੇ ਉੱਤੇ ਸਰਾਊਂਡਿੰਗ ਚੀਜ਼ਾਂ ਦਾ ਕੀ ਅਸਰ ਪੈਂਦਾ ਕਿ ਉਹ ਤੁਹਾਡੇ ਫੂਡ ਡਾਈਜੈਸ਼ਨ ਨੂੰ ਇਫੈਕਟ ਕਰਦੇ। ਦੇਖੋ ਤੁਸੀਂ ਇੱਕ ਸੋਚ ਕੇ ਦੇਖੋ, ਤੁਹਾਨੂੰ ਵਾਲੇ ਵੀ ਸੋਚ ਕੇ ਦੇਖੋ ਜੀ, ਤੁਹਾਡੀ ਹਰ ਚੀਜ਼ ਖਾਣ ਦੇ ਨਾਲ ਤੁਹਾਡੀਆਂ ਇਮੋਸ਼ਨ ਅਟੈਚ ਨੇ। ਹੁਣ ਆਪਾਂ ਕਿਉਂ ਕਹਿੰਦੇ ਕਿਸੇ ਲਈ ਵੀ ਇਹ ਫੂਡ ਬਹੁਤ ਸਵਾਦ ਆ ਜੀ, ਅਸੀਂ ਉਹੀ ਫੂਡ ਖਾ ਰਹੇ ਹਾਂ, ਸਾਡਾ ਧਿਆਨ ਫੂਡ ਵਿੱਚ ਆ, ਅਸੀਂ ਉਹਨੂੰ ਜ਼ਿਆਦਾ ਬਾਈਟ ਕਰਕੇ ਖਾਣੇ, ਜ਼ਿਆਦਾ ਚਿਊ ਕਰਕੇ ਖਾਣੇ, ਕੋਈ ਸਵਾਦ ਆ ਰਿਹਾ ਜੀ ਜੀ। ਔਰ ਉਹੀ ਫੂਡ ਅਗਰ ਅਸੀਂ ਬਿਜ਼ੀ ਆ ਕਿਸੇ ਹੋਰ ਕੰਮ 'ਚ ਤਾਂ ਅਸੀਂ ਫਟਾਫਟ ਬਾਈਟ ਕਰਕੇ ਅੰਦਰ ਸਿੱਟਣ ਦੀ ਗੱਲ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਏਦਾਂ ਹੀ ਹੁੰਦਾ। ਉਹਦਾ ਕੀ ਹੈ ਕਿ ਸਾਡੇ ਤੇ ਕਦੀ ਵੀ ਫੂਡ ਦਾ ਬੋਡੀ ਨੂੰ ਨਰਿਸ਼ਮੈਂਟ ਕਦੀ ਨਹੀਂ ਮਿਲੇਗੀ। ਤੇ ਜਿਹੜੇ ਆਪਣਾ ਹੁਣ ਸਾਨੂੰ ਇਹ ਸਮਝ ਆਉਂਦੀ ਹੈ ਕਿ ਜੇ ਅਸੀਂ ਖਾਈਏ, ਦੂਸਰੇ ਪਾਸੇ ਧਿਆਨ ਰੱਖੀਏ ਤਾਂ ਸਾਡੇ ਡਾਈਜੈਸ਼ਨ ਤੇ ਇਫੈਕਟ ਪੈਂਦਾ। ਬਿਲਕੁਲ, ਉਹਦਾ ਅਲਟੀਮੇਟਲੀ ਇਫੈਕਟ ਪੈਣਾ ਸਾਡੀ ਬਾਡੀ ਦੇ ਕਿੱਦਾਂ ਏਜ ਹੁੰਦੀ ਹੈ। ਠੀਕ ਹੈ। ਮੈਂ ਇੱਕ ਮਿੰਟ ਦੂਸਰੇ ਪਾਸੇ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਜਦੋਂ ਆਪਾਂ ਚੀਜ਼ਾਂ ਸ਼ਟ ਡਾਊਨ ਕਰਤੀਆਂ ਸਾਰੀ, ਅਸੀਂ ਹੁਣ ਫੂਡ ਤੇ ਫੋਕਸ ਕੀਤਾ, ਫੂਡ ਦੇ ਖਾਣ ਨਾਲ ਸਾਡੇ ਮਤਲਬ ਪ੍ਰੋਵਾਈਡ ਬਾਕੀ ਸਾਰੇ ਸੀ ਸਟਿਮੂਲਸ ਜਿਹੜੇ ਆ ਖਤਮ ਕਰ ਦਿੱਤੇ। ਅਸੀਂ ਫੂਡ ਤੇ ਫੋਕਸਡ ਆ। ਫੂਡ ਸਾਡੇ ਮਾਈਂਡ ਨੂੰ ਕਿੱਦਾਂ ਮਤਲਬ ਪੋਜ਼ਿਟਿਵ ਪ੍ਰਭਾਵਿਤ ਕਰਦਾ? ਇੱਕ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਆਪਾਂ ਸਾਰੇ ਕਦੇ ਨਾ ਕਦੀ ਜ਼ਰੂਰ ਗਏ ਹੁਣ ਗੁਰਦੁਆਰੇ, ਮੰਦਿਰ, ਮਸਜਿਦ, ਜਿੱਥੇ ਵੀ ਜੀ, ਉੱਥੇ ਅਸੀਂ ਖਾਣੇ ਬੈਠ ਕੇ ਉਹਦਾ ਪ੍ਰਭਾਵ ਤੁਸੀਂ ਆਪ ਦੇਖਿਓ ਐਨਾਲਾਈਜ਼ ਕਰਕੇ, ਔਰ ਉਹੀ ਫੂਡ ਘਰ ਲਿਆ ਕੇ ਖਾ ਕੇ ਦੇਖਿਓ, ਉਹਦਾ ਐਨਾਲਾਈਜ਼ ਕਰਿਓ। ਡਿਫਰੈਂਟ ਵਾਤਾਵਰਨ, ਉਸ ਮੰਦਿਰ, ਗੁਰਦੁਆਰੇ, ਮਸਜਿਦ, ਚਰਚ ਜਿੱਥੇ ਵੀ ਅਸੀਂ ਬੈਠੇ ਆ ਜੀ, ਉਹਦੇ ਤੁਹਾਡੇ ਜਿਹੜਾ ਮਾਈਂਡ ਦਾ ਵਾਤਾਵਰਨ ਹੈ, ਮਾਈਂਡ ਦੀ ਸੋਚ ਹੈ, ਉਹ ਟੋਟਲੀ ਡਿਫਰੈਂਟ ਹੈ ਕਿ ਉਹੀ ਫੂਡ ਦੇ ਘਰ ਆ ਕੇ ਖਾਣਾ। ਬਿਲਕੁਲ ਸਹੀ ਗੱਲ ਹੈ। ਅਸੀਂ ਆਮ ਸੁਣਿਆ ਕਿ ਵੀ ਵਾਹ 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 ਵੀ ਉੱਥੇ ਪ੍ਰਸ਼ਾਦ ਬੜਾ ਸਵਾਦ, ਬੜਾ ਸਵਾਦ, ਘਰ ਬਣਾਇਆ ਤਾਂ ਉਹਨਾਂ ਸਵਾਦ ਨਹੀਂ ਬਣਿਆ। ਉੱਥੇ ਤੁਹਾਡਾ ਦਿਮਾਗ ਪੂਰਾ ਉੱਥੇ ਸੀਗਾ, ਕੋਈ ਸੈੱਲ ਫੋਨ ਨਾਲ ਨਹੀਂ ਸੀ। ਉਸ ਨੂੰ ਸੋਚ ਵਿੱਚ ਆ, ਪਰਮਾਤਮਾ ਦੀ ਸੋਚ ਵਿੱਚ ਬੈਠੇ ਉਸ ਵੇਲੇ। ਤੇ ਇਸ ਕਰਕੇ ਤੁਹਾਡੇ ਤੇ ਖਾਣ ਦੇ ਉੱਤੇ ਜਿਹੜਾ ਅਸਰ ਆ, ਤੁਹਾਡੇ ਵਾਤਾਵਰਨ ਦਾ, ਤੁਹਾਡੇ ਐਟਮੋਸਫੀਅਰ ਜੇ ਤੁਸੀਂ ਬੈਠੇ ਆ, ਤੁਹਾਡੀ ਉਹਦੇ ਮੈਂਟਲ ਸੋਚ ਕੀ ਆ ਜੀ, ਉਹਦੇ ਉੱਤੇ। ਹੁਣ ਤੁਸੀਂ ਗੱਲ ਲੈਂਦੀ ਵਿੱਚ ਡਾਈਜੈਸਟਿਵ ਸਿਸਟਮ ਦੀ, ਡਾਈਜੈਸਟਿਵ ਸਿਸਟਮ ਨੂੰ ਪਹਿਲਾਂ ਅੰਡਰਸਟੈਂਡ ਕਰਨਾ ਚਾਹੀਦਾ ਕੀ ਆ। ਡਾਈਜੈਸਟਿਵ ਦੇ 3-4 ਪਾਰਟ ਹੈ। ਇਨਪੁਟ ਜਿਹੜੀ ਤੁਹਾਡੇ ਮੂੰਹ ਦੇ ਥਰੂ ਜਾਣੀ ਆ, ਫੂਡ ਦੀ ਮੈਂ ਗੱਲ ਕਰਦਾ, ਮੈਂ ਅੱਖਾਂ ਦੀ ਨਹੀਂ ਗੱਲ ਕਰਦਾ, ਮੈਂ ਕੰਨਾਂ ਦੀ ਨਹੀਂ ਕਰਦਾ, ਉਹ ਜਿਹੜੀ ਤੁਹਾਡੀ ਮੈਂਟਲ ਨਹੀਂ ਆ ਜੀ। ਅੱਖਾਂ ਦੇ ਨਾਲ ਤੁਹਾਡੇ ਸਰੀਰ ਨੂੰ ਫਰਕ ਪੈਂਦਾ, ਕੰਨ ਨਾਲ ਪੈਂਦਾ, ਲੇਕਿਨ ਉਹ ਬਹੁਤ ਮੈਂਟਲੀ ਆ ਜੀ। ਜਿਹੜਾ ਸਰੀਰ ਨੂੰ ਫਰਕ ਹੈ, ਮੂੰਹ ਦੇ ਵਿੱਚ ਜੋ ਇਨਪੁਟ ਜਾਣ ਉਹਦਾ, ਉਹਨੂੰ ਸਾਡੀ ਤੋਂ ਪਾਈਪ ਥਾਣੀ ਜਾਣੀ ਆ ਜੀ। ਇੱਥੇ ਸਾਡਾ ਛੋਟਾ ਜਿਹਾ ਸਟੋਮਕ ਆ ਜੀ, ਇੰਨਾ ਕਿਆ, ਉਹਦੇ ਵਿੱਚ ਕਿੰਨੇ ਕੈਮੀਕਲ ਹੁੰਦੇ ਆ ਜਿਹੜੇ ਉਸ ਤੁਹਾਡੀ ਜੋ ਵੀ ਖਾਧਾ ਉਹਨੂੰ ਬ੍ਰੇਕ ਡਾਊਨ ਕਰਦੇ ਆ। ਬਿਲਕੁਲ, ਉਹ ਚ ਐਸਿਡ ਵੀ ਆ, ਉਹ ਚ ਐਲਕਲਾਈਨ ਵੀ ਆ, ਉਹ ਚ ਹੋਰ ਕਈ ਕੁਛ ਆ ਜੀ। ਮੈਂ ਕੋਈ ਬਹੁਤਾ ਸਾਇੰਟਿਸਟ ਨਹੀਂ ਗਾ, ਮੈਨੂੰ ਬਿਲਕੁਲ ਠੀਕ ਕਹਿ ਰਹੇ ਹੋ ਜਿੰਨਾ ਵੀ। ਉਹਨੇ ਫੇਰ ਉਹਨੂੰ ਭੇਜਣਾ ਕਿੱਥੇ? ਕੁਛ ਕਿਡਨੀ ਨੂੰ, ਕੁਛ ਲਿਵਰ ਨੂੰ, ਕਿਸੇ ਹੋਰ ਅੰਗ ਨੂੰ, ਸਾਰਿਆਂ ਨੂੰ ਭੇਜਣਾ, ਕਿਸੇ ਨੂੰ ਹਾਰਟ ਨੂੰ, ਉਹ ਸਾਰਾ ਕੁਛ ਉਹਨੇ ਕਰਕੇ ਭੇਜਣਾ ਹੈ। ਜੋ ਜੋ ਜਿਹਨੂੰ ਚਾਹੀਦਾ ਉਦੋਂ ਉਹਨੇ ਬਣਾ ਕੇ ਰੈਸਿਪੀ ਬਣਾ ਕੇ ਭੇਜ ਦੇਣੀ। ਉਹ ਜਿਹੜਾ ਤੁਹਾਡਾ ਡਾਈਜੈਸਟਿਵ ਸਿਸਟਮ ਹੈ ਇੰਨਾ ਕੁ ਜੀ, ਉਹਨੇ ਤੁਹਾਡੇ ਫੂਡ ਦੇ ਮੁਤਾਬਕ ਕਿੱਥੇ ਲੋੜ ਹੈ ਕਿਹਦੀ ਹੈ, ਉਹਨੇ ਉਹਨੂੰ ਪੋਸ਼ਣ ਕਰ ਦੇਣਾ ਹੈ। ਹੁਣ ਜੇ ਉਹਨੂੰ ਪ੍ਰੋਪਰ ਚੀਜ਼ ਤੁਹਾਡੀ ਕਿਡਨੀ ਨੂੰ ਨਹੀਂ ਗਈ ਤਾਂ ਤੁਹਾਡੀ ਕਿਡਨੀ ਫੰਕਸ਼ਨ ਕਰੂਗੀ ਪ੍ਰੋਪਰ ਨਾ। ਜੇ ਤੁਹਾਡੀ ਲਿਵਰ ਨੂੰ ਨਹੀਂ ਗਈ ਪ੍ਰੋਪਰ ਚੀਜ਼ ਤਾਂ ਲਿਵਰ ਫੰਕਸ਼ਨ ਕਰੇਗਾ ਪ੍ਰੋਪਰ? ਬਿਲਕੁਲ ਨਹੀਂ ਕਰੇਗਾ।
ਸੋ ਇਹ ਤੇ ਡਿਪੈਂਡ ਕਰਦਾ ਤੁਹਾਡੀ ਉਹ ਛੋਟੇ ਜਿਹੇ ਮੈਕੈਨਿਜ਼ਮ ਸਿਸਟਮ ਉੱਤੇ ਕਿ ਉਹਨੇ ਚੀਜ਼ ਕਿੱਥੇ ਕਿੱਦਾਂ ਭੇਜਣੀ, ਕਿਹਨੂੰ ਭੇਜਣੀ ਹੈ ਜੀ। ਔਰ ਹਰ ਚੀਜ਼ ਦਾ ਜਿਹੜਾ ਡਾਈਜੈਸ਼ਨ ਦਾ ਟਾਈਮਿੰਗ ਹੈ ਉਹ ਡਿਫਰੈਂਟ ਹੈ ਜੀ। ਨਾਰਮਲੀ ਦੇਖਿਆ ਜਾਂਦਾ ਕਿ ਜਿਹੜੀਆਂ ਵੈਜੀਟੇਰੀਅਨ ਫੂਡਸ ਹੈਗੀਆਂ ਆ ਜਾਂ ਵੈਜੀਟੇਬਲਸ ਹੈਗੀਆਂ ਉਹ ਵਿਦਨ ਫਿਊ ਆਵਰਸ ਡਾਈਜੈਸਟ ਹੋ ਜਾਂਦੀ ਹੈ ਜੀ। ਲੇਕਿਨ ਜਿਹੜਾ ਮੀਟ ਹੈ ਉਹ ਸਮ ਟਾਈਮ ਟੇਕ ਅ ਡੇ। ਇਹਦਾ ਮਤਲਬ ਇੱਕ ਦਿਨ ਉਹ ਤੁਹਾਡੇ ਪੇਟ ਦੇ ਵਿੱਚ ਉਹ ਕੈਮੀਕਲ ਘੁੰਮ ਰਿਹਾ, ਹੋ ਰਿਹਾ ਨਹੀਂ ਹੋ ਰਿਹਾ, ਉਹਨੂੰ ਬ੍ਰੇਕ ਡਾਊਨ ਕਰ ਰਿਹਾ ਆ। ਹੁਣ ਜਿਹੜੇ ਕਿਸੇ ਚੀਜ਼ ਤੁਸੀਂ ਕੈਮੀਕਲ ਪਾ ਕੇ ਰੱਖੋ ਇੱਕ ਦਿਨ ਚ ਉਹਦੀ ਸਮੈਲ ਵਗੈਰਾ ਕੀ ਹੋਏਗੀ? ਤੁਸੀਂ ਘਰ ਰੱਖ ਕੇ ਦੇਖ ਲਓ, ਉਹ ਅੰਦਰ ਵੀ ਸਾਡੇ ਹੁੰਦੀ ਆ। ਠੀਕ ਹੈ ਸਾਨੂੰ ਮਹਿਸੂਸ ਨਹੀਂ ਹੁੰਦੀ। ਇਹਦਾ ਤੁਸੀਂ ਸੁਣਿਆ ਨਾ, ਦੂਜਾ ਬੰਦਾ ਕਹਿੰਦਾ ਤੇਰੇ ਮੂੰਹ ਤੋਂ ਗੰਦੀ ਹਵਾ ਆਉਂਦੀ ਹੈ, ਉਹ ਆਪ ਨੂੰ ਨਹੀਂ ਆਉਂਦੀ ਕਿਉਂਕਿ ਤੁਸੀਂ ਆਪ ਉਹਦੇ ਨਾਲ ਰਹਿ ਰਹੇ ਆ, ਯੂਜ਼ਡ ਟੂ ਹੋ ਗਏ, ਤੁਸੀਂ ਯੂਜ਼ਡ ਟੂ ਹੋ ਗਏ ਆ। ਦੂਜਾ ਬੰਦਾ ਉਸ ਨੂੰ ਯੂਜ਼ਡ ਟੂ ਨਹੀਂ ਹੈਗਾ, ਉਹਨੂੰ ਇੱਕਦਮ ਆ ਜਾਂਦੀ ਹੈ ਤੇਰੇ ਮੂੰਹ ਚ ਹਵਾ ਆਉਂਦੀ। ਉਹ ਹਵਾ ਕਿੱਥੋਂ ਆਈ ਆ? ਜਿਹੜੇ ਸਾਡੇ ਫੂਡ ਅੰਦਰ ਪਈ ਆ ਉਹ ਗਲ ਗਈ ਆ। ਨਾਲ ਤੁਹਾਡੀ ਬਾਡੀ ਜਦੋਂ ਗੈਸਿਸ ਐਮਿਟ ਕਰਦੀ ਆ, ਜਿਹੜੇ ਜਿਹਨੂੰ ਅਸੀਂ ਫਾਟ ਕਹਿ ਦਿੰਦੇ ਆ, ਉਹ ਵੀ ਦੇਖੋ ਕਈਆਂ ਦੇ ਬਹੁਤ ਸਮੈਲੀ ਹੁੰਦੇ ਆ, ਕਈਆਂ ਦਾ ਪਤਾ ਨਹੀਂ ਲੱਗਦਾ। ਦੇਖੋ ਇਹ ਸਾਰਾ ਜਿਹੜਾ ਡਾਈਜੈਸਟਿਵ ਸਿਸਟਮ ਆ ਇਹ ਉਹਦਾ ਹੀ ਕਾਰਨ ਆ ਕਿ ਉਹ ਕਿਸੇ ਚੀਜ਼ ਨੂੰ ਕਿੰਨੇ ਟਾਈਮ ਦੇ ਵਿੱਚ ਬ੍ਰੇਕ ਡਾਊਨ ਕਰ ਸਕਦਾ ਆ ਔਰ ਉਹਨੂੰ ਕਰਕੇ ਜਿਹੜੀ ਜਗ੍ਹਾ ਉਹਨੂੰ ਭੇਜਣਾ ਹੈ। ਜੇ ਕੋਈ ਆਊਟਲੈਟ ਜਾਣਾ ਹੈ to the toilet ਉਹ ਜਾਵੇਗਾ, ਜੋ ਪਿਸ਼ਾਬ ਦੇ ਥਰੂ ਜਾਣਾ ਪਿਸ਼ਾਬ ਦੇ ਥਰੂ ਜਾਏਗਾ, ਜੋ ਸਾਨੂੰ ਨਰਿਸ਼ਮੈਂਟ ਚਾਹੀਦੀ ਆ ਲਿਵਰ ਨੂੰ, ਹਾਰਟ ਨੂੰ, ਕਿਸੇ ਵੀ ਪਾਰਟ ਦੇ ਬੋਡੀ ਨੂੰ, ਉਹਨੂੰ ਭੇਜ ਦਿੰਦਾ ਹੈ। ਜਦ ਉਹ ਨਹੀਂ ਜਾਏਗੀ, ਉਹ ਥੋੜੇ ਟਾਈਮ ਲਈ ਉੱਥੇ ਪਈ ਰਹੇਗੀ ਤਾਂ ਉਹ ਚੀਜ਼ ਜਿਹੜੀ ਕਹਿੰਦੇ ਵੀ ਸੈਗਨੈਂਟ ਵਾਟਰ ਫਾਰਮ ਮੌਸਕੀਟੋ ਦੀ ਕਹਾਵਤ ਸੁਣੀ ਜੀ, ਬਿਲਕੁਲ ਸਹੀ ਗੱਲ। ਤਾਂ ਉਹ ਖਰਾਬ ਹੋ ਜਾਣੀ, ਗਲ ਜਾਣੀ। 100% ਖੜਾ ਪਾਣੀ ਬੋ ਮਾਰਦਾ ਹੈ ਸਾਡੇ ਸਰੀਰ ਵਿੱਚ ਵੀ ਬੋ ਆਉਣ ਲੱਗ ਪੈਣੀ। ਕਸੂਰ ਕਿਸੇ ਦਾ ਨਹੀਂ ਗਾ, ਵਟ ਵੀ ਇਨਪੁਟ ਕਸੂਰ ਇਹਦਾ ਆ ਜੀ। ਫਿਰ ਅਸੀਂ ਕਹਿੰਦੇ ਯਾਰ ਲੋਕੀ ਮੇਰੇ ਨੇੜੇ ਨਹੀਂ ਆਉਂਦੇ, ਪਰ ਕਸੂਰ ਮੇਰੇ ਇਨਪੁਟ ਦਾ ਆ। ਪਰ ਜੀਭ ਦੇ ਸਵਾਲ ਨੇ ਲੋਕੀ ਪੱਟੇ ਆ। ਸਹੀ ਗੱਲ। ਤੁਸੀਂ ਆਪਣਾ ਰੂਟੀਨ ਦੱਸੋ, ਤੁਹਾਡਾ ਕੀ ਸਾਰਾ ਦਿਨ ਦਾ ਖਾਣ ਪੀਣ ਦਾ ਕੀ ਰੂਟੀਨ ਹੈ? ਦੇਖੋ ਮੈਂ ਬ੍ਰੇਕਫਾਸਟ ਕਰੋ, ਮੇਰਾ ਰੂਟੀਨ ਤੁਹਾਡੇ ਸਾਰਿਆਂ ਨਾਲ ਨਾ ਫਿਕਰ ਹੈ ਜੀ, ਲੇਕਿਨ ਇਹ ਮੇਰਾ ਆਪਣਾ ਹੈ। ਬਿਲਕੁਲ ਬਿਲਕੁਲ। ਨਾ ਮੈਂ ਇਹ ਕਹੂੰਗਾ ਕੋਈ ਇਹਨੂੰ ਫੋਲੋ ਕਰੇ ਜੀ, ਇਹ ਵੀ ਨਹੀਂ ਕਹਿਣਾ ਪਹਿਲੇ ਵਿਦ ਡਿਸਕਲੇਮਰ ਹੈ ਜੀ ਇਹ। ਆਪਣਾ ਜਿਹੜਾ ਆ ਮੈਂ ਜਿਹੜੇ ਸਵੇਰੇ ਨਾਲ ਮੈਂ ਵੀ ਕਹਿਣਾ ਚਾਹੂੰਗਾ ਕਿ ਮੈਡੀਕਲ ਐਡਵਾਈਸ ਨਹੀਂ ਹੈ। ਬਿਲਕੁਲ ਮੈਡੀਕਲ ਜਿਵੇਂ ਤੁਹਾਨੂੰ ਮੈਡੀਕਲ ਐਡਵਾਈਸ ਚਾਹੀਦੀ ਹੈ, ਤੁਸੀਂ ਨਿਊਟ੍ਰੀਸ਼ਨਿਸਟ ਕੋਲ ਜਾ ਸਕਦੇ ਹੋ, ਡਾਕਟਰ ਕੋਲ ਜਾ ਸਕਦੇ ਹੋ, ਸਲਾਹ ਲੈ ਸਕਦੇ ਹੋ। ਇੱਕ ਕੈਜੂਅਲ ਕਨਵਰਸੇਸ਼ਨ ਆ, ਕਿਉਂਕਿ ਮਦਨ ਜੀ ਨੇ ਆਪਣੇ ਨੂੰ ਬੜਾ ਸੋਹਣਾ ਮੇਨਟੇਨ ਕੀਤਾ। ਸੋ ਮੈਂ ਇੱਕ ਕਿਊਰੀਅਸ ਆ ਤੁਹਾਡੀ ਡੇਲੀ ਫੂਡ ਹੈਬਿਟਸ ਕੀ ਹੈਗੀ? ਜਿਹੜੀ ਮੇਰੀ ਹੁਣ ਆਲਮੋਸਟ ਮੈਂ ਕਹਿ ਲਾਂ 2 ਸਾਲ ਤੋਂ ਜੀ, ਦੈਟਸ ਬਿਕਮ ਮਾਈ ਹੈਬਿਟ। ਹੁਣ 2 ਸਾਲ ਉਹੀ ਆ। ਸਵੇਰੇ ਮੈਂ ਉੱਠ ਕੇ ਜਿਹੜੇ ਵੀ ਆ ਨਾ ਵਗੈਰਾ ਕਰਕੇ ਮੈਂ ਜਿਹੜੀ ਬ੍ਰੇਕਫਾਸਟ ਕਰਦਾ ਉਹ 'ਚ ਮੇਰੇ 2 ਚੀਜ਼ਾਂ ਹੀ ਆ, ਜਾਂ ਵੀਟਾਬਿਕਸ ਹੈ ਜਾਂ ਹੈਗਾ ਉਹ ਸ਼੍ਰੈਡਡ ਵੀਟ, ਦੋਨਾਂ ਚੋਂ ਇੱਕ ਚੀਜ਼। ਉਹਦੇ ਨਾਲ ਮੇਰੇ ਕੋਲ ਹੈਗਾ ਆ ਇੱਕ ਉਹਨੂੰ ਕਹਿੰਦੇ ਆ ਫਾਈਬਰ, ਮੈਂ ਥੋੜਾ ਜਿਹਾ ਉਹ ਪਾਉਣਾ, ਦੁੱਧ ਪਾਉਣਾ, ਮੈਂ 2 ਚਮਚੇ ਦਹੀਂ ਦੇ ਪਾਉਣਾ ਉਹਦੇ ਵਿੱਚ। ਅੱਛਾ। ਔਰ ਨਾਲ ਮੈਂ ਹੈਂਡਫੁਲ ਆਫ ਬਲੂਬੇਰੀਜ਼ ਪਾਉਣਾ। ਬਲੂਬੇਰੀਜ਼ ਵੈਸੇ ਬੜੇ ਚੰਗੇ ਹੁੰਦੇ। ਦੇਖੋ ਇਹ ਮੇਰਾ ਐਵਰੀ ਡੇ ਦਾ ਰੂਟੀਨ ਹੈ, ਐਵਰੀ ਡੇ ਮਾਰਨਿੰਗ। ਕੋਈ ਪਰੌਠਾ ਨਹੀਂ, ਕੋਈ ਕੁਛ ਨਹੀਂ। ਕਦੀ ਕਦਾਈ ਹੋਇਆ ਮੈਂ ਖਾ ਲਿਆ ਹੋਗਾ, ਚੀਟ ਡੈਡੀ ਜਿਹਨੂੰ ਕਹਿੰਦੇ। ਹਾਂਜੀ, ਮੈਂ ਕਦੀ ਕਦਾਈ ਖਾ ਲਿਆ ਹੋਗਾ ਲੇਕਿਨ ਮੇਰਾ ਰੈਗੂਲਰ ਨਹੀਂ ਗਾ। ਹਾਂ ਜੇ ਮੈਂ ਘਰੋਂ ਬਾਹਰ ਹੈ ਕਿਤੇ, ਮੈਂ ਜੋ ਹੈਗਾ ਉੱਥੇ ਉਹ ਖਾਣਾ ਹੈ, तो तेरे तो कहूंगा मैनू आ दियो। सही गल है। फिर मेरे दोपहर का आया, कदी रोटी खा ली कदी नहीं खा ली, फ्रूट खा लिया, मैं थोड़ा थोड़ा खाता रहना दिन च, ये भी नाल है। वैसे चंगी गल है, मैं भी सुनया कि थोड़ा थोड़ा खाते रहो पर पेट नूं भुखा रखो। थोड़ा थोड़ा खाता रहना। मैं एक जी चाह वगैरह भी कॉफी मैं दिन च 1 से 2 कप पीना, कभी एक अद्धा ज्यादा भी हो जाता है। मोस्टली मेरी ग्रीन टी है। अच्छा, बीच में हनी पा लूंगा या नहीं पाऊंगा जी। ब्लड शुगर मेरी घट तो घट खाने दी है, कोशिश कि मैं घट तो घट खावा जी। सॉल्ट जो मेरे इनटेक है लिमिटेड है, मैं ये नहीं कहता कि मैं नहीं खाता, खाना है पर लिमिटेड है जी। जिले मैंने कभी होंदा है कि मैनू अज बर्न हो रही है मेरे, मैं ओले जाके पहला दूध कच्चा पीना ठंडा। अच्छा, बिल्कुल, क्योंकि जी थोड़ी हार्ट बर्न होनी एसिडिटी कर। अच्छा, हाँ जी, ओनू अल्कलाइन चाहिए न्यूट्रलाइज करने लिए। अच्छा, तो दूध तुसी दिन चाह ठंडा ही पी जाने हो? ठंडा, अच्छा, गिलास अद्धा गिलास पूरा।
ਅੱਛਾ ਅੱਛਾ, ਮੈਨੂੰ ਹੁੰਦੀ ਨਹੀਂ ਕਹਿੰਦਾ ਮੈਂ ਨਹੀਂ ਹੁੰਦੀ, ਸਭ ਕੁਝ ਮੈਨੂੰ ਹੁੰਦਾ। ਤੁਸੀਂ ਮੈਡੀਸਨ ਵੀ ਲੈਣੀ ਸਾਡੇ ਇੰਡੀਆ 'ਚ ਜੈਲੋਸਿਨ ਲੈਂਦੇ ਹੁੰਦੇ ਸੀਗੇ, ਦੇਖੋ ਡਾਕਟਰ ਐਂਟਾਸਿਡ ਜਿਹਨੂੰ ਕਹਿੰਦੇ ਜੀ, ਟੱਚ ਵੁੱਡ ਆਲਮੋਸਟ 10 ਸਾਲ ਤੋਂ ਜ਼ਿਆਦਾ ਹੋ ਗਿਆ ਆਮ ਔਨ ਜ਼ੀਰੋ ਮੈਡੀਸਨ। ਬਹੁਤ ਵਧੀਆ ਗੱਲ ਹੈ, ਪਰਮਾਤਮਾ ਏਦਾਂ ਹੀ ਰੱਖੇ। ਅੱਛਾ ਜੀ, ਬਾਕੀ ਮੈਂ ਸਵੇਰੇ ਉੱਠ ਕੇ ਐਕਸਰਸਾਈਜ਼ ਰੋਜ਼ ਕਰਦਾ ਹਾਂ, ਆਪਣੇ ਮੇਰੇ ਘਰ 'ਚ ਜਿਮ ਬਣੇ ਛੋਟਾ ਜਿਹਾ, ਅੱਛਾ ਰੋਜ਼ ਕਰਦਾ ਮੈਂ, ਜ਼ਿਆਦਾ 15-20 ਮਿੰਟ ਜੀ। ਦਿਨ ਨੂੰ। ਕਦੀ ਵਾਕ ਮੈਂ ਜਾਂਦਾ ਸੀ ਬਾਹਰ, ਸਮਝੀ ਹੁਣ ਮੈਂ ਘੱਟ ਹੈ, ਲੇਕਿਨ ਮੈਂ ਬਾਈਸਾਈਕਲ ਰੱਖਿਆ ਹੈ, ਜੀ। ਸਟੇਸ਼ਨਰੀ ਬਾਈਸਾਈਕਲ, ਮੈਂ ਉਹ ਤੇ 10-15 ਮਿੰਟ ਲਾਉਣਾ, ਮੈਂ ਜ਼ਿਆਦਾ ਨਹੀਂ ਲਾਉਂਦਾ। ਮਤਲਬ ਹਰਕਤ ਰੱਖਦੇ ਹੋ ਆਪਣੇ ਮਸਲ ਸਾਰੇ ਬਿਲਕੁਲ ਰੱਖਦਾ ਹੈ। ਹਾਂਜੀ। ਬਾਕੀ ਨੋਰਮਲ ਲਾਈਫ ਹੈ ਮੇਰੀ। ਬਾਕੀ ਮੈਂ ਤੁਹਾਨੂੰ ਪਤਾ ਮੈਂ ਕੰਮ ਕਰਦਾ ਹਾਂ ਸਾਰਾ ਦਿਨ, ਕੰਪਿਊਟਰ ਤੇ ਬੈਠਾ ਰਹਿਣਾ ਸਕਰੀਨ ਦੇ ਮੂਹਰੇ ਜੀ। ਔਰ ਮੇਰੀ ਘੜੀ ਜਿਹੜੀ ਮੈਨੂੰ ਦੱਸ ਦਿੰਦੀ ਹੈ ਅੱਧੇ ਘੰਟੇ ਬਾਅਦ ਉੱਠ ਕੇ ਥੋੜਾ ਚੁੱਪ ਘੁੰਮ ਲਾ। ਅੱਛਾ ਅੱਛਾ, ਉਹ ਵੀ ਉੱਠ ਕੇ ਵਾਸ਼ਰੂਮ ਜਾਇਆ ਘੁੰਮਿਆ ਜਾ ਮਾੜਾ ਮੋਟਾ ਏਦਾਂ। ਸਭ ਤੋਂ ਬੜਾ यही है कि अपॉलजी के पाकिस्तानी भी अपने आप को एक्टिव रखो, बिजी रखो और कुछ ना कुछ करते रहो। जब तुसी माइंड ਨੂੰ ਬਿਜ਼ੀ ਰੱਖਦੇ ਆ ਤੁਹਾਡੀ ਸਿਹਤ ਵੀ ਠੀਕ ਰਹਿੰਦੀ ਆ। ਔਰ ਜਦ ਤੁਸੀਂ ਕਿਸੇ ਲਈ ਕਰਦੇ ਆ, ਹੋਰ ਜਦ ਤੁਸੀਂ ਕਿਹਾ ਮੈਂ सीने क्लब जाना मुझे योगा कराना भी है, योगा करता भी है, लेकिन लाइटली करता है, ये नहीं करते बहुत स्ट्रेन्यूअस करते हैं। ਪਹਿਲਾਂ ਮੈਂ ਜ਼ਿਆਦਾ ਕਰਦਾ ਸੀ, ਲੇਕਿन ਹੁਣ ਥੋੜਾ ਕਰਦਾ ਹਾਂ, ਲੇਕਿਨ ਕਰੀ ਜਾਂਦਾ ਐਸੀ ਗੱਲ ਨਹੀਂ। ਬਾਕੀ ਦੂਸਰੇ ਲੋਕਾਂ ਦੇ ਨਾਲ ਮਿਲਦੇ ਆ, ਉਹਨਾਂ ਕੋਲ ਨੇ ਆਪਣੀ ਕਹਾਣੀ ਸੁਣਾਓ ਸਾਨੂੰ ਜੀ, ਪੋਜ਼ਿਟਿਵ ਲਿਸਨਿੰਗ ਜੀ। ਤੁਹਾਡੇ ਤੇ ਮੈਂਟਲ ਫੈਕਟਰ ਦਾ ਆਪਣੀ ਤੁਸੀਂ ਕਿਸੇ ਨੂੰ ਪੋਜ਼ਿਟਿਵ ਸਿਖਾਦੇ ਆ। ਇੱਕ ਚੀਜ਼ ਮੈਂ ਕਹੂੰਗਾ ਸਾਰਿਆਂ ਨੂੰ, ਆਪਣੇ ਆਪ ਨੂੰ ਵੀ ਕਹਿਣਾ, ਬਾਕੀਆਂ ਨੂੰ ਵੀ, ਜਦ ਵੀ ਤੁਸੀਂ ਨੈਗੇਟਿਵ ਕਿਸੇ ਨੂੰ ਗੱਲ ਕਹੋਗੇ, ਕਿਸੇ ਨੂੰ ਵੀ, ਪਹਿਲਾਂ ਉਹਨੇ ਤੁਹਾਨੂੰ ਨੁਕਸਾਨ ਕਰਨਾ 100% ਜੀ। ਇਹ ਤਾਂ ਇੱਕ ਬਲ ਦਾ ਕੋਲਾ ਤੁਹਾਡੇ ਹੱਥ 'ਚ ਹੈ ਜੀ, ਜਿਹੜਾ ਤੁਹਾਨੂੰ ਪਹਿਲਾਂ ਡੈਮੇਜ ਕਰੂਗਾ, ਦੂਜੇ ਨੂੰ ਬਾਅਦ ਡੈਮੇਜ ਕਰੂਗਾ। ਇਹ ਹੁਣ ਇਹ ਤੁਸੀਂ ਆਪ ਸੋਚ ਲਓ ਕਿ ਮੈਂ ਪਹਿਲਾਂ ਆਪਣੇ ਆਪ ਨੂੰ ਜਲਾਉਣਾ ਹੈ ਕਿ ਕਿਸੇ ਨੂੰ ਜਲਾਉਣਾ ਹੈ। ਜਿੱਦਾਂ ਪਹਿਲਾਂ ਕਿ ਮਾਚਿਸ ਪਹਿਲਾਂ ਆਪ ਜਲੇਗੀ, ਫਿਰ ਕਿਸੇ ਨੂੰ ਜਲਾਏਗੀ। ਬਿਲਕੁਲ ਸਹੀ ਗੱਲ ਹੈ। ਉਹ ਜਿਹੜੀ ਲਾਈਟ ਹੈ ਤੁਸੀਂ ਕਿਹਾ ਸੀ, ਰਾਈਟ, ਬੀਕਨ ਲਾਈਟ, ਆਪ ਜਲੂਗੀ ਫਿਰ ਦੂਜਿਆਂ ਨੂੰ ਡਾਇਰੈਕਸ਼ਨ ਦੇ। ਮੈਂ ਵੀ ਇਸ ਥੋੜਾ ਜਿਹਾ ਚੱਲਿਆ ਪਿੱਛੇ, ਮੈਂ ਕਿਧਰੇ ਅਪਾਇੰਟਮੈਂਟ ਤੇ ਗਿਆ, ਉੱਥੇ ਪ੍ਰਾਪਰਟੀ ਮੈਨੇਜਰ ਮੇਰਾ, ਉਹਨੇ ਬੜੀ ਬਸ ਲੁਕੀ ਕੀਤੀ। ਇਟ ਵਾਸ ਕਲੀਅਰਲੀ ਸੀਨ ਐਜ਼ ਅ ਰੇਸ਼ੀਅਲ ਸਲਰ। ਤੇ ਉਹ ਮੇਰੇ ਕਲਾਇੰਟ ਕਹਿੰਦੇ ਤੈਨੂੰ ਸਪੋਰਟ ਕਰਾਂਗੇ, ਤੂੰ ਜੋ ਕਹੇਂਗਾ ਅਸੀਂ ਕਰਨ ਤਿਆਰ। ਮੈਂ ਅੱਗੇ ਬੜਾ ਸੋਚਿਆ ਕਰ, ਤੇ ਮੈਂ ਕਿਹਾ ਯਾਰ ਕੋਈ ਫਾਇਦਾ ਨਹੀਂ, ਨੈਗੇਟਿਵਿਟੀ ਜਿਹੜੀ ਹੈ ਨਾ ਮੈਂ ਚੱਕ ਲਈ ਨਾ ਜੇ, ਤੇ ਮੈਂ ਇਹਦੇ 'ਚ ਬਿਜ਼ੀ ਹੋ ਜਾਣਾ। ਮੈਂ ਉਹਦੇ ਖਿਲਾਫ ਪਹਿਲਾਂ ਕੰਪਲੇਂਟ ਕਰੂੰਗਾ, ਫਿਰ ਮੈਂ ਵੇਟ ਕਰੂੰਗਾ ਕਿ ਉਹਦਾ ਜਵਾਬ ਕੋਈ ਆਏ, ਫਿਰ ਜਵਾਬ ਦਾ ਫਿਰ ਮੈਂ ਜਵਾਬ ਦੇਵਾਂਗਾ। ਤੇ ਇਹੋ ਜਿਹੇ ਬੰਦੇ ਨੇ ਸੁਧਰਨਾ ਤੇ ਹੈ ਨਹੀਂਗਾ, ਸ਼ਾਇਦ ਵਕਤ ਉਹਨੂੰ ਆਪਣੇ ਵਕਤ ਦੇ ਦੇ। ਤੇ ਮੇਰੇ ਕਲਾਇੰਟ ਨੇ ਮੈਨੂੰ ਪੁੱਛਿਆ ਕਿ ਤੂੰ ਕੀ ਸੋਚ ਰਿਹਾ? ਮੇਰੇ ਕੋਲ 3 ਆਪਸ਼ਨ ਹੈ। ਪਹਿਲਾ ਤਾਂ ਇਹ ਕਿ ਮੈਂ ਰਿਐਕਟ ਨਾ ਕਰਾਂ, ਚੁੱਪ ਕਰਕੇ ਭੁੱਲ ਜਾ ਕੀ ਹੋਇਆ ਸੀਗਾ, ਉਹਦਾ ਦਿਮਾਗ ਉਹਨੇ ਕੀਤਾ। ਦੂਜਾ ਇਹ ਕਿ ਮੈਂ ਵੇਟ ਕਰਾਂ ਕਿ ਉਹ ਕੰਪਲੇਂਟ ਕਰਦਾ ਕਿ ਨਹੀਂ ਕਰਦਾ। ਜੇ ਕਰਦਾ ਕੰਪਲੇਂਟ, ਤੀਜਾ ਆਪਸ਼ਨ ਮੇਰੇ ਕੋਲ ਹੈ ਕਿ ਮੈਂ ਫਿਰ ਉਹਦੇ ਰਿਬਟਲ ਤੇ ਜਾਵਾਂ, ਫਿਰ ਤਾਂ ਜਾਣਾ ਹੀ ਜਾਣਾ ਨਾ। ਸੋ ਮੈਂ ਮੇਰੇ ਲਈ ਜਿਹੜਾ ਫਸਟ ਆਪਸ਼ਨ ਜਿਹੜਾ ਨਾ ਬੈਸਟ ਆਪਸ਼ਨ ਹੈ। ਸੋ ਆਈ ਜਸਟ ਵਾਂਟ ਟੂ ਫੋਕਸ ਔਨ ਮਾਈ ਲਾਈਫ, ਨਾਟ ਔਨ ਫਿਕਸਿੰਗ ਹਿਜ਼ ਪ੍ਰੋਬਲਮ। ਠੀਕ ਹੈ, ਰਾਈਟਸ ਰੂਲਸ ਹੈਗੇ ਆ, ਪਰ ਉਹਦੇ ਨਾਲ ਮੇਰੀ ਵਕਤ ਦੀ ਖਰਾਬੀ ਬੜੀ। ਆਪਸ਼ਨ ਆਪਾਂ ਹਰ ਜਗ੍ਹਾ ਅਪਲਾਈ, ਹਰ ਜਗ੍ਹਾ ਤੁਸੀਂ ਜਿੱਥੇ ਮਰਜ਼ੀ ਕਰ ਲਓ ਇਹਨਾਂ ਨੂੰ ਆਪਣੇ, ਤਿੰਨੇ ਹੋਣੀਆਂ, ਕੰਮ ਤੇ ਕਰ ਲਓ ਤਾਂ ਵੀ ਹੋਣੀਆਂ, ਤੁਸੀਂ ਆਹ ਕੰਮ ਕਰਦੇ ਤੇ ਵੀ ਹੋਣੀਆਂ, ਇਹ ਤਿੰਨੇ ਕਿਸੇ ਹੋਰ ਤੇ ਕਰਨੇ ਹੋ ਤੇ ਤਿੰਨੇ ਅਪਲਾਈ। ਪਰ ਜਿਹੜਾ ਮੈਂ ਸੋਚਦਾ ਹਾਂ ਕਿ ਜਿਸਲੇ ਵੀ ਆਪਾਂ ਕਿਸੇ ਲਈ ਨੈਗੇਟਿਵ ਸੋਚਦੇ ਹਾਂ, ਪਹਿਲਾਂ ਜੇ ਤੁਸੀਂ ਕਿਹਾ ਆਪ ਹੀ 1 ਦਿਨ 2 ਦਿਨ ਪਹਿਲਾਂ ਨੈਗੇਟਿਵ ਰਹਿੰਦੇ ਜੀ, ਫਿਰ जो नेगेटिव रहोगे ਤੁਸੀਂ तो अपना कुछ नहीं पाला, नेगेटिव रहोगे तो अपना कुछ नहीं पाला। फिर दूसरे ने करना है और मोरे जो मैंने नेगेटिव ही होना है, पॉजिटिव तो होना नहीं, नेगेटिव ही होना है। फिर ਤੁਸੀਂ ਉਹਦਾ ਹੋਰ ਸੋਚੋਗੇ नेगेटिव, ਹੋਰ ਜਵਾਬ नेगेटिव देने, तो जो मल्टीप्लाइंग द नेगेटिव एब्सोल्युटली जी। और एक मैं और अपने भी गल कहना है, अपने जानने वालों ने भी कहना, अपने फैमिली जो कहना है, जिन्ना एक कहावत आप कहने होने सारे घरां च हुंदी है कि दुख दसे ते दुख बंद हुंदा है, ये कहावत कही गई है, ठीक है ना, सुने ना। पर मैं ये पुछदा हां उन्हां सारियां नूं, अपने आप नूं भी, दसो किदन दुख दसे ते तुहाडा दुख घटिया, किहने तुहाडा दुख घटिया?
ਇਸ ਲਈ ਕਿ ਲੋਕਾਂ ਨੂੰ ਚਸਕਾ ਹੁੰਦਾ ਦੂਰੀ ਤਕਲੀਫ ਸੁਣਨ ਦਾ। ਉਹ ਤੁਹਾਡਾ ਦੁੱਖ ਢਾੜੇ ਦੱਸ ਤਾਂ ਸੀ ਯਾਰ ਹੋਇਆ ਕੀ ਆ, ਫਿਰ ਬਾਅਦ ਸਵਾਦ ਲੈਂਦੇ ਘਰ ਜਾ ਕੇ। ਦੇਖੋ ਹੁਣ ਕਿਸੇ ਦੇ ਘਰ ਪਰਮਾਤਮਾ ਨਾ ਕਰੇ ਡੈਥ ਹੋ ਗਈ ਜੀ, ਅਸੀਂ ਪਹਿਲਾਂ 15 ਸਵਾਲ ਕਰਦੇ ਕਿਉਂ ਹੋਈ, ਕਿੱਦਾਂ ਹੋਈ, ਕਾਹਤੇ ਹੋਇਆ, ਕੀ ਕੀਤਾ ਕੀ ਨਹੀਂ ਕੀਤਾ ਜੀ, ਹਾਲਾਂਕਿ ਸਾਡਾ ਕੋਈ ਰਾਜ ਨਹੀਂ ਹੈਗਾ ਇਸ ਗੱਲ ਜੀ, ਅਗਲੇ ਦੁੱਖ ਹੋਇਆ ਉਹਨੂੰ ਕਹਿੰਦੇ ਪਰਮਾਤਮਾ ਨੇ ਬਹੁਤ ਬੁਰਾ ਕੀਤਾ ਜੀ, ਹੈ, ਪਰਮਾਤਮਾ ਸ਼ਾਂਤੀ ਦੇਵੇ ਤੁਹਾਨੂੰ ਵੀ ਉਸ ਉਹਦੀ ਆਤਮਾ ਨੂੰ ਵੀ। ਬਿਲਕੁਲ। ਤੇ ਅਗਰ ਤੁਸੀਂ ਉਹਨੂੰ ਜ਼ਿਆਦਾ ਕਰਨ ਲੱਗੋਗੇ ਤੁਸੀਂ ਆਪ ਵੀ ਉਹ 'ਚ ਦੀਪ ਜਾ ਰਹੇ ਆ, ਦੂਸਰੇ ਦੀ ਹੈਲਪ ਨਹੀਂ ਕਰ ਰਹੇ, ਉਹਦਾ ਦੁੱਖ ਵਧਾ ਰਹੇ ਆ ਜੀ। ਔਰ ਤੀਸਰੀ ਮੈਂ ਗੱਲ ਕਰਨਾ, ਜਦ ਵੀ ਤੁਸੀਂ ਕਿਸੇ ਚੀਜ਼ ਨੂੰ ਵੀ ਰਿਪੀਟ ਕਰੋਗੇ, ਕਿਸੇ ਚੀਜ਼ ਨੂੰ ਵੀ ਚੰਗੀ ਨੂੰ ਕਰੋਗੇ ਤਾਂ ਤੁਹਾਡੇ ਅੰਦਰ ਚੰਗੀ ਆਏਗੀ, ਬੁਰੀ ਨੂੰ ਕਰੋਗੇ ਤਾਂ ਬੁਰੀ ਆਏਗੀ। ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਸਹੀ ਗੱਲ ਤੁਸੀਂ ਕਰ ਰਹੇ ਹੋ। ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਵਾਪਸ ਆ ਰਹੇ ਹਾਂ, ਇੱਥੇ ਹੀ ਰਹੋ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torbern Road. It's right at the intersection of Torbern Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Unit number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273.
ਇਸ 24 ਆਰ ਟੀਵੀ ਦੇ ਸੋਸ਼ਲ ਟਾਕ ਪ੍ਰੋਗਰਾਮ ਤੁਹਾਡਾ ਫੇਰ ਤੋਂ ਸਵਾਗਤ ਹੈ ਜੀ। ਅਸੀਂ ਗੱਲਾਂ ਕਰਦੇ ਹਾਂ ਅੱਜ ਮਿਸਟਰ ਮਦਨ ਚੌਹਾਨ ਜੀ ਨਾਲ। ਉਹਨਾਂ ਨੇ ਹੁਣੇ ਸਾਡੇ ਨਾਲ ਸ਼ੇਅਰ ਕੀਤਾ ਕਿ ਉਹਨਾਂ ਦਾ ਰੂਟੀਨ ਕਿੱਦਾਂ ਦਾ, ਸਵੇਰੇ ਕੀ ਖਾਂਦੇ ਆ ਤੇ ਪਿਛਲੇ 10 ਸਾਲ ਤੋਂ ਮੈਡੀਸਨ ਮੁਕਤ ਜ਼ਿੰਦਗੀ ਜੀ ਰਹੇ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਪ੍ਰੋਗਰਾਮ ਦੇਖ ਕੇ ਕੁਛ ਨਾ ਕੁਛ ਚੰਗੀਆਂ ਗੱਲਾਂ ਜ਼ਰੂਰ ਪਿਕ ਕਰੋਗੇ ਤੇ ਉਹਨੂੰ ਆਪਣੀ ਲਾਈਫ ਦਾ ਹਿੱਸਾ ਬਣਾਓਗੇ। ਆਓ ਅਸੀਂ ਸੁਣੀਏ ਉਹਨਾਂ ਕੋਲੋਂ ਕਿ ਉਹ ਸੀਨੀਅਰ ਬਾਰੇ ਕੀ ਸਾਨੂੰ ਸਲਾਹ ਦਿੰਦੇ। ਸਰ ਜੀ, ਬੜੀ ਚੰਗੀ ਤੁਹਾਡੇ ਨਾਲ ਡਿਸਕਸ਼ਨ ਚੱਲ ਰਹੀ ਹੈ। ਮੈਨੂੰ ਪੱਕਾ ਪਤਾ ਕਿ ਲੋਕਾਂ ਨੇ ਬੜੀ ਪਸੰਦ ਕਰਨੀ ਹੈ। ਤਾਂ ਸੀਨੀਅਰਸ ਵਾਸਤੇ ਤੁਹਾਡੀ ਕੀ ਸੁਜੈਸ਼ਨ ਹੈ ਜੀ? ਉਹਨਾਂ ਨੂੰ ਕਿੱਦਾਂ ਲਾਈਫ ਨੂੰ ਹੈਂਡਲ ਕਰਨਾ ਚਾਹੀਦਾ? ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਵੈਸੇ ਤਾਂ ਆਪਾਂ ਸੀਨੀਅਰ ਦੀ ਗੱਲ ਕਰ ਰਹੇ ਹਾਂ, ਪਰ ਇਹ ਅਪਲਾਈ ਸਾਰਿਆਂ ਨੂੰ ਹੋ ਸਕਦੀ ਆ ਜੀ। ਵੀ ਹੋ ਸਕਦੀ ਹੈ ਸੀਨੀਅਰ ਇਸ ਕਰਕੇ ਕਿ ਇਸ ਉਮਰ 'ਚ ਮੈਂ ਦੇਖਿਆ ਨਾ, ਲੋਕੀ ਬੜੇ ਲਾਪਰਵਾਹ ਜਿਹੇ ਹੋ ਜਾਂਦੇ ਆ। ਫਿਰ ਉਹ ਬੱਚਿਆਂ ਵੱਲ ਉਮੀਦਾਂ ਲਾ ਦਿੰਦੇ ਆ, ਆਪਣੇ ਆਪ ਨੂੰ ਕੇਅਰ ਕਰਨੀ ਛੱਡ ਦਿੰਦੇ ਆ। ਹੁਣ ਸਾਡੇ ਇੰਡੀਆ ਦੇ ਵਿੱਚ 58 ਸਾਲ ਦਾ ਬੰਦਾ ਦੇਖੀਏ, ਉਹ ਲੱਗਦਾ ਯਾਰ ਬਹੁਤ ਬਜ਼ੁਰਗ ਹੋ ਗਿਆ। ਸਾਡੇ ਪੇਰੈਂਟਸ ਵੀ ਸੀਗੇ ਜਦੋਂ 50-58 ਸਾਲ ਦੀ ਉਮਰ 'ਚ ਆਏ ਤਾਂ ਅਸੀਂ ਖੁਦ ਹੀ ਕਹਿਣ ਲੱਗੇ ਬਜ਼ੁਰਗ ਹੋ ਗਏ, ਬੁੜੇ ਹੋ ਗਏ, ਹੈ ਨਾ। ਹੁਣ ਮੈਂ 60 ਸਾਲ ਦੀ ਉਮਰ 'ਚ ਆ ਚੱਲਿਆ, ਮੈਨੂੰ ਹਾਲੇ ਤੱਕ ਆਪਣੇ ਨੂੰ ਬੁਢਾਪਾ ਮਹਿਸੂਸ ਨਹੀਂ ਹੁੰਦਾ। ਇੱਕ ਮਾਈਂਡਸੈਟ ਚੇਂਜ ਹੋ ਗਿਆ। ਉਸ ਕਰਕੇ ਜ਼ਰੂਰੀ ਹੈ ਕਿ ਜਿਹੜੇ ਬੰਦੇ ਇਸ ਪਾਸੇ ਤੁਰ ਜਾਂਦੇ ਆ, ਸੀਨੀਅਰ ਹੋਣ ਵਾਲੇ ਆ ਜਾਂ ਹੋ ਗਏ ਆ, ਉਹਨਾਂ ਦੀ ਲਾਈਫ ਨੂੰ ਕਿੱਦਾਂ ਮੋਲਡ ਕਰਨਾ ਚਾਹੀਦਾ। ਐਗਜ਼ਾਮਪਲ ਤੁਹਾਡੇ ਸਾਹਮਣੇ ਹੈ। 80+ ਦੇ ਨਹੀਂ ਜੀ ਇਹ, ਤੇ ਇਹਨਾਂ ਨੇ ਆਪਣਾ ਰੂਟੀਨ ਮਾਸ਼ਾਅੱਲਾ ਬੜਾ ਵਧੀਆ ਰੱਖਿਆ। ਪਰਮਾਤਮਾ ਏਦਾਂ ਤੰਦਰੁਸਤ ਰੱਖੇ ਇਹਨਾਂ ਨੂੰ, ਤੇ ਬਹੁਤ ਜ਼ਿਆਦਾ ਸੋਸ਼ਲ ਕੰਟਰੀਬਿਊਸ਼ਨ ਕਰਦੇ ਆ ਜੀ। ਸੋ ਹੁਣ ਦੱਸੋ ਜੀ। ਕੀ ਬਾਤ ਹੈ। ਫੋਰਥ ਈਅਰ ਦੇ ਵਿੱਚ ਪੈਰ ਇੱਕ ਗੱਲ ਇਹ ਕਹੀ ਆ, 50 ਸਾਲ ਨੂੰ ਕਹਿਣ ਆਪਣੀ ਤੋਂ ਬਜ਼ੁਰਗ ਇੱਕ ਅਸੀਂ ਟੈਗ ਲਾ ਇਹ ਦਫਾ ਜੀ। ਇਹ ਜੀ ਬਜ਼ੁਰਗ ਹੋ ਗਿਆ। ਆਪਣੇ ਘਰਾਂ 'ਚ ਕੀ ਸੀ, ਨਹੁੰ ਆ ਗਈ ਨਾ, ਹੁਣ ਤੋਂ ਖੰਘ ਕੇ ਆਉਣਾ, ਖੰਘ ਕੇ ਆਉਣਾ, ਹਾਂ ਏਦਾਂ ਨਹੀਂ। ਹਾਂ, ਉਹ ਬੰਦਾ ਚਾਹੇ 50 ਸਾਲ ਦਾ ਹੈ ਤਾਂ ਉਹਨੂੰ ਬੁੜਾ ਬਣਾ ਦਿੱਤਾ ਜਾਂਦਾ ਸੀ। ਖੰਘ ਉਹਨੂੰ ਪਹਿਲੇ ਲਵਾ ਇੰਡਿਊਸ ਕਰਦੀ, ਖੰਘ ਉਹਨੂੰ ਪਹਿਲਾਂ ਬੁੜਾ ਬਣਾ ਦਿੱਤਾ ਗਿਆ ਸੀ। ਜੋ ਅਸੀਂ ਆਪਣੇ ਮਨ ਦੇ ਵਿੱਚ ਫੀਡ ਕਰਦੇ ਹਾਂ ਜੀ, ਉਹ ਅਸੀਂ ਹੋ ਜਾਂਦੇ ਹਾਂ। ਤੁਸੀਂ ਹੁਣ ਕਿਹਾ ਕਿ ਮੈਂ 60 ਸਾਲ ਦਾ ਹੋ ਗਿਆ, ਮੈਂ ਫੀਲ ਨਹੀਂ ਕਰਦਾ ਆਪਣੇ ਆਪ ਨੂੰ। 60 ਸਾਲ ਇੱਕ ਨੰਬਰ ਆ ਜੀ, ਉਹ ਨੰਬਰ ਨਹੀਂ ਕੋਈ ਚੇਂਜ ਕਰ ਸਕਦਾ ਜੀ, ਪਰ ਤੁਹਾਡੀ ਆਪਣੀ ਜਿਹੜੀ ਸੋਚ ਜਾਂ ਫੀਲਿੰਗ ਉਹ ਤੁਸੀਂ ਚੇਂਜ ਕਰ ਸਕਦੇ ਹੋ। ਹਾਂਜੀ, ਤੁਸੀਂ ਅਗਰ ਆਪਣੇ ਆਪ ਨੂੰ ਇਹ ਬਿਹੇਵ ਕਰੋ ਕਿ ਮੈਂ ਤਾਂ ਜੇ 40 ਸਾਲ ਦਾ ਤਾਂ ਯੂ ਕੈਨ ਬਿਹੇਵ ਲਾਈਕ 40 year old person। ਹਾਂਜੀ ਜੀ, ਇਹ ਜ਼ਰੂਰੀ ਨਹੀਂ ਕਿ ਸਾਡੇ 40 year ਬੰਦੇ ਦੀਆਂ ਸਾਰੀ ਕਾਬਲੀਅਤਾਂ ਆ ਜਾਣਗੀਆਂ, ਉਹ ਜ਼ਰੂਰੀ ਨਹੀਂ ਗਾ। ਸਭ ਤੋਂ ਬੜੀ ਚੀਜ਼ ਹੈ ਸੋਚ। ਆਪਣੀ ਸੋਚ ਨੂੰ ਅਸੀਂ ਅਗਰ ਅੱਛੀ ਰੱਖਦੇ ਹਾਂ ਤਾਂ ਸੋਚ ਦੇ ਨਾਲ ਜਿਹੜਾ ਤੁਹਾਡਾ ਖਾਣਾ ਹੈ ਉਹ ਵੀ ਅੱਛਾ ਹੋ ਜਾਊਗਾ। ਟਾਈਮ ਸਿਰ ਖਾਣਾ ਖਾਓਗੇ, ਟਾਈਮ ਸਿਰ ਖਾਣਾ ਵੀ ਬੜਾ ਜ਼ਰੂਰੀ ਹੈ। ਅੱਛੀ, ਹੁਣ ਜਿਹੜਾ ਸਾਡਾ ਸਰੀਰ ਆ, ਉਮਰ ਦੇ ਮੁਤਾਬਕ ਸਾਡੇ ਜਿਹੜੇ ਆਰਗਨਸ ਆ ਉਹਨਾਂ ਦੀ ਵੀ ਫੰਕਸ਼ਨੈਲਿਟੀ ਘਟ ਜਾਂਦੀ ਆ ਜੀ। ਜੇ ਮੈਂ ਇਹ ਐਗਜ਼ਾਮਪਲ ਦਵਾਂ ਇੱਕ ਕਿ ਜੀ ਮੈਂ ਜਦੋਂ 30 ਸਾਲ ਦਾ ਸੀ, 25 ਸਾਲ ਦਾ ਸੀ, ਮੈਂ ਤਾਂ 2 ਮੁਰਗੇ ਖਾ ਜਾਂਦਾ ਸੀ, ਤੇ ਹੁਣ ਤਾਂ ਮੇਰੇ ਇੱਕ ਲੱਤ ਨਹੀਂ ਖਾ ਹੁੰਦੀ। ਤੇ ਇਹ ਉਹਦਾ ਕਸੂਰ ਨਹੀਂ, ਸਾਡੀ ਜਿਹੜਾ ਮੈਕੈਨਿਜ਼ਮ ਬੋਡੀ ਦਾ ਸਿਸਟਮ ਉਹਦਾ ਕਸੂਰ ਆ ਜੀ। ਤੇ ਜੇ ਮੈਂ ਹੁਣ ਵੀ ਇਹ ਸੋਚਾਂ ਕਿ ਮੈਂ 2 ਹੀ ਖਾਣੇ ਆ ਤਾਂ ਮੈਂ ਆਬਵੀਅਸਲੀ ਆਪ ਨੁਕਸਾਨ ਕਰੂੰਗਾ ਜੀ। ਇਸ ਕਰਕੇ ਆਪਣੇ ਆਪ ਨੂੰ ਜਿੰਨਾ ਤੁਹਾਡੀ ਬੋਡੀ ਤੁਹਾਨੂੰ ਸਿਗਨਲ ਦਿੰਦੀ ਹੈ ਚਾਹੀਦੀ ਆ ਉਹ ਤੁਹਾਡੀ ਏਜ ਵਾਸਤੇ। ਨੰਬਰ ਮੈਂ ਇੱਕ ਤੁਹਾਨੂੰ ਦਵਾਂ, ਤੁਹਾਡੀ ਬੋਡੀ ਹਰ ਵੇਲੇ ਤੁਹਾਨੂੰ ਸਿਗਨਲ ਦਿੰਦੀ ਹੈ ਕਿ ਮੈਨੂੰ ਆਦੀ ਲੋੜ ਹੈਗੀ, ਆਦੀ ਲੋੜ ਨਹੀਂ ਹੈ, ਉਹਨੂੰ ਸੁਣੋ। ਸੀਨੀਅਰਸ ਲਈ ਜਿਹੜਾ ਖੁਰਾਕ ਆ ਉਹ ਲਾਈਟ ਖਾਵੋ, ਮੈਂ ਕਹਿੰਦਾ ਜੀ। ਭਾਵੇਂ ਦਿਨ 'ਚ 4 ਤੋਂ 2 ਵਾਰੀ ਜ਼ਿਆਦਾ ਖਾਓ ਜੀ। ਰਾਈਟ, ਰੈਸਟ ਜ਼ਰੂਰ ਕਰੋ ਜੀ, ਜਿੰਨੀ ਵੀ ਲੋੜ ਹੈ ਜੀ। ਨੀਂਦ ਆਪਣੀ ਪੂਰੀ ਕਰੋ ਜੀ, ਜਿਸ ਤਰ੍ਹਾਂ ਵੀ ਆ। ਸਭ ਤੋਂ ਦੂਸਰੀ ਬੜੀ ਚੀਜ਼ ਹੈ ਕਿ ਆਪਣੇ ਆਪ ਨੂੰ ਐਕਟਿਵ ਰੱਖੋ ਕਿਸੇ ਤਰੀਕੇ ਨਾਲ ਵੀ, ਚਾਹੇ ਤੁਸੀਂ ਕਿਸੇ ਕਲੱਬ 'ਚ ਜਾਵੋ, ਚਾਹੇ ਤੁਸੀਂ ਕਿਸੇ ਦੀ ਕੋਈ ਸੇਵਾ ਕਰੋ, ਚਾਹੇ ਗੁਰਦੁਆਰੇ ਮੰਦਿਰ ਜਾਵੋ ਜਾਂ ਕਿਸੇ ਹੋਰ ਆਰਗੇਨਾਈਜੇਸ਼ਨ ਜਾਵੋ। ਆ ਜਿਹੜਾ ਨਾ ਇੱਥੇ ਜਿਹਨੂੰ ਕਹਿੰਦੇ ਭੇਜਾ, ਇਹੀ ਕਹਿੰਦੇ ਪੰਜਾਬੀ ਜੀ, ਇਹਦੇ 'ਚ ਅਗਰ ਕੋਈ ਚੀਜ਼ ਗਲਤ ਬਣ ਗਈ ਨਾ ਇਹ ਕੱਢਣੀ ਔਖੀ ਹੋ ਜਾਂਦੀ ਹੈ। ਔਰ ਇਹ ਹੈ ਕਿ ਕਹਾਵਤ ਹੈ ਨਾ ਕਿ ਆਈਡਲ ਬ੍ਰੇਨ ਡੈਵਲਸ ਵਰਕਸ਼ਾਪ ਜੀ ਜੀ ਜੀ। ਜੇ ਇਹਨਾਂ ਨੇ ਕੁਛ ਨਹੀਂ ਕੀਤਾ ਨਾ, ਇਹਨੇ ਗਲਤ ਕੰਮ ਕਰਨਾ ਹੈ। ਬਿਲਕੁਲ, ਇਸ ਕਰਕੇ ਇਸ ਨੂੰ ਇਸ ਤਰ੍ਹਾਂ ਰੱਖੋ ਕਿ ਕੁਛ ਨਾ ਕੁਛ ਕਰਦਾ ਰਹੇ, ਚੰਗਾ ਕਰਦਾ ਰਹੇ।
ਔਰ ਜਿਹੜੇ ਤੁਹਾਡੇ ਆਪਣੇ ਵਿਚਾਰ ਚੰਗੇ ਹੋਣਗੇ ਤੇ ਤੁਹਾਨੂੰ ਹਰ ਕੋਈ ਬੰਦੇ ਵਿੱਚ ਚੰਗੇ ਵਿਚਾਰ ਹੀ ਮਿਲਣਗੇ, ਚੰਗਾ ਬੰਦਾ ਹੀ ਮਿਲੂਗਾ। ਬਿਲਕੁਲ। ਔਰ ਤੁਸੀਂ ਉਹਦੇ ਮੰਗਣੇ ਵਿੱਚ ਚੰਗਾ ਕਰੋਗੇ। ਔਰ ਤੁਸੀਂ ਅਗਰ ਇਹ ਕਹੋ ਗੱਲ ਮੈਨੂੰ, ਤੇ ਮੈਂ ਅਗਰ ਤੁਹਾਡੇ ਦੇਖਾਂ ਮੈਂ ਤੁਹਾਡੇ 'ਚ ਆਪਣੀ ਰਿਫਲੈਕਸ਼ਨ ਦੇਖੂੰਗਾ। ਯੂ ਆਰ ਏ ਮਿਰਰ। ਜਦ ਮੈਂ ਤੁਹਾਡੇ 'ਚ ਆਪਣਾ ਦੇਖਣਾ, ਫਿਰ ਤੁਹਾਡੇ 'ਚ ਮੈਨੂੰ ਆਪਣਾ ਦੱਸਣਾ ਕਿ ਜਿਹੜੀ ਤੁਸੀਂ ਗੱਲ ਕਹਿਣੀ ਹੈ ਮੈਨੂੰ ਉਹ ਲੱਗਣੀ ਤੁਸੀਂ ਮੇਰੀ ਗੱਲ ਕਹਿ ਰਹੇ ਆ। ਹਾਂਜੀ। ਤੋ ਦੂਸਰਾ ਬੰਦਾ ਜੋ ਵੀ ਕਹਿੰਦਾ ਹੈ ਉਹ ਤੁਹਾਡੀ ਆਪਣੀ ਹੀ ਰਿਫਲੈਕਸ਼ਨ ਹੈ ਕਿ ਤੁਸੀਂ ਉਹਨੂੰ ਆਪ ਟ੍ਰਾਂਸਲੇਟ ਕਰਦੇ ਹੋ ਕੀ ਕਹਿ ਰਹੇ। ਬਿਲਕੁਲ। ਕਹਿੰਦੇ ਜੀ ਆਪਣੀ ਕੰਪਨੀ ਬੰਦੇ ਨੂੰ ਆਪ ਚੁਣਨੀ ਪੈਂਦੀ ਆ। ਬਿਲਕੁਲ ਠੀਕ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਉਹੀ ਬੰਦਾ ਮਿਲੇ ਜਿਹੜਾ ਸਾਡੇ ਵਰਗਾ ਹੋਏ, ਤਾਂ ਕਿ ਅਸੀਂ ਜਾ ਸਕੇ। ਇਹ ਰੂਟੀਨ ਦੀ ਲਾਈਫ ਦੀ ਗੱਲ ਆ, ਪਰ ਬਿਜ਼ਨਸ ਉਲਟ ਕੰਮ ਹੋ ਜਾਂਦਾ। ਦੇਖੋ ਆਪਾਂ ਜਿਹੜੇ ਇਹ ਵੀ ਕਹਾਵਤ ਜਿਹੜੀ ਸੁਣੀ ਹੋਵੇ, ਜਿਹੜਾ ਨਾ ਆਪਣੇ ਪੰਜਾਬੀ ਕਹਿੰਦੇ ਕਿ ਬੰਦਾ ਆਪਣੇ ਹਮ ਉਮਰ ਲੱਭਦਾ ਆ। ਹਮ ਉਮਰ ਦਾ ਮਤਲਬ ਕੀ ਹੈ? ਉਹਦੀ ਵਰਗੀ ਕੰਪਨੀ, ਉਹਦੀ ਵਰਗੀ ਸੋਚ ਵਾਲਾ ਬੰਦਾ। ਹੁਣ ਜੇ ਮੈਂ 10 ਸਾਲ ਦੇ 12 ਸਾਲ ਦੇ ਬੱਚਿਆਂ ਦੇ ਬੈਠਾ ਹੋਊਂਗਾ ਤੇ ਮੈਂ ਉਹਨਾਂ ਵਰਗੀ ਸੋਚ ਨਹੀਂ ਹੋਗੀ ਮੇਰੀ, ਜਿਹੜੀ ਮੈਂ ਗੱਲ ਕਹੂੰ ਉਹਨਾਂ ਦੇ ਪੱਲੇ ਨਹੀਂ ਪੈਣੀ ਜੀ, ਜਦ ਤੱਕ ਮੈਂ ਉਹਨਾਂ ਦੇ ਲੈਵਲ ਤੇ ਜਾ ਕੇ ਗੱਲ ਨਹੀਂ ਕਰੂੰਗਾ। 100% ਜੀ। ਇਹ ਤੁਹਾਡੀ ਗੱਲ ਮੈਂ ਦੇਖੀ ਜੀ। ਸਾਡੇ ਇੱਕ ਐਕਸਪਰਟ ਹੁੰਦੇ ਸੀਗੇ, ਫਿੰਗਰਪ੍ਰਿੰਟ ਐਂਡ ਹੈਂਡ ਐਕਸਪਰਟ, ਮਿਸਟਰ ਪੁਰੀ ਉਹਨਾਂ ਦੇ ਨਾਂ ਤੇ ਪਟਿਆਲਾ 'ਚ ਪੁਰੀ ਰੋਡ ਵੀ ਬਣਾਈ ਹੈ। ਉਹਨਾਂ 'ਚ ਇਹ ਸਕਿੱਲ ਸੀਗਾ ਜੀ। ਬੱਚਿਆਂ ਨਾਲ ਬੱਚੇ ਹੈ, ਜੇ ਐਲਡਰ ਨਾਲ ਐਲਡਰਸ ਹੈ, ਜੇ ਜੱਜ ਨਾਲ ਗੱਲ ਕਰ ਰਿਹਾ ਤਾਂ ਪ੍ਰੋਫੈਸ਼ਨਲ ਹੋਏ ਹੋਏ ਹੈ, ਤੇ ਜੇ ਵੈਸੇ ਨੋਰਮਲ ਗੱਲ ਕਰਦੇ ਆ ਤਾਂ ਏਦਾਂ ਲੱਗਦਾ ਨਹੀਂ ਕਿ ਬੰਦਾ ਜਿਹੜਾ ਨਾ ਉਮਰ ਤੋਂ ਅੱਗੇ ਹੈ ਜਾਂ ਪਿੱਛੇ ਹੈ। ਮੈਂ ਉਹੋ ਜਿਹੀ ਜਿਹੜੀ ਸ਼ਖਸੀਅਤ ਹੈ ਮੁੜ ਕੇ ਕਦੇ ਦੇਖੀ ਨਹੀਂ। ਇੱਕ ਹੋਰ ਇੱਥੇ ਬੰਦੇ ਹੈ ਜੀ, ਉਹਨਾਂ ਦੇ ਮਿਸਟਰ ਜੈਕ ਬਡਵਾਲ, ਉਹਨਾਂ ਦਾ ਵੀ ਹੀ ਹਿਸਾਬ ਹੈ। ਉਹ ਵੀ ਕਿਉਂਕਿ ਉਹ ਕੈਂਪੇਨ ਰਨ ਕਰਦੇ ਰਹੇ ਪਾਰਟੀ ਦੇ ਇਲੈਕਸ਼ਨ ਦੇ ਵਿੱਚ, ਉੱਥੇ ਉਹਨੂੰ ਹਰ ਤਰ੍ਹਾਂ ਦੀ ਉਮਰ ਦੇ ਨਾਲ ਡੀਲ ਕਰਨਾ ਪੈਂਦਾ। ਉਹਨਾਂ ਦਾ ਵੀ ਹਿਸਾਬ ਹੁੰਦਾ, ਬੱਚੇ ਨਾਲ ਬੱਚੇ, ਯੂਥ ਨਾਲ ਯੂਥ, ਸੀਨੀਅਰ ਨਾਲ ਸੀਨੀਅਰ, ਹਮ ਉਮਰ ਨਾਲ ਹਮ ਉਮਰ। ਜੀ ਮੈਂ ਤੁਹਾਡੇ 'ਚ ਵੀ ਸਕੋਪ ਦੇਖੀ ਇਹ, ਤੁਸੀਂ ਯੂਥ ਪ੍ਰੋਗਰਾਮ ਰਨ ਕਰਦੇ ਆ ਟੋਸਟਮਾਸਟਰ। ਹਾਂਜੀ। ਨਹੀਂ ਕਰਦੇ, ਉਹ ਲੋਕ ਵੀ ਬਥੇਰੇ ਕਰਦੇ ਜੀ, ਅਸੀਂ ਇਕੱਲੇ ਨਹੀਂ ਕਰਦੇ ਜੀ। ਪਰ ਤੁਸੀਂ ਜਿਹੜੀ ਗੱਲ ਕਹੀ ਆ ਹੁਣ, ਇਹ ਉਸ ਦਾ ਪ੍ਰੂਫ ਆ ਕਿ ਜਦ ਤੁਸੀਂ ਉਹਨਾਂ ਬੱਚਿਆਂ ਨਾਲ ਕਰਦੇ ਤਾਂ ਤੁਸੀਂ ਉਹਨਾਂ ਬੱਚਿਆਂ ਵਰਗੇ ਹੋ ਕੇ ਕਰਦੇ ਆ। ਉਸ ਲੈਵਲ ਤੇ ਜਾਣਾ ਪੈਂਦਾ, ਵੇਵ ਲੈਂਥ ਜਿਹੜੀ ਉਹਨਾਂ ਨੂੰ ਸਮਝ ਆ ਸਕੇ ਉਹ ਤੇ ਗੱਲ ਕਰਦੇ ਆ ਜੀ। ਤੁਸੀਂ ਕੀ ਆਪਣੇ ਆਪ ਨੂੰ ਲੋਅਰ ਕਰ ਰਹੇ ਆ ਜਾਂ ਉਹਨਾਂ ਨੂੰ ਅਪ ਕਰ ਰਹੇ ਆ? ਦੋਨੋਂ ਗੱਲਾਂ ਹੋ ਰਹੀਆਂ, ਆਪ ਵੀ ਲੋਅਰ ਰਹੇ ਉਹਨਾਂ ਨੂੰ ਵੀ ਅਪ ਕਰ ਰਹੇ ਜੀ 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 ਜੀ। ਤੁਸੀਂ ਇੱਕਦਮ ਡਿਫਰੈਂਟ ਲੈਵਲ ਤੇ ਲੈ ਕੇ ਤੁਹਾਨੂੰ ਥੋੜਾ ਬਹੁਤਾ ਐਡਜਸਟਮੈਂਟ ਕਰਨੀ ਪੈਂਦੀ ਆ ਜੀ। ਸੋ ਤੁਸੀਂ ਅਗਰ ਕਿਸੇ ਨਾਲ ਵੀ ਕਰ ਰਹੇ ਆ, ਤੁਹਾਡੀ ਜਿਹੜੀ ਆਪਣੀ ਮਾਨਸਿਕਤਾ ਆ ਜਾਂ ਇਮੋਸ਼ਨਸ ਆਫ ਦਾ ਮਾਈਂਡ ਆ ਜੀ, ਉਹ ਪਲੇ ਕਰਦੀਆਂ ਬਹੁਤ ਜੀ। ਫਿਰ ਤੁਸੀਂ ਇੱਕ ਗੱਲ ਕਹੀ ਸੀ ਹੁਣੇ ਕਿ ਕੱਲਾਪਨ, ਮੈਂ ਕੱਲਾ ਰਹਿਣਾ ਸਾਰਾ ਦਿਨ, ਕਿੱਥੇ ਆਪਣੇ ਰੂਮ 'ਚ ਬੈਠਾ, ਲੇਕਿਨ ਮੈਂ ਕਦੇ ਵੀ ਕੱਲਾ ਨਹੀਂਗਾ ਜੀ। ਮੈਂ ਉੱਥੇ ਕੱਲਾ ਬੈਠਾ ਆ ਰੂਮ ਦੇ ਵਿੱਚ, ਲੇਕਿਨ ਮੈਂ ਕੱਲਾ ਨਹੀਂਗਾ ਜੀ। ਮੇਰੇ ਆਲੇ ਦੁਆਲੇ ਪਤਾ ਨਹੀਂ 50 ਬੰਦੇ ਆ ਉਸ ਵੇਲੇ, ਕਿਉਂਕਿ 50 ਬੰਦਿਆਂ ਨਾਲ ਮੈਂ ਗੱਲ ਕਰ ਰਿਹਾ ਜੀ, ਚਾਹੇ ਮੈਂ ਥਰੂ ਕੰਪਿਊਟਰ ਗੱਲ ਕਰ ਰਿਹਾ ਜੀ, ਚਾਹੇ ਮੈਂ ਥਰੂ YouTube ਕਰ ਰਿਹਾ, ਇੰਟਰੈਕਸ਼ਨ ਮੇਰੀ ਚੱਲ ਰਹੀ ਹੈ ਜੀ। ਇਸ ਕਰਕੇ ਮੈਂ ਕੱਲਾ ਨਹੀਂਗਾ, ਲੇਕਿਨ ਮੈਂ ਬੈਠਾ ਕੱਲਾ ਜ਼ਰੂਰ ਹਾਂ ਉਸ ਰੂਮ ਦੇ ਵਿੱਚ। ਮੇਰੇ ਉਹਦੇ ਕੋਲ ਕੋਈ ਨਹੀਂ ਬੈਠਾ ਜੀ, ਮੇਰੀ ਪਤਨੀ ਵੀ ਨਹੀਂ ਮੇਰੇ ਕੋਲ ਬੈਠੀ। ਬਾਹਰ ਤੁਸੀਂ ਦੂਸਰੇ ਆਦਮੀ ਕੋਲ ਬੈਠ ਕੇ ਵੀ ਇਕੱਲੇ ਹੁੰਦੇ ਆ। ਕਈ ਵਾਰੀ ਲੋਕੀ ਭੀੜ 'ਚ ਇਕੱਲੇ ਆ ਤੇ ਇਹ ਇਕੱਲੇ ਲੈ ਕੇ ਭੀੜ ਇਕੱਠੀ ਕਰ ਲੈਂਦੇ। ਇਹ ਤੁਹਾਡੀ ਮਾਈਂਡ ਸੈਟ ਹੈ, ਤੁਸੀਂ ਕਿੱਦਾਂ ਰੱਖਣਾ ਹੈ। ਤੇ ਇਹ ਵੀ ਆਪਾਂ ਅੱਗੇ ਖਿੱਚ ਕੇ ਚੱਲੀਏ ਕਿ ਜੇ ਸੀਨੀਅਰਸ ਆਪਣੇ ਆਪ ਨੂੰ ਕਿਸੇ ਐਕਟੀਵਿਟੀ ਜਾਂ ਗਤੀਵਿਧੀ 'ਚ ਮਸਰੂਫ ਰੱਖਣ, ਬਿਜ਼ੀ ਰੱਖਣ, ਤੇ ਮੇਰਾ ਖਿਆਲ ਉਹਨਾਂ ਨੂੰ ਆਪਣੇ ਫਜ਼ੂਲ ਦੇ ਹੀ ਮੇਰੇ ਗੋਡੇ ਦੁਖਦੇ, ਮੇਰੇ ਹੱਥ ਦੁਖਦੇ ਆ, ਮੈਂ ਉੱਠ ਨਹੀਂ ਸਕਦਾ, ਬਹਿ ਨਹੀਂ ਸਕਦਾ, ਉਹਦੀਆਂ ਚੀਜ਼ਾਂ ਉਹਨਾਂ ਦੇ ਵੈਸੇ ਖਤਮ ਹੋ ਜਾਣ। ਦੇਖੋ ਕਈ ਜਵਾਬ ਆਪਾਂ ਸਾਰਿਆਂ ਨੂੰ ਆਪਾਂ ਸੁਣਦੇ ਆ। ਮੈਂ ਜਿਹੜੀ ਗੱਲ ਮੈਂ ਕਹਿ ਰਿਹਾ ਕਾਮਨ ਸੈਂਸ ਤੇ ਕਹਿ ਰਿਹਾ, ਪਹਿਲਾਂ ਵੀ ਕਹਿੰਦੇ ਮੈਂ ਕੋਈ ਡਾਕਟਰ ਕੁਛ ਨਹੀਂ ਜੀ। ਅਸੀਂ ਕੀ ਕਹਿੰਦੇ ਸੀ ਪਹਿਲਾਂ, ਜਦ ਦੁੱਖ ਆਉਂਦਾ ਨਾ ਰਾਤ ਨੂੰ ਆਉਂਦਾ ਆ। ਅੱਛਾ, ਉਹ ਕਿਉਂ? ਕਿ ਰਾਤ ਨੂੰ ਤੁਹਾਨੂੰ ਹੋਰ ਕੰਮ ਕਰਨਾ ਕੋਈ ਕੰਮ ਨਹੀਂ ਹੈਗਾ, ਤੁਸੀਂ ਵਿਹਲੇ ਬੈਠੇ ਆ। ਤੁਸੀਂ ਵਿਹਲੇ ਬੈਠੇ ਆ, ਤੁਹਾਡਾ ਹਰ ਦੁੱਖ ਜਿਹੜਾ ਬਾਹਰ ਆ ਜਾਣਾ। ਜਾਂ ਤੁਸੀਂ ਬਿਜ਼ੀ ਆ ਤਾਂ ਤੁਹਾਨੂੰ ਕੋਈ ਦੁੱਖ ਨਹੀਂ ਦਿਖਦਾ ਕਿ ਤੁਹਾਡਾ ਮਾਈਂਡ ਉਧਰ ਵੱਲ ਜਾ ਨਹੀਂ ਰਿਹਾ ਦੁੱਖ ਵੱਲ ਨੂੰ। ਸਹੀ ਗੱਲ ਹੈ। ਇੱਕ ਮੈਂ ਇਹ ਕਹੂੰਗਾ ਕਿ ਸੋਚਣਾ ਕਿ ਯਾਰ ਮੈਂ ਢਿੱਲਾ ਹੋਇਆ, ਮੇਰਾ ਹਾਲ ਚਾਲ ਹੀ ਨਹੀਂ ਪੁੱਛਣ ਆਇਆ। ਹੁਣ ਤੁਹਾਡੀ ਹਾਲ ਚਾਲ ਤੋਂ ਮੈਂ ਗੱਲ ਦੱਸ ਦਿੰਦਾ। ਕਿ ਵਾਰੀ ਕਿਸੇ ਹਸਪੀਟਲ 'ਚ ਗਏ, ਹਾਂਜੀ, ਉਹਨਾਂ ਨੇ ਪਹਿਲਾਂ ਕਿਹਾ, ਉਹਨਾਂ ਨੇ ਇਹ ਨਹੀਂ ਪੁੱਛਣਾ ਕਿ ਉਹਨਾਂ ਕਦੀ ਇਹ ਨਹੀਂ ਕਹਿਣਾ ਤੁਸੀਂ ਬਿਮਾਰ ਆ ਜੀ। ਉਹਨਾਂ ਸਾਨੂੰ ਕਿਹਾ ਤੁਸੀਂ ਇਹ ਕਹਿਣਾ ਨਹੀਂ ਕਿ ਤੂੰ ਬਿਮਾਰ ਆ, ਤੁਸੀਂ ਉਹਨੇ ਇਹ ਕਹਿਣਾ ਕਿ ਤੂੰ ਚੰਗਾ ਲੱਗਦਾ। ਸਾਨੂੰ ਇਹ ਉਹਨਾਂ ਦੇ ਬੱਚਿਆਂ ਨੇ ਇੰਸਟਰਕਸ਼ਨ ਦਿੱਤੀ ਅੰਦਰ ਜਾਣ ਤੋਂ ਪਹਿਲਾਂ, ਪੋਜ਼ਿਟਿਵ ਲੈ ਕੇ ਜਾਣਾ ਅੰਦਰ। ਹਾਂ,
ਅਸੀਂ ਗਏ ਦੇਖਿਆ ਜੀ ਉਹਨੇ ਕਿਹਾ ਯਾਰ ਤੇਰਾ ਅੱਜ ਚਿਹਰਾ ਅੱਗੇ ਨਾਲੋਂ ਚੰਗਾ ਲੱਗਦਾ ਆ। ਉਹ ਕਹਿੰਦਾ ਹੈ ਚੰਗਾ ਲੱਗਦਾ, ਉਹਦੇ ਮੂੰਹ ਤੇ ਲਾਲੀ ਆ ਗਈ। ਇਦਾਂ ਹੀ ਹੁੰਦਾ। ਸੋ ਬੇਸਿਕਲੀ ਸੀਨੀਅਰ ਵਿੱਚ ਉਹਨਾਂ ਨੂੰ ਚਾਹੀਦਾ ਕਿ ਚੰਗੀ ਕੰਪਨੀ 'ਚ ਰਹਿਣ ਤੇ ਇਹੋ ਜਿਹੇ ਫਜ਼ੂਲ ਦੀ ਐਕਸਪੈਕਟੇਸ਼ਨ ਨੂੰ ਛੱਡ ਦੇਣ। ਹੁਣ ਇੱਕ ਹੋਰ ਗੱਲ ਆਉਂਦੀ ਹੈ ਸੀਨੀਅਰ ਦੇ ਰਿਲੇਸ਼ਨਸ਼ਿਪ। ਜੀ ਦੇਖੋ ਸੀਨੀਅਰ ਇਹ ਚ ਆ ਕਿ ਨਾ ਕਿ ਸਾਡਾ ਸਾਥੀ ਸਾਥ ਛੱਡ ਦਿੰਦਾ ਆ, ਕਿਸੇ ਨਾ ਕਿਸੇ ਦਾ, ਕੋਈ ਪਤਨੀ ਛੱਡ ਗਈ ਤੇ ਕੋਈ ਪਤੀ ਛੱਡ ਗਏ। ਜੀ ਜਿਸ ਬੰਦੇ ਦੇ ਨਾਲ ਤੁਸੀਂ, ਜਿਸ ਇਨਸਾਨ ਦੇ ਨਾਲ 40 50 60 ਸਾਲ ਬਿਤਾਏ ਆ, ਉਹਦਾ ਇਫੈਕਟ ਤੁਹਾਡੇ ਤੇ ਹੈਗਾ ਹੀ ਹੈਗਾ ਆ, ਔਰ ਹੋਣਾ ਵੀ ਆ, ਰਹਿਣਾ ਵੀ ਆ। ਜੀ ਜਦ ਤੁਹਾਡੇ ਕੋਲ ਕੋਈ ਚੀਜ਼ ਮਿਸ ਹੋ ਜਾਵੇ, ਚਲ ਜਾਵੇ, ਤਾਂ ਤੁਹਾਨੂੰ ਉਹਦਾ ਥੋੜੀ ਦੇਰ ਲਈ ਦੁੱਖ ਹੁੰਦਾ ਆ। ਤੁਹਾਨੂੰ ਉਹ ਚੀਜ਼ ਮਿਸ, ਤੁਹਾਡੀ ਕਾਰ ਆ ਗਈ, ਪਰਮਾਤਮਾ ਨਾਲ ਐਕਸੀਡੈਂਟ ਹੋ ਜਾਵੇ 4-6 ਵੀਕ ਲਈ, ਤੁਸੀਂ ਉਹਨੂੰ ਮਿਸ ਕਰਨ ਲੱਗ ਪਏ ਕਿ ਮੇਰੀ ਕਾਰ ਹੈ ਨਹੀਂ, ਮੇਰੀ ਕਾਰ ਹੈ। ਬਿਲਕੁਲ ਇਨਸਾਨ ਹੈ, ਲੇਕਿਨ ਉਸ ਵੇਲੇ ਇਹ ਨਹੀਂ ਮਤਲਬ ਕਿ ਹੁਣ ਆਪਣਾ ਸਭ ਕੁਝ ਛੱਡ ਦਿਓ। ਬਿਲਕੁਲ ਸਹੀ ਗੱਲ। ਤੁਸੀਂ ਜੀਣਾ ਹੈ, ਉਸ ਤੋਂ ਇਲਾਵਾ ਤੁਸੀਂ ਉਸ ਨੂੰ ਇਹ ਕਹੋ ਪਰਮਾਤਮਾ ਜੋ ਹੋਇਆ ਵਧੀਆ ਹੋਇਆ। ਜੀ ਜਿੰਨੀ ਤੇਰੀ ਜ਼ਰੂਰਤ ਸੀਗੀ ਸੀ, ਜਿੰਨੀ ਉਹਨੂੰ ਮੇਰੀ ਜ਼ਰੂਰਤ ਸੀਗੀ ਸੀ, ਮੈਨੂੰ ਉਹ ਜ਼ਰੂਰਤ ਸਾਡੀ ਪੂਰੀ ਹੋ ਚੁੱਕੀ ਆ। ਹੁਣ ਤੇਰੇ ਘਰ ਚਲੇ ਗਏ ਆ, ਤੂੰ ਸਾਂਭ। ਸਾਡਾ ਜ਼ੋਰ ਵੀ ਕਿੱਥੇ ਚੱਲਦਾ, ਜ਼ੋਰ में ਤੂੰ ਸਾਂਭ। ਜੀ ਜੀ ਉਹਨੂੰ ਬਜਾਏ ਹਰ ਵੇਲੇ ਮੇਰੀ ਤੀਵੀਂ ਬੜੀ ਚੰਗੀ ਸੀ, ਮੇਰਾ ਆਦਮੀ ਬੜਾ ਚੰਗਾ ਸੀ, ਮੇਰੇ ਲਈ ਆਹ ਕਰਦੇ ਸੀ, ਮੇਰੀ ਆਹ ਕਰਦੇ ਸੀ। ਮੇਰੇ ਇੱਕ ਉਸ ਤੋਂ ਅੱਗੇ ਵਧੋ, ਉਸ ਤੋਂ ਅੱਗੇ ਵਧਣਾ ਚਾਹੀਦਾ। ਮੇਰੇ ਇੱਕ ਜਾਣਨ ਵਾਲੇ ਆ ਜੀ ਵਾਈਫ ਦੀ ਡੈਥ ਹੋ ਗਈ 5-4 ਸਾਲ ਪਹਿਲਾਂ। ਉਹਨਾਂ ਨੇ ਜਿਹੜੀ ਗੱਲ ਕਹੀ ਮੈਨੂੰ, ਕਹਿੰਦੇ ਮੈਨੂੰ ਤਾਂ ਚਾਹ ਵੀ ਨਹੀਂ ਬਣਾਉਣੀ ਆਉਂਦੀ। ਔਰ ਉਹ ਬੰਦਾ ਹੈ ਡਿਮੈਂਸ਼ੀਆ ਦੇ ਹਸਪੀਟਲ ਚ ਐਕਸੈਪਟ ਕਰ ਲਿਆ ਕਿ ਵੀ ਮੈਂ ਕੁਝ ਨਹੀਂ ਕਰ ਸਕਦਾ, ਕੁਝ ਨਹੀਂ ਕਰ ਸਕਦਾ। ਔਰ ਉਹ ਇੰਡੀਪੈਂਡੈਂਟ ਸੀ। ਉਹ ਆਪ ਕਹਿੰਦਾ ਕਿ ਮੇਰੀ ਬਾਤ ਤਾਂ ਮੈਨੂੰ ਨੇੜੇ ਲੰਘਣ ਦਿੰਦੇ ਸੀ। ਮਦਨ ਜੀ ਇਹ ਨਾ ਡਿਮੈਂਸ਼ੀਆ ਦਾ ਇੱਕ ਸਭ ਤੋਂ ਵੱਡਾ ਕਾਰਨ ਹੈਗਾ ਕਿ ਸਾਡੀ ਮੈਂਟਲ ਐਕਟੀਵਿਟੀ ਰੁਕ ਜਾਂਦੀ ਹੈ। ਬਿਲਕੁਲ ਅਸੀਂ ਜਿਹੜੀ ਚੀਜ਼ ਨੂੰ ਵਰਤਣਾ ਛੱਡ ਦਈਏ ਉਹਨੂੰ ਜੰਗਾਲ ਲੱਗਣਾ ਸ਼ੁਰੂ ਹੋ ਜਾਂਦਾ। ਬਿਲਕੁਲ ਸਹੀ ਗੱਲ। ਜਿਹੜੇ ਸਾਡੇ ਨਰਵ ਸੈੱਲ ਆ ਨਾ ਜੀ, ਇਹਨਾਂ ਦੇ ਅੱਗੇ ਉਹ ਕੋਈ ਬੈਰੀਅਰਸ ਬਣਨੇ ਸ਼ੁਰੂ ਹੋ ਜਾਂਦੇ ਆ। ਕੁਝ ਇਹੋ ਜਿਹੀ ਗਰੋਥ ਹੁੰਦੀ ਹੈ ਜਿਹੜਾ ਕਿ ਆਪਸੀ ਤਾਲਮੇਲ ਬ੍ਰੇਕਅਪ ਕਰ ਦਿੰਦੇ। ਜਿਹੜੇ ਤੁਹਾਡੇ ਨਿਊਰੋਨਸ ਨੇ ਉਹ ਮੈਮਰੀ ਰਿਟਰੀਵ ਤਾਂ ਕਰਦੇ ਆ ਪਰ ਅੱਗੇ ਨਹੀਂ ਜਾਂਦੇ ਉਹ, ਇਸ ਕਰਕੇ ਸਾਨੂੰ ਉਹਦਾ ਸ਼ੁਰੂ ਹੋ ਜਾਂਦਾ। ਪਰ ਜੇ ਅਸੀਂ, ਤੁਹਾਨੂੰ ਯਾਦ ਹੋਣਾ ਜਾਂ ਤੁਸੀਂ ਸੁਣਿਆ ਹੋਣਾ ਕਿ ਡਿਮੈਂਸ਼ੀਆ ਵਾਲੇ ਨੂੰ ਉਹ ਕਈ ਵਾਰੀ ਨਿੱਕੇ ਨਿੱਕੇ ਗੇਮਸ ਪਲੇ ਕਰਨ ਲਈ ਦੇ ਦਿੰਦੇ, ਇਹਦੇ ਨਾਲ ਖੇਡੋ। ਉਹਨਾਂ ਲਈ ਟੁਆਇਜ਼ ਵੀ ਹੈਗੇ ਆ ਕਿ ਇਹਦੇ ਨਾਲ ਇੰਟਰੈਕਟ, ਕਿਉਂਕਿ ਕਈ ਵਾਰੀ ਇਕੱਲੇ ਰਹਿ ਕੇ ਉਹ ਬੰਦੇ ਜਿਹੜੇ ਆ ਨਾ ਬੋਰ ਹੋ ਜਾਂਦੇ ਆ, ਲਾਈਫ 'ਚ ਆਪਣਾ ਇੰਟਰਸਟ ਲੂਜ਼ ਕਰ ਜਾਂਦੇ। ਉਦੋਂ ਡਿਮੈਂਸ਼ੀਆ ਜ਼ਿਆਦਾ ਸਟਰੋਂਗ ਹੋ ਜਾਂਦਾ ਤੇ ਜਾਂ ਆਪਣੇ ਸਾਥੀ ਨੂੰ ਵਿਛੜਨ ਦਾ ਗਮ ਜਿਹੜਾ ਉਹਨਾਂ ਨੂੰ ਲੈ ਡੁੱਬਦਾ। ਉਹਨਾਂ ਲਈ ਟੁਆਇਜ਼ ਬਣੇ ਆ, ਗੁੱਡੀਆਂ ਬਣੇ, ਜਿਹਨਾਂ ਗੱਲ ਕਰਦੇ ਉਹ ਆਪਸ ਤੁਹਾਡੇ ਨਾਲ ਗੱਲ ਕਰਦੀ ਹੈ, ਏਦਾਂ ਟੁਆਇਜ਼। ਤੇ ਜੇ ਆਪਾਂ ਡਿਮੈਂਸ਼ੀਆ ਤੋਂ ਬਚਣਾ ਹੈ ਤਾਂ ਸੀਨੀਅਰਸ ਨੂੰ ਇਹ ਚਾਹੀਦਾ ਹੈ ਕਿ ਭਾਈ ਉਹਦੇ ਥਾਊਜ਼ੈਂਡਸ ਵੋਲੰਟੀਅਰ ਅਪਰਚੁਨਿਟੀਜ਼ ਅਵੇਲੇਬਲ ਹੈ। ਕਿਤਨੇ ਬਿਜ਼ੀ ਹੋ ਜਾਓ, ਫੂਡ ਬੈਂਕ 'ਚ ਚਲੇ ਜਾਓ, ਕੈਂਡਲ ਤਾਂ ਬਹੁਤ ਹੈ ਜੀ, ਫੂਡ ਬੈਂਕ 'ਚ ਲੱਗ ਜਾਓ, ਉੱਥੇ ਸਪੋਰਟ ਕਰੋ। ਬੱਚੇ ਸਕੂਲ ਜਾਓ, ਗੁਰਦੁਆਰੇ ਮੰਦਿਰ ਜਾ ਕੇ ਕੁਝ ਕਰੋ, ਗੁਰਦੁਆਰੇ ਮੰਦਿਰ ਕੁਝ ਕਰ ਲਓ, ਸੇਵਾ ਕਰ ਲਓ। ਵਾਈ ਸਿਟ ਆਈਡਲ? ਕਿਉਂਕਿ ਜਿੰਨਾ ਸੋਚਾਂਗੇ ਘਰ ਬਹਿ ਕੇ ਵਿਹਲੇ ਰਹਾਂਗੇ, ਉਹਨੇ ਸਾਨੂੰ ਪੁਰਾਣੇ ਗੱਲਾਂ ਨੇ ਘੇਰ ਰੱਖਣਾ। ਸਾਹਮਣੇ ਆ ਰਹੀ ਹੈ ਕਿਉਂਕਿ ਮੈਂ ਉਹਦਾ ਫਾਈਨੈਂਸ਼ੀਅਲ ਵਿੱਚ ਹੈਗਾ ਜੀ। ਮੇਰੇ ਕਲਾਇੰਟ ਜਿਹੜੇ ਆ ਉਹ ਸੀਨੀਅਰਸ ਵੀ ਹੈਗੇ ਤੇ ਯੰਗ ਵੀ ਹੈਗੇ। ਮੈਨੂੰ ਕਈਆਂ ਕੋਲੋਂ ਐਸੀ ਸੁਣਨ ਨੂੰ ਗੱਲ ਮਿਲੀ ਆ ਕਿ ਜੀ ਉਹਦਾ ਫਾਈਨੈਂਸ਼ੀਅਲ ਮਿਸਯੂਜ਼ ਹੁੰਦਾ ਹੈ, ਸੀਨੀਅਰ ਅਬਿਊਜ਼ ਦੀ ਗੱਲ ਹੈ। ਹਾਂਜੀ, ਹੁੰਦਾ ਹੈ। ਇਹ ਉਸ ਵੇਲੇ ਹੁੰਦਾ ਆ ਜਿਵੇਂ ਤੁਸੀਂ ਆਪਣਾ ਕੰਟਰੋਲ ਹੱਥੋਂ ਛੱਡ ਦੇਣਾ। ਜੀ ਜੀ। ਜਦ ਤੁਸੀਂ ਇੱਕ ਇਹ ਧਾਰਨਾ ਲੈ ਕੇ ਬਹਿ ਜਾਂਦੇ ਆ ਕਿ ਜੀ ਇਹ ਤਾਂ ਮੈਂ ਸਭ ਕੁਝ ਇਹਨਾਂ ਨੂੰ ਦੇਣਾ ਹੈ, ਹੁਣੇ ਦੇ ਦੇਵਾਂ। ਅੰਨੇ ਇੱਕ ਐਸੀ ਚੀਜ਼ ਆ ਪੈਸਾ ਜੀ ਜਿਹੜਾ ਕਿਸੇ ਨੂੰ ਵੀ ਕਰਪਟ ਕਰ ਸਕਦਾ। ਮਨੀ ਕਰਪਟ ਕਿਸੇ ਨੂੰ ਵੀ। ਹਾਂਜੀ, ਮਨੀ ਨਹੀਂ ਬੁਰੇ, ਉਹਦਾ ਯੂਜ਼ ਬੁਰਾ ਆ। ਯੂਜ਼ ਬੁਰਾ ਹੈ। ਅਸੀਂ ਆਪਣਾ ਜਿਵੇਂ ਦੀ ਗੱਲ ਕੀਤੀ ਸਾਰਾ ਕੁਝ ਛੱਡ ਦਿੰਦੇ ਆ, ਉਹਦੇ ਨਾਲ ਆਹ ਗੱਲਾਂ ਸੁਭਾਵਕ ਜੁੜ ਜਾਂਦੀਆਂ। ਦੂਸਰਾ ਕੀ ਆ ਜਿਹੜਾ ਸਾਡੇ ਦੇਖਣ ਚ ਆਇਆ, ਬਹੁਤ ਸਾਰੇ, ਮੈਂ ਆਪਣੀ ਕਮਿਊਨਿਟੀ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਦੀ ਵੀ ਗੱਲ ਕਰਦਾ। ਮੇਰੇ ਕੋਲ ਹੋਰ ਵੀ ਕਲਾਇੰਟ ਹੈਗੇ ਆ, ਉਹ ਕਹਿੰਦੇ ਜੀ ਗਵਰਨਮੈਂਟ ਕੋਲ ਬੈਨੀਫਿਟ ਮਿਲਦੇ ਤਾਂ ਮਿਲਣਗੇ ਜੇ ਤੁਹਾਡੇ ਬੈਂਕ 'ਚ ਪੈਸਾ ਨਾ ਹੋਵੇਗਾ। ਜੀ, ਤੁਹਾਡੇ ਕੋਲ ਕੁਛ ਹੈ ਨਹੀਂਗਾ, ਤੁਹਾਡੇ ਕੋਲ ਕੋਈ ਮਕਾਨ ਨਹੀਂਗਾ, ਤੁਹਾਡੇ ਕੋਈ ਆਰਾ ਰਸਪੀ ਨਹੀਂ, ਤੁਹਾਡੇ ਕੁਛ ਨਹੀਂ ਹੈਗਾ, ਇਸ ਨੂੰ ਸਾਡੇ ਨਾਲ ਕਰਾ ਦਿਓ।
ਇਸ ਕਰਕੇ ਉਹ ਕਹਿੰਦੇ ਤੁਸੀਂ ਬੱਚੇ ਕੀ ਸਲਾਹ ਦਿੰਦੇ ਕਿ ਗਵਰਨਮੈਂਟ ਕੋਲ 4 ਪੈਸੇ ਲੈਣੇ ਸਾਨੂੰ ਕਰ ਦਿਓ। ਇਹ ਨਾ ਹੋਏ ਆ ਮੇਰੇ ਕਲਾਇੰਟਸ ਦੇ ਨਾਲ। ਅੱਛਾ, ਬਿਲਕੁਲ ਹੋਏ ਆ ਮੇਰੇ ਆਪਣੇ ਆਪ ਹੀ, ਔਰ ਉਹਨਾਂ ਨੇ ਕਰ ਦਿੱਤਾ ਜੀ। ਸਾਲ 2 ਸਾਲ 3 ਸਾਲਾਂ ਬਾਅਦ ਉਹ ਕਹਿੰਦੇ ਥੈਂਕ ਯੂ ਵੈਰੀ ਮਚ, ਜਾਓ ਹੁਣ ਬਾਹਰ ਕੇ ਤਰਵੋ ਲੱਭੋ ਜਾ ਕੇ। ਔਰ ਫਿਰ ਹੁੰਦੇ ਇਹ ਬਹੁਤ ਹੀ ਅਫਸੋਸ ਵਾਲੀ ਗੱਲ ਹੈ ਜੀ। ਇਹਦੇ ਬਾਰੇ ਮੈਂ ਹੋਰ ਕਦੇ ਗੱਲ ਕਰਨਾ ਚਾਹੂੰਗਾ ਕਿਉਂਕਿ ਸਾਡਾ ਤਕਰੀਬਨ ਟਾਈਮ ਹੁਣ ਪੂਰਾ ਹੋਣ ਵਾਲਾ, 2-4 ਮਿੰਟ ਹੀ ਰਹਿੰਦੇ ਆ। ਇਹ ਜਿਹੜੀ ਤੁਸੀਂ ਗੱਲ ਚੱਕੀ ਹੈ ਨਾ ਜੀ, ਇਹ ਐਲਡਰ ਅਬਿਊਜ਼ ਆ ਜਾਂਦੀ। ਐਲਡਰ ਅਬਿਊਜ਼ ਜਿਹੜੀ ਹੈ ਤਕਰੀਬਨ 16-17% ਸਾਰੇ ਵਰਲਡ 'ਚ ਹੈ। ਤੇ ਇੱਕ ਵਰਲਡ ਦਾ ਸਟੈਟਿਸਟਿਕ ਕਹਿੰਦੇ ਆ। ਹੁਣ ਉਹਦੇ 'ਚ ਡਿਫਰੈਂਟ ਏਜ ਕੈਟਾਗਰੀਜ਼ ਨੇ, ਡਿਫਰੈਂਟ ਟ੍ਰਾਈਬ ਦੇ ਜਿਹੜੇ ਹੈ ਜ਼ਿਆਦਤੀਆਂ ਨੇ ਬਜ਼ੁਰਗਾਂ ਨਾਲ ਕੀਤੇ ਜਾਂਦੇ, ਜਿਹੜੇ ਸੀਨੀਅਰਸ ਹੋ ਜਾਂਦੇ ਆ, ਉਹ ਵਿਚਾਰੇ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਹੁਣ ਇਹ ਅੱਜ ਦੀ ਟੈਕਨੋਲੋਜੀ ਬਾਰੇ ਨੌਲੇਜ ਨਹੀਂ ਗੀ। ਉਹ ਘਰ ਦੇ ਵਿੱਚ ਹੀ ਇੱਕ ਖੁੰਝੇ 'ਚ ਲੱਗੇ ਰਹਿ ਜਾਂਦੇ। ਇਹ ਇੱਕ ਬੜਾ ਵੱਡਾ ਇੱਕ ਮਸਲਾ ਹੈ ਜੀ ਜਿਹੜਾ ਵੱਧ ਰਿਹਾ ਹੈ ਦਿਨੋਂ ਦਿਨ। ਉਹ ਜਿਹੜਾ ਬਹੁਤ ਵਧਣ ਦਾ ਕਾਰਨ ਹੈ, ਕੁਛ ਉਹਨਾਂ ਦਾ ਆਪਣਾ ਵੀ ਪਾਰਟ ਹੈਗਾ ਆ, ਕੁਛ ਜਿਹਨਾਂ ਦੇ ਨਾਲ ਹੈ ਉਹਨਾਂ ਦਾ ਪਾਰਟ ਵੀ ਹੈਗਾ ਹੈ ਜੀ। ਜੇ ਸਾਡੇ ਜਿਸ ਫੈਮਿਲੀ ਮੈਂਬਰ ਰਹਿ ਰਹੇ ਹਨ, ਜੇ ਉਹ ਇਹ ਸੋਚਣ ਚਲੋ ਜਿੱਦਣ ਵੀ ਹੋਣਾ ਆ ਸਭ ਕੁਝ ਆਪਣੇ ਆਪ ਹੀ ਹੋਣਾ ਕਰੀਏ ਤਾਂ ਉਹ ਗੱਲਾਂ ਨਹੀਂ ਹੋਣਗੀਆਂ ਜੀ। ਲੇਕਿਨ ਜਿਹਦੇ ਵਿੱਚ ਗਰੀਡ ਆ ਜਾਂਦੀ ਆ ਜੀ, ਫਿਰ ਉਹ ਸਭ ਕੁਝ ਹੋ ਜਾਂਦਾ ਹੈ। ਜਿਹੜੀ ਗਰੀਡ ਹੈ, ਲਾਲਚ ਹੈ, ਉਹ ਤੁਹਾਨੂੰ ਸਭ ਨੂੰ ਖਰਾਬ ਕਰਦੀ ਹੈ। ਜਿੱਥੇ ਮਰਜੀ ਹੋਵੇ, ਜਿੱਥੇ ਮਰਜੀ ਕਹਿੰਦੇ ਨਾ ਲਾਲਚ ਬੁਰੀ ਬਲਾ ਜੀ। ਲਾਲਚ ਕਿਸੇ ਤਰ੍ਹਾਂ ਦੀ ਵੀ ਹੈ, ਚਾਹੇ ਖਾਣ ਦੀ ਲਾਲਚ ਹੈ, ਚਾਹੇ ਕੋਈ ਚੀਜ਼ ਇਕੱਠਾ ਕਰਨ ਦੀ ਲਾਲਚ ਹੈ, ਚਾਹੇ ਕਿ ਦੇਣ ਦੀ ਲਾਲਚ ਹੈ। ਇਹ ਜਦ ਤੁਸੀਂ ਹੱਥ ਤੋਂ ਬਾਹਰ ਨਿਕਲ ਜਾਓਗੇ ਤੁਹਾਨੂੰ ਖਰਾਬ ਕਰੇਗਾ। ਉਹ ਕਹਿੰਦੇ ਹਰ ਇੱਕ ਚੀਜ਼ ਦੀ ਜਿਹੜੀ ਜ਼ਿਆਦਾ ਚੀਜ਼ ਹੈ ਨਾ ਉਹ ਨੁਕਸਾਨ ਹੀ ਕਰਦੀ। ਬਿਲਕੁਲ, ਹਰ ਇੱਕ ਮਿਕਦਾਰ, ਖਾਣਾ ਵੀ ਮਿਕਦਾਰ 'ਚ, ਵਿਚਾਰ ਵੀ ਮਿਕਦਾਰ 'ਚ, ਪੋਜ਼ਿਟਿਵ ਨੈਗੇਟਿਵ ਥਾਟ ਵੀ ਮਿਕਦਾਰ ਦੇ ਵਿੱਚ, ਰਿਸ਼ਤੇਦਾਰੀ ਵੀ ਮਿਕਦਾਰ ਦੇ ਵਿੱਚ। ਹੋਰ ਚੀਜ਼ ਆ ਰਹੀਆਂ ਅੱਜ ਕੱਲ ਤੇ ਈਮੇਲ ਦੇ ਥਰੂ ਆ ਰਹੀਆਂ ਕਿ ਥੋੜੇ ਬਹੁਤੇ ਆਪਣੇ ਸਿਆਣੇ ਬੱਚੇ ਜਿਹੜੇ ਹੈਗੇ ਸਿਆਣੇ ਬਜ਼ੁਰਗ ਉਹ ਈਮੇਲ ਦੇਖਦੇ ਆ। ਜੇ ਬਹੁਤਾ ਜ਼ਿਆਦਾ ਉਹ ਟੈਕਨੀਕਲ ਨਹੀਂ ਹੈਗੇ, ਸਪੈਮ ਈਮੇਲਸ ਆ ਰਹੀਆਂ ਬਹੁਤ ਜ਼ਿਆਦਾ, ਉਹਨਾਂ ਕੋਲੋਂ ਪੈਸੇ ਲੈ ਰਹੀਆਂ। ਮੈਂ ਤਾਂ ਉਹਨਾਂ ਦਾ ਆਪਣਾ, ਮੈਨੂੰ ਇੱਕ ਮੈਸੇਜ ਆਇਆ ਕਿ ਤੇਰੇ $210 ਜਮਾ ਕਰਾ ਰਹੇ हैं और वो ई ट्रांसफर है। तो छाल मारी कुछ नहीं, मैं समझा ई ट्रांसफर है और मैं जो खोलदा तो हो नहीं रही। मैं बैंक ਨੂੰ ਫੋਨ ਕੀਤਾ, ਮੈਂ ਬੈਂਕ ਨੂੰ ਕਿਹਾ ਕਿ एकदम मेरे ईमेल आई आ, ਉੱਤੇ ਲਿਖਿਆ ਹੈ ਤੇਰੇ $210 ਜਮਾ ਕਰਾਉਣੇ ਆ ਤੇ ਤੂੰ ਕਲਿੱਕ ਕਰ ਇੱਥੇ ਦਾ ਹੋ ਗਿਆ। ਮੈਨੂੰ ਕਹਿੰਦੇ ਤੂੰ ਕੀ ਕੀਤਾ? ਮੈਂ ਕਿਹਾ ਮੈਂ ਕਲਿੱਕ ਕੀਤਾ ਕਿ ਮੈਂ ਕਿਹਾ ਖੁੱਲਦਾ ਨਹੀਂਗਾ। ਕਹਿੰਦੇ ਸਪੈਮ, ਡਿਲੀਟ ਦੈਟ। ਮੈਨੂੰ ਬੈਂਕ ਨੇ ਕਿਹਾ। ਹੁਣ ਕਈ ਦਫਾ ਇਦਾਂ ਕਿ ਉਹ ਖੁੱਲ ਜਾਂਦਾ ਆ। ਹੁਣ ਜਿਹੜਾ ਬੈਂਕ 'ਚ ਆਇਆ ਤੁਹਾਡਾ ਜਮਾ ਹੋਇਆ, ਉਹਦੀ ਇਨਫੋਰਮੇਸ਼ਨ ਉਹਨੂੰ ਕੋਈ ਪਹੁੰਚ ਗਈ ਕਿਹੜੇ ਅਕਾਊਂਟ 'ਚ ਗਿਆ, ਬਿਲਕੁਲ ਸਾਰੀ ਇਨਫੋਰਮੇਸ਼ਨ। ਇਹਦੇ ਬਾਰੇ ਇਹ ਬਹੁਤ ਵੱਡਾ ਫਰਾਡ ਹੈ ਜੀ। ਤੇ ਇੱਥੇ ਪਿੱਛੇ ਜੇ ਇੱਕ ਇਟੋਬਿਕੋ ਦੀ ਲੇਡੀ ਨੇ ਪਤਾ ਨਹੀਂ ਕਿੰਨੇ ਲੱਖ ਡਾਲਰ ਲੂਜ਼ ਕਰ ਲਏ ਆ। ਉਹ ਸ਼ੀ ਇਜ਼ ਔਨ ਵਰਜ ਆਫ ਲੂਜ਼ਿੰਗ ਹਰ ਹੋਮ ਐਜ਼ ਵੈਲ। ਵਿਚਾਰੀ ਹੈਂਡੀਕੈਪਡ ਹੈ, ਫਿਜ਼ੀਕਲੀ ਚੈਲੰਜਡ ਹੈ ਤੇ ਉਹ ਆਹ ਦੀ ਸਿਚੁਏਸ਼ਨ ਹੋਈ ਹੈ। ਸੋ ਇਹ ਚੀਜ਼ਾਂ ਨੇ ਸਾਨੂੰ ਹਰ ਥਾਂ ਲੈ ਕੇ ਜਾਣਾ। ਤੇ ਆਪਾਂ ਹੁਣ ਇਹਨੂੰ ਰੈਪ ਅਪ ਕਰੀਏ ਜੀ। ਤੁਸੀਂ ਕੀ ਫਾਈਨਲ ਥਾਟਸ ਤੁਹਾਡੀਆਂ? ਤੁਸੀਂ ਆਖਿਰ ਤੇ ਤੁਹਾਡੀ ਆਪਣੀ ਜ਼ਿੰਦਗੀ ਤੁਹਾਡੇ ਆਪਣੇ ਹੱਥਾਂ ਵਿੱਚ ਹੈ ਜੀ। ਮੈਂਟਲ ਹੈਲਥ ਤੁਹਾਡੇ ਆਪਣੇ ਹੱਥ 'ਚ ਹੈ। ਮੈਂਟਲ ਹੈਲਥ ਵੀ ਤਾਂ ਫਿਜ਼ੀਕਲ ਹੈਲਥ ਜੀ। ਤੁਸੀਂ ਅੱਜ ਤੋਂ ਇਹਨੂੰ ਇੰਪਰੂਵ ਕਰ ਸਕਦੇ ਹੋ ਜੇ ਚਾਹੋ ਤਾਂ। ਸਿਰਫ ਸੋਚ ਬਦਲਣ ਦੀ ਜ਼ਰੂਰਤ ਹੈ। ਜਿਹੜੀ ਸਾਡੀ ਮੈਂਟਲ ਹੈ, ਇੱਕ ਕਹਿੰਦਾ ਕਿ ਆਹ ਤੁਹਾਡਾ ਸਰੀਰ ਜਿਹੜਾ ਇੱਕ ਮੰਦਿਰ ਆ, ਇੱਕ ਗੁਰਦੁਆਰਾ ਆ ਜੀ। ਇਹਦੇ ਵਿੱਚ ਤੁਸੀਂ ਆਪਣਾ ਭਗਵਾਨ, ਆਪਣਾ ਰੱਬ ਬਿਠਾਇਆ ਆ। ਕੀ ਤੁਸੀਂ ਆਪਣੇ ਰੱਬ ਨੂੰ ਗੰਦੀ ਜਗ੍ਹਾ ਤੇ ਬਿਠਾਉਣਾ ਚਾਹੋਗੇ? ਜੇ ਚਾਹੋਗੇ ਬਿਠਾਉਣਾ ਤਾਂ ਫਿਰ ਵੈਲਕਮ ਹੈ, ਜੇ ਨਹੀਂ ਤਾਂ ਆਪਣੇ ਘਰ ਨੂੰ ਸਫਾਈ ਕਰੋ, ਸਾਫ਼। ਕੀ ਬਾਤ ਹੈ। ਜਿੱਥੇ ਉਹਨੂੰ ਬਿਠਾਉਣਾ ਤੁਸੀਂ, ਕੀ ਬਾਤ ਹੈ। ਜੇ ਤੁਸੀਂ ਉਹਨੂੰ ਬਿਠਾ ਲਓਗੇ ਆਪਣੇ ਨੂੰ ਤੇ ਤੁਹਾਡਾ ਵੀ ਜੀਵਨ ਠੀਕ ਤੇ ਤੁਹਾਡੇ ਨਾਲ ਦਿਆਂ ਦਾ ਵੀ ਜੀਵਨ ਠੀਕ। ਵੈਰੀ ਰਾਈਟ ਦੇ ਵਿੱਚ ਰਹਿ ਰਹੇ। ਇਹ ਕਹੂੰਗਾ ਕਿ ਮੇਰਾ ਇੱਕ ਮਿਸ਼ਨ ਕੋ ਇਹ ਕਹਿਣਾ ਹੈ, your life is in your hands, how you want to do it up to you, is your business. Thank you very much ਜੀ। ਸੋ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਸਾਨੂੰ ਤੁਹਾਡੇ ਵਿਚਾਰ ਇਹਦੇ ਬਾਰੇ ਚਾਹੀਦੇ ਆ। ਸਾਨੂੰ ਤੁਸੀਂ ਟੈਕਸਟ ਕਰ ਸਕਦੇ ਹੋ 647 333 2273 ਉੱਤੇ। ਇਸ ਤੇ WhatsApp ਵੀ ਕਰ ਸਕਦੇ ਹੋ। ਜੇ ਈਮੇਲ ਕਰਨੀ ਚਾਹੋ ਤਾਂ contact@paulchima.com ਹੈਡਿੰਗ 'ਚ ਤੁਸੀਂ ਕਿਰਪਾ ਕਰਕੇ ਸੋਸ਼ਲ ਟਾਕ ਲਿਖ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ।
ਦੱਸਣਾ ਕਿ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਿਆ, ਇਹ ਵੀ ਦੱਸਣਾ ਕਿ ਤੁਸੀਂ ਕਿੱਦਾਂ ਦੇ ਟੌਪਿਕ ਸਾਡੇ ਕੋਲੋਂ ਸੁਣਨਾ ਚਾਹੋਗੇ। ਅਸੀਂ ਕੋਸ਼ਿਸ਼ ਕਰਾਂਗੇ ਉਸੇ ਸਬਜੈਕਟ ਦੇ ਨਾਲ ਰਿਲੇਟਡ ਐਪਰੋਪ੍ਰੀਏਟ ਸੱਜਣ ਲੈ ਕੇ ਆਈਏ ਤੇ ਉਹਨਾਂ ਨਾਲ ਗੱਲਬਾਤ ਕਰੀਏ, ਤੁਹਾਡੇ ਅੱਗੇ ਉਹਨਾਂ ਨੂੰ ਪੇਸ਼ ਕਰੀਏ। ਮੈਂ ਇਸ ਵਕਤ ਮੈਨੂੰ ਕੋਈ ਸਟੂਡੈਂਟ ਚਾਹੀਦੇ ਹੈ ਜਿਹੜੇ ਸਟੂਡੈਂਟਸ ਬਾਰੇ ਉਹਨਾਂ ਨੂੰ ਕੀ ਚੈਲੰਜ ਆ ਰਹੇ ਹੈ, ਕੀ ਉਹਨਾਂ ਦੀ ਐਕਸਪੈਕਟੇਸ਼ਨ ਹੈ, ਕੀ ਉਹਨਾਂ ਨੂੰ ਕਮਿਊਨਿਟੀ ਕਿੱਦਾਂ ਡੀਲ ਕਰਦੀ ਹੈ। ਤੇ ਜੇ ਤੁਸੀਂ ਇੱਕ ਸਟੂਡੈਂਟ ਹੋ, ਮੇਰੇ ਨਾਲ ਇਹਦੇ ਬਾਰੇ ਗੱਲ ਕਰਨੀ ਚਾਹੁੰਦੇ ਹੋ ਤੇ ਮੈਨੂੰ ਕੰਟੈਕਟ ਕਰ ਲੈਣਾ 647 333 2273 ਦੇ ਉੱਤੇ। ਅਗਲਾ ਸੈਗਮੈਂਟ ਅਸੀਂ ਤੁਹਾਡੇ ਨਾਲ ਕਰਨਾ ਚਾਹਾਂਗੇ। ਸਟੂਡੈਂਟਸ ਨੂੰ ਅਸੀਂ ਸਮਝਣਾ ਚਾਹਾਂਗੇ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਨੂੰ, ਕਿਉਂਕਿ ਕਮਿਊਨਿਟੀ ਦੇ ਵਿੱਚ ਬਹੁਤ ਹੀ ਮਾੜੇ ਵਿਚਾਰ ਲੋਕਾਂ ਦੇ ਉਹਨਾਂ ਬਾਰੇ ਹੈਗੇ ਆ, ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਮੈਂ ਚਾਹੂੰਗਾ ਕਿ ਤੁਸੀਂ ਆਪਣਾ ਪੱਖ ਸਾਡੇ ਨਾਲ ਸ਼ੇਅਰ ਕਰੋ, ਦੱਸੋ ਕਿ ਤੁਹਾਨੂੰ ਕੀ ਚੈਲੰਜ ਹੈਗੇ ਆ ਤੇ ਕਿੱਦਾਂ ਕਮਿਊਨਿਟੀ ਤੁਹਾਡੇ ਨਾਲ ਰਿਸਪੌਂਡ ਕਰੇ, ਕਿੱਦਾਂ ਤੁਹਾਡੇ ਨਾਲ ਬਿਹੇਵ ਕਰੇ ਤੇ ਤੁਸੀਂ ਉਹਦੇ ਬਦਲੇ ਕਮਿਊਨਿਟੀ ਨੂੰ ਕੀ ਦੇਣਾ ਚਾਹੋਗੇ। ਅੱਜ ਦਾ ਪ੍ਰੋਗਰਾਮ ਇਹਨਾਂ ਜੀ, ਆਗਿਆ ਦਿਓ। ਕੱਲ ਸਾਡੇ ਨਾਲ ਤੁਸੀਂ ਫੇਰ ਰਾਬਤਾ ਰੱਖਿਓ। ਸਾਡਾ ਪ੍ਰੋਗਰਾਮ ਮੰਡੇ, ਟਿਊਜ਼ਡੇ, ਵੈਨਸਡੇ 10:30 ਤੋਂ 11:30 ਵਜੇ ਆਉਂਦਾ ਜੀ। ਥਰਸਡੇ ਨੂੰ 8 ਵਜੇ ਤੋਂ ਲੈ ਕੇ 9 ਵਜੇ ਤੱਕ। ਫਰਾਈਡੇ ਤੇ ਸੈਟਰਡੇ ਨੂੰ ਅਸੀਂ ਫੇਰ 10:30 ਤੋਂ 11:30 ਆਉਂਦੇ ਹਾਂ। ਸੋਸ਼ਲ ਟਾਕ ਜਿਹੜਾ ਰਾਈਟ ਆਫਟਰ ਆਵਰ ਮੇਨ ਪ੍ਰੋਗਰਾਮ ਇੱਥੇ ਚੱਲੂਗਾ। ਤੁਸੀਂ ਕਿਰਪਾ ਕਰਕੇ ਇਹਨੂੰ ਦੇਖਣਾ ਨਾ ਭੁੱਲਿਓ। ਆਗਿਆ ਦਿਓ। ਸਤਿ ਸ੍ਰੀ ਅਕਾਲ। Feel free to send us your questions in the form of a comment. If you need to speak with us, please call us at 647-333-2273 after the broadcast. We would not be able to take you into the program. We cannot extend our invite to come on the screen instantly. If you want to speak, please let me know by text message to 647-333-2273 and I would be more than happy to join our broadcast on a scheduled date and time. Today's guest, like I said, is Gurleen Aujla from Fourway Immigration. Our business is located by Railhasan and Highway 10, Rear Ontario. It's right close to the Longus Plaza, and there is Tim Hortons close by as well. And the Brampton courts are also around. They're like walking distance from our office location. So let's welcome Gurleen Aujla on our program and see what she has to tell us about the immigration industry. Welcome, Gurleen. Welcome to the show. Thank you so much, Mr. Palchimaji. How are you doing today? Very good. You wanted this screen, so I changed it for you. Oh, honestly, I like this one better than the other one. Okay. No problem. All right. So what's going on in the immigration industry? Well, we have a couple number of ITAs that were issued in the month of September. So many rounds. Just to start with the most recent one, September 28, 2023. So this was for agriculture and agri-food occupation. September, right? That's right. Yeah. I'm talking about September 28, 2023. So, so the CRS score of the lowest ranked candidate invited is 354. So 354. This is the most recent one, and because it's occupation specific, agriculture and agri-food occupations. Mm-hmm. And just to add on this, I would definitely encourage applicants who already have the profile or are planning to switch. So this can serve as a golden opportunity for them. Just to mention, agri-food pilot project, that is the federal government's, I would say this is ongoing. This is a pilot program, and it has great and immense opportunity. I would like to mention some of the occupations could be meat cutters, could be butchers, even harvesting labor with the greenhouses or with the meat industry. They are already covered into this agro pilot program. Agro pilot program, okay.
That's right. That's right. What kind of experience they would be looking at when people are, trying to file their application under these categories? Yes. So, as the name itself suggests, so this is specifically related to the agriculture. It has a huge list. I can just let you know, like as I've mentioned, there are few occupations that I've already specified. But if you would like to get a better glance, we can just share a link. I can just share it in the group as well. No, most of them, like we're talking about the labor category in the agriculture. There are definitely some specific requirements, at least 1 year of your experience, and then with the language score as well. They're specifically asking for CLB 5. My bad, it is CLB 4 in reading, writing, speaking, and listening. And with your education, your equivalency should be at least a Canadian high school diploma. So anybody high school diploma. That means basically anybody who did even grade 12 from overseas will qualify under this particular program. But you need at least 1 year of your experience, and that and a job offer, and that too being supported with a job offer, a full-time job offer from a Canadian employer. Gurleen, who can give this 1 year experience? Like which institute? If they are employed with a farmer, let's say in India, can farmer just write them an experience letter? Because many Punjabis are already doing agriculture, so they do have the experience. They always claim the experience in terms of the documentation, the documentary evidence that they have. For instance, if you are a farmer back home, you can show your J Farms revenue receipts, which basically includes Jamabandi. If I talk about few other documents, a property under your name, like registry under your name, these are the supporting documents that pretty much shows that you are doing farming in your home country. So with the eligible industries for this particular program, it includes meat product manufacturing, greenhouse, nursery, and floriculture production, even animal production, which includes cattle ranching, pig farming, poultry and egg production, sheep and goat farming. And then I have a long list of the tiers as well, which includes butchers, meat cutters, agriculture service contractors, farm supervisors, specialized livestock workers, and farm machinery operators. So I can, basically say, okay, there is a huge list, but just to give you a glimpse of it, I have elaborated it a bit. But for just for the detailed, I would say, just to get the better insight or better details, please reach out to me, and I can definitely I can assess your profile based on your experience, education, language, and can let you know if you can qualify for this particular program. And that's right. Just to mention, this is one of the easiest programs for your permanent residency pathway in Canada. It sounds like that. So call Gurleen Aujla at 647-465-8894. 647-465-8894. So Gurleen, once they come to Canada, can they just change into any other profession? Is it just for the sake of immigration? Yes, it can be changed. And if I talk about anybody who has LMIA-based work permit, well, it is interconvertible, or you can always change it to a different profession if you're able to get a supporting LMIA from the employer in that particular field. So just to quote an example, so if a farm labor worker wants to switch to trucking, he or she can do that, provided if they have a positive LMIA support from the employer.
who is willing to employ them. Okay, so it's not like them saying you came on this particular category and now you are changing it, so this amounts to some kind of misrepresentation or whatever they can term it. So it's not like that. No, as long as you have a supporting LMIA, and just to mention, there are a few occupations that can be interconvertible. I cannot, if I have to just quote an example, if somebody is working as a food service supervisor, all of a sudden he or she is willing to do some job related to IT, yes, that is not something that is interconvertible. But definitely a labor profession where they do not see any expertise for changing their occupation, officer would definitely understand that point, and he or she will be issued a work permit at the port of entry. Okay, so understood. So this is seems to be very simplistic kind of program that I guess anyone can take advantage of. So I would suggest reach out to Gurleen Aujla at 647, where's the phone number? 465-8894. Get more details about this. So it won't amount to any kind of fraudulent representation or whatever. It's just if you have someone who is willing to employ and have valid LMIA is what you say? Labor market impact assessment, yes. Okay, labor market impact assessment. So feel free to reach out to her and get a free consultation. Don't worry, you are not paying on the first visit. So moving forward, for September 27, 2023, we had a French language proficiency draw, and the lowest ranked candidate invited, the lowest CRS score is 472. Just to mention that there were 500 invitations issued in total, meaning you can still have an edge if you are proficient in French language. So, both of these draws are specific, occupation-specific draws, or I would say they are program-specific draws. And moving forward to September 26, 2023, this was a no program-specified draw. 3,000 invitations were issued, and this one here is a bit high. So the CRS score for this particular draw is 504, meaning anybody who was in all the candidates from different particular. I'm sorry, I was just getting a call, so I was getting a bit distracted. Yeah, I noticed that. That's okay. So we are human beings, and it is okay to get distracted. I'm intentionally trying to get distracted. So this particular draw covers all the candidates from federal skilled worker, federal skilled trade, Canadian experience class. So this was a all program draw. Moving forward to September 20, 2023, this was the first transport occupation draw as well. And the minimal CRS score, or I would say the lowest cutoff score, is 435. So just based on what everybody has seen in terms of the CRS score, one can definitely conclude that with the occupation-specific draw, it's lesser, but with the all-program draw, it's definitely higher. So all-program draw is 504, and the occupation-specific draws vary somewhere between 354 to 472, and 354 is the lowest score. So this can be a golden opportunity for anybody who is working as a harvesting labor, maybe a meat cutter, maybe a butcher, or anybody who is working as a truck driver. Maybe if they were waiting for this opportunity for quite some years, this year is definitely a better year for them. Maybe they are invited into this particular draw. Fantastic. So what I notice is that your industry is very much changing on everyday basis. And I never took this industry like that. I thought, okay, once they
formulate a rule and then it stays for many years. But listening to you, I see that it changes every single day. This is phenomenal. I didn't see the immigration industry like that before. They have recently started announcing the occupation specific draw, and as a matter of fact, 2023 is the first year for the occupation specific draws. And even for the ONP's Ontario Immigration Nominee Program, we see lots and lots of transition as well, where mainly they're trying to target candidates from IT and healthcare industry. Okay. Yeah. Anybody nice. who has so viewers, I would like to mention, if you have any particular question in regards to your express entry profile, please reach out to us. We are just one call away. And just to mention that the initial consultation is free for international graduates. Okay. Good to know that. This is phenomenal information that you always bring up. And I couldn't be more thankful to you for bringing all this to our notice and notice of these people. You know, their life can change anytime when you inform them. This is a great service to, I would say, those people seeking immigration to Canada. So if someone is living in India at the moment and they want to utilize your service, how do they reach out to you? Is there any way that they can, find you? I mean, well, they can look into my social media presence. I'm all over the place, LinkedIn profile. And just to mention, so if they have an issue with reaching out via phone call, I can always schedule a Zoom meeting as well. Yeah. And in terms of their convenience, I am just okay with whatever way they're convenient with as well. Alrighty. So is your email at info@fourwayimmigration.com? That's right. Or immigrations. It's just no S at the end, right? Mr. Baltima, it's just after the name of the company. So it's info@fourwayimmigration.com. Yeah, I just want to clear up because sometimes I mess those little details. So I just want to make sure I have the right information. And what I'm going to do is I'm going to write your email right down there. So anyone can look into that email and probably get a hold of Gurleen. This is so easy, guys, these days, and she probably would be able to give you a better insight. So, yeah, reach out to Gurleen, 647-465-8894. And I think you are the most updated immigration advisor as far as I've seen. Are you planning to open some branch in India soon? Well, Mr. Paljima, to be honest, yes, I am actually planning to open a branch pretty soon in India. Mm-hmm. And thank you so much. You are an amazing host. And I've mentioned it a few times in the previous broadcast as well. You are doing an amazing job in terms of giving back to the community. And that's the reason every member is trying to support you as much as we can. Please keep up the good work and hoping to see you back on next Friday. Absolutely. Thank you very much for joining the broadcast. We'll see you soon. Take care, Gurleen. Nice talking to you. Have a good long weekend. Thank you. Bye-bye. You too. Well, so you just heard Gurleen talk about agro pilot program, for which she said in September, the draw score, I don't know what she calls it, IRS or CRS, something like that. The draw was at 354. Then she also informed you that to show your experience, you may need those Form J and proof of income, that is some receipts or Jamabandi that you can show to the immigration officials. They probably would help you immigrate to Canada. According to her, this is the easiest way to come to Canada. Not only that, if you are here, you can actually change your profession.
and it won't be considered as some kind of misrepresentation. That should be okay, that you try to come here, and that's what I understand when I heard her. If you are like planning to come to Canada, well, this may be one of the ways to land into Canada. Let me know if you need more information about that. We would be more than happy to provide you any other information that you may need. Right now, we are going to take a quick break, and I will see you very soon after the break. So we'll talk about some numbers, we'll talk about what's going on in the housing sector, and we'll take it from there. Stay with us. Paul Chima, your host. If you need mortgage, let me know. I am a mortgage broker with Akal Mortgages Inc. This is a brokerage which is independently owned and operated. License number is 10845. If you need a mortgage, if you need refinancing or private funds, we have funds available. We can discuss the details with you whenever you want. If you are struggling to close your deal because the price is not being supported by the appraiser, we can probably help you out. Just try to reach out to us and discuss your case with us, because it is all on like one-on-one basis. There are no standard formats that we can talk about. We just try to be as helpful as we can be. So call me at 647-333-2273, and I would be more than happy to share my expertise with you at your convenience. Once again, Paul Chima, 647-333-2273, 647-424-0358. So I will see you very soon after this quick break. Stay with us. Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894, or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office
that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਅਵੰਚਿਆ ਬੜਾ ਖੁਸ਼ ਤੁਰਿਆ ਹੋਣਾ ਕਿ ਲਾਟਰੀ ਲੂਟਰੀ ਲੱਗ ਗਈ ਤੇਰੀ। ਕਾਸ਼ ਇਦਾਂ ਹੀ ਹੁੰਦਾ, ਲਾਟਰੀ ਲੱਗਦੀ। ਵੈਸੇ ਗੱਲ ਤੇ ਲਾਟਰੀ ਵਰਗੀ ਹੈ। ਮੈਂ ਆਪਣੀ ਲਾਈਫ ਦਾ ਬੀਮਾ ਕਰਵਾ ਕੇ ਆਇਆ ਤੇ ਜੇ ਮੈਨੂੰ ਕੁਝ ਹੋ ਗਿਆ ਤੇ ਮੇਰੇ ਪਰਿਵਾਰ ਨੂੰ ਮੇਰੇ ਮਗਰੋਂ ਕੋਈ $1 ਮਿਲੀਅਨ ਮਿਲ ਜਾਊਗਾ। ਉਹ ਅੱਛਾ, ਇਹ ਕਿੱਦਾਂ? ਉਹ ਜੇ ਤੈਨੂੰ ਜਾਣਕਾਰੀ ਚਾਹੀਦੀ ਹੈ ਤਾਂ ਕਮਲਜੀਤ ਬੋਲਾ ਨੂੰ ਸੰਪਰਕ ਕਰ। ਉਹਨਾਂ ਦਾ ਫੋਨ ਨੰਬਰ 647 772 1481। ਹੁਣੇ ਹੀ ਕਰ ਲੈ ਫੋਨ, ਬੈਠੇ ਨੇ, ਨਹੀਂ ਤਾਂ ਮੈਸੇਜ ਜ਼ਰੂਰ ਛੱਡ ਦੇਈਂ। ਉਹ ਬੱਲੇ ਉਹ ਤੇਰੇ। PC24 ਦੇ ਪ੍ਰੋਗਰਾਮ 5 ਚੈਨਲਾਂ ਤੇ ਬੜੇ ਸ਼ੌਕ ਨਾਲ ਦੇਖੇ ਜਾਂਦੇ ਨੇ। ਜੇ ਤੁਸੀਂ ਆਪਣਾ ਬਿਜ਼ਨਸ ਸਾਡੇ ਨਾਲ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ 647 333 2273 ਤੇ ਕਾਲ ਕਰੋ। ਕੁਝ ਸਮੇਂ ਵਾਸਤੇ ਇਹ ਸੇਵਾਵਾਂ ਬਿਲਕੁਲ ਮੁਫਤ ਦਿੱਤੀਆਂ ਜਾ ਰਹੀਆਂ ਨੇ। 6473332273। Welcome back to PC24RETV's remaining broadcast. This is 7:02 p.m. So recently we have been seeing tons and tons of videos on social media, or specifically on TikTok, mentioning that City of Brampton will make it mandatory for they are running a pilot project called Residential Rental Licensing Program, which is a pilot program termed as RRL. Sounds like triple R movie, RRR. So this pilot program will come into effect from January 1st, 2024. So many new things are happening from January 2024. So if you look at this image, you will see that the pilot project would be launched in these cities, these wards. These are electoral wards of City of Brampton. So you will be required, if you are a landlord, to register and obtain license for some type of rental properties. This is not being applied throughout City of Brampton, guys. This is in these wards, which are ward. If you look at this, as a broader understanding, the wards are from Mississauga Road on the west side, and Thorbram, Clark, Bramley on the east side. Like it will come down to Bramley and then span over to Clark, then come down on Thorbram Road, and then all the way to Highway 407 boundary line. And on the north side, this is south of Bouvier. So between Bouvier and Highway 407 on north and south boundaries, Mississauga Road
onto the west side, Bramley going to Torbram via Clark Road is the boundary line. So look at the map. This clearly indicates where this will be applied. This is not going to be applied throughout city of Brampton. If you look at those videos, I'm not sure if you can see that. It is only being applied to a few wards, electoral wards in city of Brampton. So this residential rental licensing pilot project, so this is in an effort to control illegal rentals. So we'll have to understand what an illegal rental basically is. So the council directed the city staff to devise a framework for a landlord licensing program in March this year. And the final report and recommendations were presented around third week of September 20 meeting. The council unanimously voted to adopt the recommendation of this task committee, whatever they call it. So licensing will be mandatory for landlords in the wards of 1, 3, 4, 5 and 7. 1, 3, 4, 5 and 7. So 5 electoral wards. If you are not sure about that, I gave you a kind of framework. Mississauga Road on the west side, Bramley leading into Torbram from Clark, that is second the east side, Bovade is the north side, Highway 407 is the south side, and then Highway 407 goes into the Steeles Avenue. This is where it is basically. So look at the map. You can take a screenshot, you can Google up online. This map would be available. If you want me to send it to you, text me at 647-424-0358. So this would be a mandatory licensing for 13457, ward number 2, which is north of Bovade and east of McLaughlin, and west of Highway 410. You don't need it. Similarly for ward 9, that is, you are looking at those areas where you do not need like Highway 410 all the way to Torbram, that is ward 9. You don't need any licensing for that area. So properties with more than 5 units, hotels, motels, and retirement, nursing, special care homes, as well as lodging houses licensed under the city's existing business licensing bylaws, they are not a part of this pilot program. I will repeat that again. So properties where there are more than 5 units. Isn't 5 coming again and again? So 5 units. Properties with more than 5 units are not included. Hotel, motels, retirement, nursing, special care homes that are licensed, and even the lodging houses that are licensed under city's existing business licensing bylaws, they are exempt from this particular pilot program. According to the city, the objective of the pilot program is to protect the health and safety, human rights of persons, and to protect the residential amenity, character, and stability of residential areas, and to proactively mitigate potential risks that may exist within a particular business sector, and provide an enforcement mechanism to respond to complaints relating to that sector. So this is the whole purpose they are bringing this legislation in, right? So illegal second units and rooming houses have been a long-standing problem in Brampton.
So don't think that city is not observing what you are doing out on social media and in the neighborhoods. Because a rooming house, you have to have a specific zoning bylaw. If your house is not under zoning bylaw and you use that, make it under, so you do that, and that becomes illegal renters. So city is going to come in and curb that. I guess only time will tell how this pans out. Right now, this is a good step, I must say that. So I will repeat that illegal second units and rooming houses have been a long-standing and growing problem in Brampton, which was identified as the fastest growing big city in Canada in the 2021 census. So the pilot program will focus on both currently registered and unregistered residential rental unit. All this information that I am telling you is available on Brampton Guardian website, bramptonguardian.com. I'm just trying to tell you that there are so many videos up there and they do not go into these details because the videos have a limited time frame and you cannot exceed that. But I guess it is really important that you understand and you do your own research before you believe anybody's statement. Because in this world, everyone is a reporter. I am a reporter at this point. Everyone who has a camera and a microphone can report anything, and this gets picked up. So any landlord that is registered or unregistered, this is going to cover all those residential rental units, rented single dwellings, and other additional residential unit types with repeated bylaw violations on record. So this program aims to ensure that landlords are compliant with all applicable laws and regulations. So greed must stop. And I guess this will be a welcome step. We will see how ward number 1, 3, 4, 5, and 7 play out, because this will be something worth watching. I hope City of Mississauga also does something similar. It might be coming. It might be coming very soon because these cities do emulate each other once they see how the things are progressing. So the landlord will be accountable for whatever they do on renting their properties. I have seen many houses where living rooms are divided into more than 2 bedrooms. This won't be acceptable in future. How they do the monitoring of these things still needs to be seen. Are they going to repeal some requirements such as giving notices to the occupant that a city inspector will be there, or they will do surprise visits? I am not sure about that, because only surprise visits can find this alteration in the properties. Otherwise, with the notice, people just remove all those temporary partitions. And in some houses, it's just the partition, just the curtains or boxes or anything erected to create a partition, which is unsafe and absolutely unsafe. These houses have a limit of occupancy, and you exceed occupancy standard, you are making the property susceptible to fires. It is possible, and too much load on the electrical system, it can actually cause spark, cause fire, and damage property, the subject as well as the neighbor's properties as well, and cause so much damages in insurance monies and all that investigation that goes. So the program includes a $300 licensing fee to help cover at least some of the cost of the pilot program. So any unit that have been registered for a second unit in 2021 or earlier, they will be targeted.
and units that may have been modified or received multiple complaints over the past 2 years. Those houses will be monitored. If some property has received complaints from the neighbors in the past 2 years, then those properties will be targeted to make sure that those houses are in compliance with the zoning bylaws. So stay tuned for more information on this. This is I am not verifying this information. I'm just looking up at the Brampton Guardian. Citizen notification may have a different information, but I believe the source is accurate, but I do not warrant any accuracy of this thing. So $300 licensing fee. Any unit that has been registered for a second unit in 2021 or earlier, and any unit that have received multiple complaints in the last 2 years will be subject to this monitoring by the city staff. So an additional funding that they are trying to raise by billing the landlord $300, I guess you are going to pass this on to your tenants from now on, right? So will be based. So the additional funding will be required based on previous registration and licensing initiative. Council implemented a second unit registration program in 2015 that initially saw very low uptake until 2019, when Council convened a second unit task force. Similar to the past registration and business license programs implemented by city staff, anticipate a slow uptake in the program. So the staff recommended that a dedicated team be assigned to RRL, Residential Rental Licensing Program. So there is a task force to oversee and monitor the project, the pilot project. So staff estimates 4,550 licensing applications to fully cover the cost of the pilot program. But based on their previous experiences, they anticipate that there will be about 1,500 sign-ups for the program, which would leave a 925,000 shortfall. And at the same time, we are also looking at breakup of the region of Peel into separate municipalities very soon. So how this funding will be handled is something to be seen over the time. And city council and the staff are hoping that the provincial or federal funding and fines collected during the 2-year pilot program will help cover some of the shortfall. So I guess you may see increased vigilance on the street parking. If your car is on the road for more than prescribed limit, which I guess is 3 or 4 hours or 2 hours, so guess what? The funds will be coming in when they start ticketing your vehicle. So look at those things, and I think it is time you educate yourself. If you live in these areas, which I'm again showing on the screen, make sure you are well protected. These areas on the west side, Mississauga Road, on the north side, Boway Drive, on the east side, Bramley, leading to Thorburn Road from Clark, and going all the way to 407, and then going into going into Steel, just west of McLaughlin, and then merging back into the McLaughlin. This is the area where this thing is going to be implemented. So I guess this was long due. So no harm in that. This was one thing that we wanted to talk with you, and at the same time, I would like to talk about the bond yield. You know, the bond yield has gone up. If you have, if you read news, if you are aware of what's going on in the industry, you will notice that the things are changing in a very big way on the fixed mortgage side.
Fixed mortgage is not the same thing as it used to be before. Fixed mortgages, they have been rapidly changing, right? So the bond yield surged to new heights. Mortgage rates expected to jump another 20 basis points. So this is really a big jump. We already saw a jump in the fixed mortgages in the past, past month, when we read the report that with the increased in bond yield, the rates are jumping anywhere from 20 to 30, 35 basis points. So this is another thing, and it ain't good. This is not good for people who are looking to buy houses. Mr. Ron Butler of Butler Mortgages, and this is what he says following the latest surge in bond yields this week, and as mortgage providers continue to raise mortgage rates. On Tuesday, the Government of Canada's 5-year bond yield jumped to an intraday high of 4.46%, but have since retreated to around 4.32% as of the writing. And this article was written on October 4th, which is 2 days back. Over the past 2 weeks, yields have risen over by 30 basis points or 0.30%. So 30 basis point means 0.30%. Since bond yield typically lead fixed mortgage rate pricing, rates have been steadily on the rise. So the rates are going up, as you can see. I will share this chart with you. So this is the affordability. I'm sorry, my bad. This is not. The 5-year bond yield and overnight target rate have been going up and up and up. So there's no break from this. Right now, the overnight target rate is held at 5%, and many economists, they assume that this will go to 5.25 by end of 2023. So they are expecting one more jump because inflation went up from 3.3% growth in the last month, which is August, in July to August, which came at 4.4%. This is pretty good number. We are looking at that, and higher for longer rate expectations, they are driving the latest increases. People are expecting that rates will stay higher for a longer time, and then Bank of Canada thinks, okay, why not do that? Let's do that. If they want it, let's give it to them. So this is what is going around. So they say universe returns what you want from them, right? This is how the universe responds to your mindset. So make sure you are doing the best thing in your life, and you are hoping for the best thing in your life, because anything contrary to that will, fulfill your negative desires as well. I would like to talk about one last thing before we close this program, and that is the single detached housing starts down 25% from the last year. This is as per CMHC. CMHC is saying the housing starts are coming down, and this is one news. And another thing is RBC's report, and RBC mentioned that despite minor improvement, housing affordability remains near all-time worst level. If you look at the chart, the one I accidentally put up, so you will see this is the affordability measure from RBC, ownership cost as percentage of median household income. The median household income is the income that many people earn. So the share of income that a household would need to cover ownership in percentage of whatever they make, what percentage they spend toward home ownership. This is what is meant by that.
So this is really interesting insight into this. So what I'm seeing here is that in Canada overall, so you need 59.9% of your income, household income, to pay towards ownership cost all over Canada. This is overall Canada price. The share of income a household would need to cover ownership. 59.5. In Vancouver, people are spending 97.5% on their ownership cost. Imagine they are only left with 2.5% of their household income towards living expenses. That's food, groceries, gas, and all those things. It's not easy. Calgary reports 44%, very respectable, I would say. This is a very good number. Many banks have 44% as the measure to give you mortgage. Edmonton is still lower. It is 34.2% of the household income that goes towards the ownership cost. And Toronto, 79.6%. So the ownership cost in Toronto, 79.2%, and that means about 79.6%, 20.4%. That's only available for their other expenses, gas, bills, and all those things. Ottawa is at 46.5%, Montreal is 50.9%. The two major areas like Vancouver and Toronto, they are at the highest. Number one slot is with Vancouver, where people are spending 97.5% of their household income on the ownership cost, and 79.6% in Toronto. Oh my God, this is too much. What do you think about this? Do you think anything can be done about this? Is there a better option that people can resort to? I don't think so. We'll talk more in detail about this. So single detached housing starts fell like they are down by 25% from the last year. This is as per Canadian Mortgage and Housing Corporation. So number of single detached houses under construction in the first half of 2023 was down 25% compared to the same period last year. So that translates into 9,523 new single detached units under construction in the country's 6 largest census metropolitan areas, or CMAs. So this is as per data released by Canadian Mortgage and Housing Corporation. The data was released yesterday on October 5. So the agency says the higher interest rates, reduced access to credit, and elevated construction and labor costs have created challenging conditions for home builders across the country, leading to fewer projects getting started and also an increase in construction timelines, which was up by 0.9 months. Construction timelines has gone up by 1 month. 0.9 months is 1 month. So given larger building size and resulting longer preparation time of the building started in Toronto and Vancouver, the number posted in these cities are the result of a process that began at a time when financing and building conditions were constantly more favorable. So this is Kevin Hughes, Deputy Chief Economist for the CMHC, said in a release. The construction of semi-detached home, it went down by 22%, and row unit went down by 17%. They were also down like single-family detached home. Starts of all units combined, however, were up slightly by 1%.
everything combined together, buoyed by a 15% increase in apartment dwelling starts, 15% increase in, that's how combined number percentage went up, or 48,092 units were built in apartment sector. This report is also available to you if you want to read it on Canadian Mortgage Trends website. We'll talk a bit more about this information tomorrow. It's time for us to say goodbye, but before I end the program, I would like to offer my sincerest condolences to the families of those who have lost a beloved one. I was at one of my past clients' house today, whose dad-in-law just passed like unexpectedly. They kept thinking that it is just a kind of acidity right here, but it was actually a heart attack, severe heart attack, and he passed away. So sad. I visited the family, offer my condolences today. So it is so sad that when your near and dear ones suddenly leave you. So I can feel your pain. I have been through this, so I would pray for peace to the departed soul, and I would pray that God Almighty give you strength to overcome this loss. May you continue living your life, carrying on the legacy of the person who just left you. God bless you all, and stay with us. We will be here tomorrow at the same time, 6:30 p.m. We'll come with more information to educate you if you can. If you like the content, I would request you to please like and subscribe to our YouTube channel, which is PC24RETV. This is available to all of you. So I would be very happy if you can just go to the site and just hit subscribe button. We do not need crowd there. We only need like-minded people who want this kind of information. Thank you very much for being with us. God bless you all. Take care. Stay happy.